ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਤਿਕਾਰਯੋਗ ਬਾਬਾ ਹਰਜੀਤ ਸਿੰਘ ਜੀ ਦੇ ਰਾਗੀ ਜਥੇ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਪੰਡਾਲ ਦੇ ਵਿੱਚ ਪਹੁੰਚੇ ਹਨ ਸਤਿਕਾਰਯੋਗ ਮੈਂਬਰ ਪੰਜਾਬ ਅਸੈਂਬਲੀ ਸਰਦਾਰ ਮਹਿੰਦਰਪਾਲ ਸਿੰਘ ਜੀ। ਇਹਨਾਂ ਤੋਂ ਇਲਾਵਾ ਸਮੂਹ ਪਾਕਿਸਤਾਨ ਸਿੱਖ ਗੁਰਦੁਆਰਾ ਕਮੇਟੀ ਦੇ ਜੋ ਮੈਂਬਰਾਨ ਪ੍ਰਧਾਨ ਸਾਹਿਬ, ਸਾਰਿਆਂ ਨੂੰ ਸ੍ਰੀ ਨਨਕਾਣਾ ਸਾਹਿਬ ਆਉਣ 'ਤੇ ਜੀ ਆਇਆਂ ਨੂੰ ਆਖਦੇ ਹਾਂ। ਸੋ ਬੇਨਤੀ ਕਰਾਂਗਾ ਹੁਣ ਮੈਂ ਸਰਦਾਰ ਹਰਿੰਦਰ ਸਿੰਘ ਜੀ ਅਤੇ ਇਹਨਾਂ ਦੇ ਜਥੇ ਨੂੰ ਕੇਵਲ 15 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨ ਜੀ। ਸਰਦਾਰ ਹਰਿੰਦਰ ਸਿੰਘ ਹਜ਼ੂਰੀ ਰਾਗੀ ਜੱਥਾ ਗੁਰਦੁਆਰਾ ਭਾਈ ਜੋਗਾ ਸਿੰਘ ਪੇਸ਼ਾਵਰ ਤੋਂ ਬੇਨਤੀ ਹੈ 15 ਮਿੰਟਾਂ ਵਾਸਤੇ ਇਲਾਹੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇਹਨਾਂ ਤੋਂ ਉਪਰੰਤ ਬੇਨਤੀ ਕਰਾਂਗਾ ਡਾਕਟਰ ਸਾਗਰਜੀਤ ਸਿੰਘ ਜੀ, ਉਹ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਗੁਰੂ ਸਾਹਿਬ ਜੀ। ਵਾਹਿਗੁਰੂ ਗੁਰੂ अपनी भक्ति ला
ਵਾਹਿਗੁਰੂ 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 ਕਲ ਤਾਰਨ ਗੁਰ ਨਾਨਕ ਆਇਆ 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 ਸੁਣੀ ਪੁਕਾਰ ਦਾਤਾਰ ਪ੍ਰਭ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੀ ਪਟਾਇਆ ਗੁਰੂ ਨਾਨਕ ਜਗ ਮਾਹੀ ਪਟਾਇਆ ਗੁਰੂ ਨਾਨਕ ਜਗ ਮਾਹੀ ਪਟਾਇਆ ਚਰਨ ਤੋਈ ਰਹਿਰਾਸ ਕਰ ਚਰਨ ਤੋਈ ਰਹਿਰਾਸ ਕਰ ਚਰਨਾਮ੍ਰਿਤ ਸਿਕਾ ਪਿਲਾਇਆ ਚਰਨਾਮ੍ਰਿਤ ਸਿਕਾ ਪਿਲਾਇਆ ਕਲ ਤਾਰਨ ਗੁਰ ਨਾਨਕ ਆਇਆ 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 ਪਾਰ ਬ੍ਰਹਮ ਕਲ ਜੁਗ ਪਾਰ ਬ੍ਰਹਮ ਪੂਰਨ ਬ੍ਰਹਮ ਕਲ ਜੁਗ ਅੰਦਰ ਇੱਕ ਦਿਖਾਇਆ ਕਲ ਜੁਗ ਅੰਦਰ
चारी पीर तरब दी चार वरन एक वरन कराया चार वरन एक वरन कराया कल तारण गुर नानक आया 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 राणा रंग बराबरी राणा रंग बराबरी पैरी पवड़ा जग वरदाया पैरी पवड़ा जग वरदाया पैरी पवड़ा जग वरदाया उल्टा कीले पिराब दा उल्टा कीले पिराब दा पेरा ऊपर शीस निवाया पेरा ऊपर शीस निवाया पेरा ऊपर शीस निवाया कल तारण गुर नानक आया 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 कल जुग बावे तारिया कल जुग बावे कल जुग बावे कल जुग बावे कल जुग बावे तारिया कल जुग बावे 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 तारिया सच नाम पढ़ मंत्र सुनाया कल गुरु नानक आया नानक की प्रभु बेनती नानक की प्रभु बेनती नानक की प्रभु बेनती नानक की प्रभु बेनती अपनी भक्ति लाए अपनी भक्ति लाए अपनी भक्ति लाए
अपनी भक्ति लाए, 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 भक्ति लाए, भक्ति लाए। वाहिगुरु जी का खालसा, वाहिगुरु जी की फतेह। ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਗੁਰਦੁਆਰਾ ਭਾਈ ਜੋਗਾ ਸਿੰਘ ਜੀ ਪਿਸ਼ਾਵਰ ਦੇ ਹਜ਼ੂਰੀ ਰਾਗੀ ਭਾਈ ਹਰਿੰਦਰ ਸਿੰਘ ਜੀ ਤੇ ਇਹਨਾਂ ਦੇ ਜੱਥੇ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਜਸਵੀਰ ਸਿੰਘ ਜੀ ਹਜ਼ੂਰ ਰਾਗੀ ਗੁਰਦੁਆਰਾ ਭਾਈ ਜੋਗਾ ਸਿੰਘ ਪਿਸ਼ਾਵਰ ਸਟੇਜ 'ਤੇ ਸਜਣ ਦੀ ਕਿਰਪਾਲਤਾ ਕਰਨ। 15 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਬਾਰ-ਬਾਰ ਬੇਨਤੀ ਹੋ ਰਹੀ ਹੈ ਕਿ ਸੰਗਤਾਂ ਦੀਵਾਨ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਬਹੁਤ ਥੋੜ੍ਹਾ ਸਮਾਂ ਸਾਡੇ ਕੋਲ, ਲਗਭਗ 12 ਵਜੇ ਸਮਾਪਤੀ ਦੀ ਅਰਦਾਸ ਹੋਣੀ ਹੈ। ਅਖੰਡ ਪਾਠ ਸਾਹਿਬ ਦੀ ਪਰੰਪਰਾ ਦੀ ਅਰਦਾਸ ਹੋਏਗੀ। ਸੋ ਜਿੰਨੀਆਂ ਵੀ ਸੰਗਤਾਂ ਬਾਹਰ ਫਿਰ ਰਹੀਆਂ ਹਨ, ਕਿਉਂਕਿ ਪੰਡਾਲ ਤੋਂ ਮਹਿਸੂਸ ਹੋ ਰਿਹਾ ਕਿ ਸੰਗਤਾਂ ਕਾਫੀ ਬਾਹਰ ਹਨ, ਜਿੱਥੇ ਤੱਕ ਆਵਾਜ਼ ਪਹੁੰਚ ਰਹੀ ਹੈ ਕਿਰਪਾ ਕਰਕੇ ਸੰਗਤਾਂ ਦੀਵਾਨ ਹਾਲ 'ਚ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਬੇਨਤੀ ਹੈ ਭਾਈ ਜਸਬੀਰ ਸਿੰਘ ਜੀ ਨੂੰ 15 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਸ੍ਰੀ ਵਾਹਿਗੁਰੂ। ਤੁਧ ਆਗੇ अरदास हमारी, जियो पिंड साब तेरा, कहो नानक कहो नानक, अब तेरी वडियाई कोई ना हो न जाने मेरा। अरदास करी प्रभु अपने आगे, अरदास करी प्रभु अपने आगे। सुन सुन जीवा तेरी बाणी, सुन सुन जीवा तेरी बाणी, सुन सुन जीवा तेरी बाणी, सुन सुन जीवा तेरी बाणी। मेरे साहिब मेरे साहिब
चित आए महानंदा, जिस विसरे सो मर जाए, जिस विसरे सो मर जाए। दयाल होवे जिस ऊपर करते, सो तुझ सदा त्याई, सो तुझ सदा त्याई। अरदास करी तब अपने आगे, अरदास करी तब अपने आगे। सुन सुन जीवा तेरी वाणी, सुन सुन जीवा तेरी वाणी। मेरे साहिब, मेरे साहिब, मेरे साहिब, मेरे साहिब। तू मेहमान मानी, तू मेहमान मानी, तू मेहमान मानी, तू मेहमान मानी। चरण तूड़ तेरे जन की होवा, तेरे दर्शन को बन जाई, तेरे दर्शन को बन जाई। अमृत बचन हृदय उतारी, तो कृपा ते संग पाई, तो कृपा ते संग पाई। अंतर की गत तुझ पे सारी, तुझ जे वड अमर ना कोई, तुझ जे वड अमर ना कोई। जिसनो लय सो लागे, भगत तुहारा सोई, भगत तुहारा सोई। अरदास करी तब अपने आगे, अरदास करी तब अपने आगे। सुन सुन जीवा तेरी वाणी, सुन सुन जीवा तेरी वाणी। मेरे साहिब, मेरे साहिब, मेरे साहिब, मेरे साहिब। तू मेहमान मानी, तू मेहमान मानी, तू मेहमान मानी, मानी। दोए कर जोड़ मागो एक दाना, साहिब तूठे
आस सास नानक आराधे, आठ पहिरे गुण गावा, अरदास करी प्रभु अपने आगे, अरदास करी प्रभु अपने आगे। सुन सुन जीवा तेरी वाणी, सुन सुन जीवा तेरी वाणी। मेरे साहिब, मेरे साहिब, मेरे साहिब, मेरे साहिब। तू में मान ले मानी, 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 तू में मान ले मानी। ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਵਾਹਿਗੁਰੂ ਸ੍ਰੀ ਵਾਹਿਗੁਰੂ, ਹੇ ਗੁਰੂ। ਸਿੰਘ ਬੁਕੇ ਮਿਰਗਾਵਲੀ, पन्नी जाए न तीर तलवार। सिंह बुके मिर्गावली, पन्नी जाए न तीर तलवार। जिथे बाबा पीर तरे, पूजा सन था बन सोवा, पूजा सन था बन सोवा, पूजा सन था बन सोवा। सतगुरु नानक परगटया, मिट्टी तुंद जग चालन होआ। जो पर सूरज निकलया, तारे छपे अंधेर पलोआ, तारे छपे अंधेर पलोआ, तारे छपे अंधेर पलोआ। सतगुरु नानक परगटया, सिद्ध आसन सब जगत ने, नानक आद मति जे कोआ, नानक आद मति जे कोआ। सिद्ध आसन सब जगत ने, नानक आद मति जे कोआ। सारे मति जे कोआ। कर कर अंदर धर्मसार, होवे कीर्तन सदा सोआ, होवे सदा सोआ। कर कर अंदर धर्मसार, होवे कीर्तन सदा सोआ, होवे कीर्तन सदा सोआ। सतगुरु नानक परगटया,
मिट्टी तुंद जग चानण हो सर जपो जियो पर सूरज निकलिया हाल छपे सतगुरु नानक प्रगटया मिट्टी तुंद जग चानण हो जियो पर सूरज निकलिया तारे छपे अंधेर पलोआ तारे छपे अंधेर पलोआ तारे छपे अंधेर पलोआ बापी तारी चार चक नौखन बिकनी सर छाड़ोआ नौखन बिकनी सर छाड़ोआ बापी बापी तारी बाबे बाबे तारे बाबे तारे चार जग बाबे तारे बाबे तारे बाबे तारे बाबे तारे चार चक नौखड़ कितनी सचा दोआ नौखड़ कितनी सचा दोआ गुरमुख कल विच प्रगट होआ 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 मिट्टी तुंद जग छानन होआ मिट्टी तुंद जग छानन होआ सतगुरु नानक प्रगटया मिट्टी तुंद जग चानन होआ जियो पर सूरज निकलिया तारे छपे अंधेर पलोआ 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 सतगुरु नानक प्रगटया मिट्टी तुंद जग छानन होआ जियो कर सूरज निकलिया तारे छपे अंधेर पलोआ तारे छपे अंधेर पलोआ वाहिगुरु जी का खालसा वाहिगुरु जी की फतेह। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ ਹਰਬੰਸ ਕੌਰ ਸ਼ੇਰਗਿੱਲ ਸੈਲਮਾ ਸਵਰਨ ਕੌਰ ਪੰਨੂ ਸੈਲਮਾ ਕਸ਼ਮੀਰ ਕੌਰ ਪੰਨੂ ਕੇਵਲ ਸਿੰਘ ਤੇਜਿੰਦਰ ਕੌਰ ਜੌਹਲ ਯੂਬਾ ਸਿਟੀ ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ ਮਹਿੰਦਰ ਸਿੰਘ ਹਰਜੀਤ ਕੌਰ ਜੱਜ ਯੂਬਾ ਸਿਟੀ ਨਾਗਰਾ ਪਰਿਵਾਰ ਸੈਕਰਾਮੈਂਟੋ ਗੁਰਚਰਨ ਸਿੰਘ ਬੇਕਰਸਫੀਲਡ
ਗਿੱਲ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ ਤੇ ਗੁਪਤ ਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਤਿਕਾਰਯੋਗ ਭਾਈ ਜਸਵੀਰ ਸਿੰਘ ਜੀ, ਹਜ਼ੂਰੀ ਰਾਗੀ ਗੁਰਦੁਆਰਾ ਭਾਈ ਜੋਗਾ ਸਿੰਘ ਪਿਸ਼ਾਵਰ, ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰ ਰਹੇ ਸਨ। ਬੇਨਤੀ ਕਰਾਂਗਾ ਗੁਰਦੁਆਰਾ ਜਨਮ ਅਸਥਾਨ ਨਨਕਾਣਾ ਸਾਹਿਬ ਦੇ ਹਜ਼ੂਰੀ ਰਾਗੀ ਬਾਬਾ ਜਗਜੀਤ ਸਿੰਘ ਜੀ ਨੂੰ ਸਟੇਜ 'ਤੇ ਸਜਣ ਦੀ ਕਿਰਪਾਲਤਾ ਕਰਨ। ਕੇਵਲ 15 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਉਪਰੰਤ ਬੇਨਤੀ ਕਰਾਂਗਾ ਭਾਈ ਰਿਦਕ ਕੁਮਾਰ ਜੀ ਕਰਮਪੁਰ ਤੋਂ ਆਏ ਹਨ, ਉਹ ਆਪ ਸੰਗਤਾਂ ਦੇ ਸਨਮੁਖ ਹੋਣਗੇ, ਹਾਜ਼ਰੀ ਭਰਨਗੇ। ਡੇਰਕੀ ਤੋਂ ਆਏ ਗੁਰਸਿੱਖ ਬੀਬੀ ਜੀਆ ਕੌਰ, ਤੇ ਇਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਸਟੇਜ 'ਤੇ ਬੁਲਾਉਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। तुझ आगे अरदास हमारी, जियो पिंड सब तेरा, कहो नानक सब तेरी वड्याई, कोई ना हो न जाने सबे काज सोहेलड़े थिए, गुरु नानक सतगुर तुठा, गुरु नानक सतगुर तुठा, सबे काज सोहेलड़े थिए, सबे काज सोहेलड़े थिए, सबे काज सबे काज सबे काज सोहेलड़े थिए, गुरु नानक सतगुर
ਸੁਵੰਨੀ ਖਣ ਰਤਨ ਜੜਾਵੀ, ਰਤਨ ਜੜਾਵੀ, ਤਰਨ ਸੁਵੰਨੀ ਖਣ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵਟਾ, ਹਰ ਪ੍ਰੇਮ ਪੁਰਖ ਮਨ ਵਟਾ, ਸਭੇ ਕਾਜ ਸੁਹੇਲੜੇ ਪ੍ਰਿਯ, ਸਭੇ ਕਾਜ ਸੁਹੇਲੜੇ ਪ੍ਰਿਯ, ਸਭੇ ਕਾਜ ਸੁਹੇਲੜੇ ਪ੍ਰਿਯ, ਗੁਰ ਨਾਨਕ ਸਤ ਗੁਰ ਟੁਟਾ, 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 ਸਭੇ ਕਾਜ ਸੁਹੇਲੜੇ ਪ੍ਰਿਯ, ਸਭੇ ਕਾਜ ਸੁਹੇਲੜੇ ਪ੍ਰਿਯ, ਸਭੇ ਕਾਜ, ਸਭੇ ਕਾਜ, ਸਭੇ ਕਾਜ ਸੁਹੇਲੜੇ ਪ੍ਰਿਯ। ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਅਨੰਦ ਕਰੋ ਮੇਲ ਸੁੰਦਰ ਨਾਰੇ, ਅਨੰਦ ਕਰੋ ਮੇਲ ਸੁੰਦਰ ਨਾਰੇ, ਗੁਰ ਨਾਨਕ ਮੇਰੀ ਪੈਜ ਸਵਾਰੇ, ਸਾਰੇ ਜਪੋ, ਗੁਰ ਨਾਨਕ ਮੇਰੀ ਪੈਜ ਸਵਾਰੇ, ਗੁਰ ਨਾਨਕ ਮੇਰੀ ਪੈਜ ਸਵਾਰੇ, ਗੁਰ ਨਾਨਕ ਮੇਰੀ ਪੈਜ ਸਵਾਰੇ, ਅਨੰਦ ਕਰੋ ਮਿਲ ਸੁੰਦਰ ਨਾਰੇ, ਅਨੰਦ ਕਰੋ ਮਿਲ ਸੁੰਦਰ ਨਾਰੇ, ਗੁਰ ਨਾਨਕ ਮੇਰੀ ਪੈਜ ਸਵਾਰੇ, ਗੁਰ ਨਾਨਕ ਮੇਰੀ ਪੈਜ ਸਵਾਰੇ, ਅਨੰਦ ਕਰੋ ਮਿਲ ਸੁੰਦਰ ਨਾਰੇ, ਅਨੰਦ ਕਰੋ ਮਿਲ ਸੁੰਦਰ
ਕਰੋ ਮਿਲ ਸੁੰਦਰ ਨਾਰੀ, ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਤਾਪ ਪਾਪ ਸੰਤਾਪ ਬਿਨਾਸੈ, ਤਾਪ ਪਾਪ ਸੰਤਾਪ ਬਿਨਾਸੈ। ਤਾਪ ਪਾਪ ਸੰਤਾਪ ਬਿਨਾਸੈ। ਹਰ ਸਿਮਰਤ ਕਿਲ ਵਿਖ ਸਭਨਾ ਤਾਪ ਪਾਪ ਸੰਤਾਪ ਬਿਨਾਸੈ, ਤਾਪ ਪਾਪ ਸੰਤਾਪ ਬਿਨਾਸੈ। ਹਰ ਸਿਮਰਤ ਦਿਲ ਵਿੱਚ ਸਭ ਨਾਸੈ, ਹਰ ਸਿਮਰਤ ਦਿਲ ਵਿੱਚ ਸਭ ਨਾਸੈ। ਅਨੰਦ ਕਰੋ ਮਿਲ ਸੁੰਦਰ ਨਾਰੀ, ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ, ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਸਾਰੇ ਜਪੋ, ਅਨੰਦ ਕਰੋ ਮਿਲ ਸੁੰਦਰ ਨਾਰੀ, ਅਨੰਦ ਕਰੋ ਮਿਲ ਸੁੰਦਰ ਨਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ, ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ, ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, ਮੇਰੀ ਪੈਜ ਸਵਾਰੀ, ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ, ਅਨੰਦ ਕਰੋ ਮਿਲ ਸੁੰਦਰ ਨਾਰੀ। ਗੁਰੂ ਨਾਨਕ
ਸਵਾਰੇ ਗੁਰੂ ਨਾਨਕ ਮੇਰੀ ਪੈਜ ਸਵਾਰੇ ਗੁਰੂ ਨਾਨਕ ਮੇਰੇ ਪੈਜ ਸਵਾਰੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਮੈਂ ਬੇਨਤੀ ਕਰਾਂਗਾ, ਕਰਮਪੁਰ ਤੋਂ ਆਏ ਸਤਿਕਾਰਯੋਗ ਭਾਈ ਰਿੱਧ ਕੁਮਾਰ ਜੀ ਇੱਕ ਸ਼ਬਦ ਕੀਰਤਨ ਦੁਆਰਾ ਆਪ ਸੰਗਤਾਂ ਦੇ ਸਨਮੁਖ ਹੋਣਗੇ, ਹਾਜ਼ਰੀ ਭਰਨਗੇ। ਸੋ ਬੇਨਤੀ ਹੈ ਇਹਨਾਂ ਨੂੰ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹੋ ਵਾਹੋ ਕਰਤਿਆ ਮਨ ਨਿਰਮਲ ਹੋਵੇ। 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 ਹਉ ਮੇ ਵਿੱਚ ਜਾਏ ਹਉ ਮੇ ਵਿੱਚ ਜਾਏ ਹਉ ਮੇ ਵਿੱਚ ਜਾਏ ਹਉ ਮੇ ਵਿੱਚ ਜਾਏ ਵਾਹੋ ਵਾਹੋ ਕਰਤਿਆ ਮਨ ਨਿਰਮਲ ਹੋਵੇ। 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 ਵਾਹੋ ਵਾਹੋ ਸੇ ਜਨ ਸਦਾ ਕਰੇ। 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 ਜਿਨ ਕਉ ਆਪੇ ਦੇਹ 부ਝਾਏ। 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 ਹਉ ਮੇ ਵਿੱਚ ਜਾਏ ਹਉ
करे। गावो गावो गुरसिख जो नित्य करे। सो मन चिंदिया फल पावे, मन चिंदिया फल पाए। मन चिंदिया फल पाए, मन चिंदिया फल पाए। सो मन चिंदिया फल पाए, मन चिंदिया फल पाए। मन चिंदिया फल पाए, मन चिंदिया फल पाए। वाहो वाहो करे से जन सोहणे। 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 हर दिन के संग मिलाए, हर दिन के संग मिलाए। हर दिन के संग मिलाए, दिन के संग मिलाए। हर दिन के संग मिलाए, दिन के संग मिलाए। हर दिन के संग मिलाए, दिन के संग मिलाए। हऊ में विचौ जाए, हऊ में विचौ जाए। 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 वाहो वाहो करतिया मन निर्मल होवे। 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 वाहो वाहो हृदय उच्चरा। वाहो वाहो हृदय उच्चरा। वाहो वाहो हृदय उच्चरा। वाहो वाहो हृदय उच्चरा। मुखो विवाहो वाव करियो। मुखो विवाहो वाव करियो। मुखो विवाहो वाव करियो। मुखो विवाहो वाव करियो। नानक वाहो वाहो जो करे। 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 हऊ तन मन तिन कौ देयो, तन मन तिन कौ देयो। हऊ तन मन तिन कौ देयो, तन मन तिन कौ देयो। हऊ तन मन तिन कौ देयो, तन मन तिन कौ देयो। हऊ तन मन तिन कौ देयो, तन मन तिन कौ देयो। हऊ में विचौ जाए, हऊ में विचौ जाए। हऊ में विचौ जाए, हऊ
ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਕਰਮਪੁਰ ਤੋਂ ਆਏ ਭਾਈ ਰਦਕ ਕੁਮਾਰ ਜੀ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰ ਰਹੇ ਸਨ। ਸੋ ਬੇਨਤੀ ਕਰਾਂਗਾ ਮੈਂ ਹੁਣ ਡੇਰਕੀ ਤੋਂ ਆਏ ਸਤਿਕਾਰਯੋਗ ਵਿਜया ਕੌਰ ਜੀ ਇੱਕ ਸ਼ਬਦ ਰਾਹੀਂ ਹਾਜ਼ਰੀ ਪੜ੍ਹਨਗੇ। ਬੇਨਤੀ ਹੈ ਸਟੇਜ ਦੀ ਸਾਡੀ ਕਿਰਪਾਲਤਾ ਕਰਨ ਜੀ। ਪਿਆਰੀ ਸਾਧ ਸੰਗਤ ਜੀ, ਸਾਨੂੰ ਬਹੁਤ ਸਾਰੇ ਰਾਗੀ ਵੀਰਾਂ ਨੇ ਭੈਣਾਂ ਨੇ ਨਾਮ ਲਿਖਾਏ। ਸੋ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨੂੰ ਇੱਥੇ ਸਮਾਂ ਦਿੱਤਾ ਜਾ ਸਕੇ। ਜੋ ਅੱਜ ਰਾਗੀ ਜੱਥੇ ਰਹਿ ਜਾਣਗੇ, ਕੱਲ੍ਹ ਰਾਤ ਦੀ ਦੀਵਾਨ ਦੇ ਵਿੱਚ, ਕੱਲ੍ਹ ਦਿਨ ਦੀ ਦੀਵਾਨ ਦੇ ਵਿੱਚ ਸਾਰਿਆਂ ਨੂੰ ਸਮਾਂ ਮਿਲੇਗਾ। ਕੋਸ਼ਿਸ਼ ਕਰਨੀ ਹੈ, ਆਪਾਂ ਸਾਰੇ ਗੁਰੂ ਪਾਤਸ਼ਾਹ ਦੀ ਖੁਸ਼ੀ ਲੈਣ ਆਏ ਹਾਂ। ਸਭ ਨੂੰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਆਪਾਂ ਸਮਾਂ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਪਾਂ ਇੱਥੋਂ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਦਰ ਤੋਂ ਝੋਲੀਆਂ ਭਰ ਕੇ ਜਾਈਏ। ਸੰਗਤਾਂ ਦੇ ਚਰਨਾਂ 'ਚ ਬੇਨਤੀ, ਆਪ ਸਹਿਯੋਗ ਦਿਓ ਆਪਣੇ ਇਸ ਲੋਕ ਔਰ ਪਰਲੋਕ ਨੂੰ ਸੁਹੇਲਾ ਬਣਾਉਣ ਵਾਸਤੇ, ਜਿਸ ਮਕਸਦ ਨੂੰ ਲੈ ਕੇ ਆਪਾਂ ਆਏ ਹਾਂ। ਆਓ ਗੁਰੂ ਦੀ ਪਵਿੱਤਰ ਗੋਦ 'ਚ ਬੈਠ ਕੇ ਇਲਾਹੀ ਕੀਰਤਨ ਦਾ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
वारी दास दास दा जत्था, एक बारी सारी संगत प्यार से मन में वो भावना रख के गुरु नानक पातशाह को हम बार बार नमस्कार करें। सारी संगत प्यार से ये पंक्तियाँ एक बारी खुद पढ़ें ताकि हम सबकी हाजरी गुरु साहिब जी के चरणों विच लग जावे। आज भूली मार्ग जिन्हें बताया, भूले मार्ग जिन्हें बताया, भूले मार्ग जिन्हें बताया, भूले मार्ग जिन्हें बताया, ऐसा गुर ऐसा गुर ऐसा गुर ऐसा गुर ऐसा गुर ऐसा गुर बट पागी पाया, ऐसा गुर बट पागी पाया, ऐसा गुर बट पागी पाया, ऐसा गुर बट पागी पाया। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ। ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। गुरु मन तन रता सच रंग, इको नाम दा बिखेया रंग उड़ावे बिसर सबे हर अमृत बूंद सुहावनी, मिल साधु मिल साधु मन पीवे सुन शब्द विचारा, मन पीवे सुन शब्द विचारा, झुंझुन से अमृत धारा, अमृत धारा।
विचारा, मन पीवे सुन शब्द विचारा। झिम झिम बरसे अमृत धारा, अमृत धारा, झिम झिम बरसे अमृत धारा, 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 अमृत धारा। मन पीवे सुन शब्द विचारा, मन पीवे सुन शब्द विचारा। झिम झिम बरसे अमृत धारा, अमृत धारा, झिम झिम बरसे अमृत धारा, अमृत धारा। सब कुछ घर में बाहर लाए, बाहर डोले सब में बुलाए, बाहर डोले बुलाए। गुर प्रसादे जिन्हें अंतर पाया, गुर प्रसादे जिन्हें अंतर पाया। सो अंतर बारे सुना जियो, मन पीवे सुन शब्द विचारा, मन पीवे सुन शब्द विचारा। झिम झिम बरसे अमृत धारा, अमृत धारा, झिम झिम बरसे अमृत धारा, अमृत धारा। झिम झिम बरसे अमृत धारा, मन पीवे सुन शब्द विचारा, मन पीवे सुन आनंद विनोद करे दिन राती, आनंद विनोद करे दिन राती। सदा सदा के ना जियो, मन पीवे सुन शब्द विचारा, मन पीवे सुन शब्द विचारा। झिम झिम बरसे अमृत धारा, अमृत धारा, झिम झिम बरसे अमृत धारा, अमृत धारा। जन्म जन्म का मिछुड़िया मिले, साथ की बातें सुकारे, साथ की बातें सुकारे। सुनत पाए नाम दयावे,
शब्द विचारा जिम जिम बरसे अमृत धारा अमृत धारा जिम जिम बरसे अमृत धारा अमृत धारा जल तरंजो जल समाया यूं ज्योति संग ज्योत मिलाया यूं ज्योति संग कहो नानक ब्रह्म कटे के बारा कहो नानक ब्रह्म कटे के बारा गौर न होइए जोरा जियो मन पीवे सुन शब्द विचारा मन पीवे सुन शब्द विचारा जिम जिम बरसे अमृत धारा अमृत धारा जिम जिम बरसे अमृत धारा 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 मन पीवे सुन शब्द विचारा मन पीवे सुन शब्द विचारा जिम जिम बरसे अमृत धारा अमृत धारा जिम जिम बरसे अमृत धारा अमृत धारा जिम जिम बरसे अमृत धारा अमृत धारा वाहिगुरु वाहिगुरु जी का खालसा वाहिगुरु जी ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰਾਂਗਾ ਸਿੰਧ ਸੰਗੜ ਤੋਂ ਆਏ ਵੀਰ ਸੁਮਿਤ ਕੁਮਾਰ ਜੀ, ਬੇਨਤੀ ਹੈ ਕੇਵਲ 10 ਮਿੰਟਾਂ ਵਾਸਤੇ ਇੱਕ ਸ਼ਬਦ ਰਾਹੀਂ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਧੰਨ ਵਾਹਿਗੁਰੂ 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 ਧੰਨਵਾਦ ਹੇ ਗੁਰੂ ਵਾਹਿਗੁਰੂ ਵਾਹਿਗੁਰੂ
गुरु वाहे गुरु। सिद्ध बोलन शुभ बचन, सिद्ध बोलन शुभ बचन, धन नानक तेरी वड्डी कमाई, वड्डी कमाई। धन नानक तेरी वड्डी कमाई, वड्डी कमाई। सिद्ध बोलन शुभ बचन, ओ सिद्ध बोलन शुभ बचन, धन नानक तेरी वड्डी कमाई, वड्डी कमाई। धन नानक तेरी वड्डी कमाई, वड्डी कमाई। बाबे कीती सिद्ध गोष्ठ, बाबे कीती सिद्ध गोष्ठ, बाबे कीती सिद्ध गोष्ठ। सबद सांत सिद्धा विच आई, सबद सिद्धा विच आई। जिन मेला शिवरात दा, जिन मेला शिवरात दा। खट दर्शन आदेश कराई, खट दर्शन आदेश कराई। वड्डी कमाई तेरी वड्डी कमाई, वड्डी कमाई तेरी वड्डी कमाई। धन नानक तेरी वड्डी कमाई, वड्डी कमाई। गपो धन नानक तेरी वड्डी कमाई, वड्डी कमाई। वड्डा पुरख प्रगटिया, वड्डा पुरख प्रगटिया। कल जुग अंतर जोत जगाई, कल जुग अंतर जोत जगाई। मेलियो बाबा उठिया, मेलियो बाबा उठिया। मुल्ताने दी जारत जाई, मुल्ताने दी जारत जाई।
ਮੁਲਤਾਨ ਦੇ ਅੱਗੋਂ ਪੀਰ ਮੁਲਤਾਨ ਦੇ ਅੱਗੋਂ ਪੀਰ ਮੁਲਤਾਨ ਦੇ ਦੁੱਧ ਕਟੋਰਾ ਭਰਨੇ ਆਈ ਬਾਬੇ ਬਾਬੇ ਕੱਢ ਕਰ ਬਖਤ ਤੇ ਚੰਬੇਲੀ ਚੰਬੇਲੀ ਦੁੱਧ ਵਿੱਚ ਮਿਲਾਈ ਚੰਬੇਲੀ ਦੁੱਧ ਵਿੱਚ ਮਿਲਾਈ ਦੁੱਧ ਵਿੱਚ ਮਿਲਾਈ ਅੱਗੋਂ ਪੀਰ ਮੁਲਤਾਨ ਦੇ ਅੱਗੋਂ ਵੀਰ ਮੁਲਤਾਨ ਦੇ ਦੁੱਧ ਕਟੋਰਾ ਪਰ ਲੈ ਆਈ ਦੁੱਧ ਕਟੋਰਾ ਪਰ ਲੈ ਆਈ ਬਾਬੇ ਕੱਢ ਕਰ ਬਗਲ ਤੇ ਬਾਬੇ ਕੱਢ ਕਰ ਬਗਲ ਤੇ ਬਾਬੇ ਕੱਢ ਕਰ ਬਗਲ ਤੇ ਚੰਬੇਲੀ ਦੁੱਧ ਵਿੱਚ ਮਿਲਾਈ ਚੰਬੇਲੀ ਦੁੱਧ ਵਿੱਚ ਮਿਲਾਈ ਜਿਉਂ ਸਾਗਰ ਵਿੱਚ ਗੰਗ ਸਮਾਈ ਜਿਉਂ ਸਾਗਰ ਵਿੱਚ ਗੰਗ ਸਮਾਈ ਤਨ ਨਾਨਕ ਤੇਰੀ ਬੜੀ ਕਮਾਈ ਬੜੀ ਕਮਾਈ ਸਾਰੇ ਪੜੋ ਤਨ ਨਾਨਕ ਤੇਰੀ ਵੱਡੀ ਕਮਾਈ ਵੱਡੀ ਕਮਾਈ ਵੱਡੀ ਕਮਾਈ ਤੇਰੀ ਵੱਡੀ ਕਮਾਈ ਵੱਡੀ ਕਮਾਈ ਤੇਰੀ ਵੱਡੀ ਕਮਾਈ ਧਨ ਨਾਨਕ ਤੇਰੀ ਵੱਡੀ ਕਮਾਈ ਵੱਡੀ ਕਮਾਈ ਧਨ ਨਾਨਕ ਤੇਰੀ ਵੱਡੀ ਕਮਾਈ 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 ਇੱਕ ਵਾਰ ਜਿੰਨੀ ਸੰਗਤ ਬੈਠੀ ਹੈ ਸਾਰੇ ਪਿਆਰ ਦੇ ਨਾਲ ਪੜੋ ਤਨ ਨਾਨਕ ਤੇਰੀ ਵੱਡੀ ਕਮਾਈ ਵੱਡੀ ਕਮਾਈ ਧਨ ਨਾਨਕ ਤੇਰੀ ਵੱਡੀ ਕਮਾਈ ਵੱਡੀ ਕਮਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਤਿਕਾਰਯੋਗ ਵੀਰ ਜੀ ਸਮੀਤ ਕੁਮਾਰ ਜੀ ਜੋ ਸਿੰਘ ਸਾਂਗੜ ਤੋਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਪਹੁੰਚੇ, ਕੀਰਤਨ ਦੁਆਰਾ ਹਾਜ਼ਰੀ ਭਰੀ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸੰਗਤਾਂ ਦੀ ਗੁਰਮਤਿ ਸਿੰਘੀ ਦੁਆਰਾ ਸੇਵਾ ਕਰਦੇ ਰਹਿਣ। ਸੋ ਹੁਣ ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ,
ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਡਾਕਟਰ ਸਾਗਰਜੀਤ ਸਿੰਘ ਜੀ ਤਨਾਂ ਦੇ ਜੱਥੇ ਨੂੰ 15 ਮਿੰਟਾਂ ਵਾਸਤੇ ਆਪ ਸੰਗਤਾਂ ਦੇ ਕੀਰਤਨ ਦੁਆਰਾ ਦਰਸ਼ਨ ਕਰਨਗੇ। ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵੇਲੇ ਪੂਰਾ ਹਾਲ ਜੋ ਹੈ ਸੰਗਤਾਂ ਦੇ ਨਾਲ ਖਚਾਖਚ ਭਰਿਆ ਹੋਇਆ ਹੈ। ਹੋਰ ਵੀ ਜਿਹੜੀਆਂ ਸੰਗਤਾਂ ਬਾਹਰ ਫਿਰ ਰਹੀਆਂ ਹਨ, ਆਓ ਇਸ ਮੌਕੇ ਨੂੰ ਆਪਾਂ ਜਾਈ ਨਾ ਗਵਾਈਏ। ਵੱਧ ਤੋਂ ਵੱਧ ਸੰਗਤਾਂ ਗੁਰੂ ਚਰਨਾਂ 'ਚ ਪਹੁੰਚ ਕੇ ਇਲਾਹੀ ਬਾਣੀ ਦਾ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਵਾਹਿਗੁਰੂ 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 ਸ੍ਰੀ ਵਾਹਿਗੁਰੂ। ਗਿਆਨ ਧਿਆਨ ਕਿਛ ਕਰਮ ਨ ਜਾਣ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੁਣੀ ਸੁਆਮੀ ਮੇਰੇ ਸਰਬ ਕਲਾ ਸਰਬ ਕਲਾ ਪ੍ਰਗਟ ਭਈ ਸਗਲੇ ਜੁਗੰਤਾਂ, ਗੁਰ ਨਾਨਕ ਕੀ, ਗੁਰੂ ਨਾਨਕ ਕੀ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ, ਗੁਰੂ ਨਾਨਕ ਕੀ ਕੱਢਿਆ ਲੋਟਾ ਜਹਾਂ ਲੁਕਾਈ, ਕੱਢਿਆ ਲੋਟਾ ਜਹਾਂ ਲੁਕਾਈ। ਬਾਬਾ ਜਾਣੀ ਜਾਣ ਪੁਰਖ, ਬਾਬਾ ਜਾਣੀ ਜਾਣ ਪੁਰਖ, ਬਾਬਾ ਜਾਣੀ ਜਾਣ ਪੁਰਖ, ਬਾਬਾ ਜਾਣੀ ਜਾਣ ਪੁਰਖ। ਦਿਆ ਲੋਟਾ ਜਹਾਂ ਲੁਕਾਈ, ਕੱਢਿਆ ਲੋਟਾ ਜਹਾਂ ਲੁਕਾਈ, ਕੱਢਿਆ ਲੋਟਾ ਜਹਾਂ ਲੁਕਾਈ। ਬਾਬਾ ਜਾਣੀ ਜਾਣ ਪੁਰਖ, ਬਾਬਾ
ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ ਸੁਣ ਮੇਲਾ ਸ਼ਿਵਰਾਤ ਦਾ ਸੁਣ ਮੇਲਾ ਸ਼ਿਵਰਾਤ ਦਾ ਬਾਬਾ ਚਲ ਵਟਾਲੇ ਬਟਾਲੇ ਆਏ ਦਰਸ਼ਨ ਦੇਖਣ ਕਾਰਨੇ ਦਰਸ਼ਨ ਦੇਖਣ ਕਾਰਨੇ ਸਭ ਦੀ ਉਲਟ ਪਈ ਲੋਕਾਈ ਸਭ ਦੀ ਉਲਟ ਪਈ ਕੱਢਿਆ ਲੋਟਾ ਜਹਾਂ ਲੁਕਾਈ ਕੱਢਿਆ ਲੋਟਾ ਜਹਾਂ ਲੁਕਾਈ ਬਾਬਾ ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ लगी बरसन लक्ष्मी लगी बरसन लक्ष्मी रित सिद्ध नानक नानक सवाई रित सिद्ध नानक समाई रित सिद्ध नानक समाई जोगी वेख चलत नुमान जोगी वेख चलत नुमान विचरजिक धनेरी पाई विचरजिक धनेरी पाई कड्या लोटा जहाँ लुकाई कड्या लोटा जहाँ लुकाई बाबा जानी जान पुरख
ਭਗਤਿਆਂ ਪਾਈ ਭਗਤ ਬਾਬਾ ਜਾਣੀ ਜਾਣੀ ਬਾਬਾ ਜਾਣੀ ਜਾਣੀ ਬਾਬਾ ਲੋਟਾ ਜੋਗੀ ਲਿਆ ਛਪਾਈ ਲੋਟਾ ਜੋਗੀ ਲਿਆ ਛਪਾਈ ਭਗਤਿਆਂ ਗਾਈ ਭਗਤ ਪੂਲ ਭਗਤਿਆਂ ਗਾਈ ਭਗਤ ਬੋਲ ਲੋਟੇ ਸੁਰਤ ਚੁਕਾਈ ਲੋਟੇ ਅੰਦਰ ਸੁਰਤ ਬੁਲਾਈ ਕੱਢਿਆ ਲੋਟਾ ਜਹਾਂ ਲੁਕਾਈ ਕੱਢਿਆ ਲੋਟਾ ਜਹਾਂ ਲੁਕਾਈ ਬਾਬਾ ਜਾਣੀ ਜਾਣ ਪੁਰਖ ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ ਕੱਢਿਆ ਲੋਟਾ ਜਹਾਂ ਲੁਕਾਈ ਕੱਢਿਆ ਲੋਟਾ ਚਲਿਤ ਜੋਗੀ ਗੁਣ ਸਾਈ ਵੇਖ ਚਲਿਤ ਜੋਗੀ ਗੁਣ ਸਾਈ ਬਾਬਾ ਜਾਣੀ ਜਾਣ ਪੁਰਖ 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 ਕੱਢਿਆ ਲੋਟਾ ਜਹਾਂ ਲੁਕਾਈ ਕੱਢਿਆ ਲੋਟਾ ਜਹਾਂ ਲੁਕਾਈ ਬਾਬਾ ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ ਬੁਲਾ ਵਫਤ ਦੇ ਹੋ ਅਸੀਸਾ ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ ਤੇਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ, ਜਗਤਾਰ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ
ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। तेरे कवन कवन गुण कह गावा, तू साहिब गुणी निदाना, तुमरी महिमा बरन ना सकूं, उठा
ਨਿਤ ਸੇਵੋ ਸਾਹਿਬ ਆਪਣਾ ਸਤ ਸੰਗ ਮਿਲਾਇਆ ਮਨ ਅਰਪਿਓ ऐसे गुरु को बल बल जाए, ऐसे गुरु को बल बल जाए, ऐसे गुरु को बल बल जाए, ऐसे गुरु को बल बल जाए।
आप मुखत मोहे, आप मुखत मोहे तारे, ऐसे गुर को बल बल जाए, ऐसे गुर को बल बल जाए। नारायण नरपत नमस्कारे, नारायण नरपत नमस्कारे, नारायण नरपत नमस्कारे, नारायण नरपत नमस्कारे, ऐसे गुरु को बल बल जाए, ऐसे गुरु को बल बल जाए। आप मुखत मोहे, आप मुखत मोहे तारे, ऐसे गुरु को बल बल जाए, ऐसे गुरु को बल बल जाए। कवन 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 गुण करिए, कवन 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 गुण करिए, अंत नहीं कछ पारे, अंत नहीं कछ पारे, लाख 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 कई ओरे, लाख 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 कई ओरे, कोए सो विचारे, कोए सो विचारे, ऐसे गुरु को बल बल जाए, ऐसे गुरु को बल बल जाए। आप मुखत मोहे, आप मुखत मोहे तारे, ऐसे गुरु को बल बल जाए, ऐसे गुरु को बल बल जाए। बिसम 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 ही पई है, बिसम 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 बिसम
बिसम बिसम बिसम बिसम ही पई है लाल रान रंगा दे कौन नानक संतन रस आई संतन रस आई कौन नानक संतन रस नानक संतन रस आए ज्यों चाँद धुला मुस्कारे ज्यों चाँद धुला मुस्कारे ऐसे गुरु को बल बल जाए बल जाए आप मुकद मोए तारे ऐसे गुरु को बल बल जाए ऐसे गुरु को बल बल जाए ऐसे गुरु को बल बल जाए बल बल जाए वाहिगुरू जी का खालसा वाहिगुरू जी की फतेह। ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। ਸ਼੍ਰੀ मैं बिन गुर देखे नींद ना आवे। मैं बिन गुर देखे नींद ना आवे। मैं बिन गुर देखे
ਮਧੂਸੂਦਨ ਮੇਰੇ ਮਨ ਤਨ ਪ੍ਰਾਨ ਹੋ ਹਰ ਬਿਨ ਦੂਜਾ ਆਪ ਨਾ ਜਾਣਾ ਕੋਈ ਸਜਣ ਸਰ ਮਿਲੇ ਵਡ ਭਾਗੀ ਮੈਂ ਹਰ ਪ੍ਰਭ ਪਿਆਰਾ ਦਸੇ ਜੀਓ ਮੈਂ ਹਰ ਪ੍ਰਭ ਪਿਆਰਾ ਦਸੇ ਜੀਓ ਮੈਂ ਹਰ ਪ੍ਰਭ ਪਿਆਰਾ ਦਸੇ ਜੀਓ ਮੈਂ ਬਿਨ ਗੁਰ ਦੇ ਨੀਂਦ ਨਾ ਆਵੇ ਮੈਂ ਬਿਨ ਗੁਰ ਦੇ ਨੀਂਦ ਨਾ ਆਵੇ ਹੋ ਮਨ ਤਨ ਖੋਜੀ ਪਾਲ ਪਲਾਈ ਜੋ ਪਿਆਰਾ ਪ੍ਰੀਤਮ ਮਿਲੇ ਮੇਰੀ ਮਾਈ ਹੋ ਮਨ ਤਨ ਖੋਜੀ ਪਾਲ ਪਲਾਈ ਜੋ ਪਿਆਰਾ ਪ੍ਰੀਤਮ ਮਿਲੇ ਮੇਰੀ ਮਾਈ ਮਿਲ ਸਤ ਸੰਗਤ ਖੋਜ ਦਸਾਈ ਵਿੱਚ ਸੰਗਤ ਹਰ ਪ੍ਰਭ ਨਵਸੇ ਜੀਓ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ ਮੈਂ ਬਿਨ ਗੁਰ ਦੇ ਨੀਂਦ ਨਾ ਆਵੇ ਮੈਂ ਬਿਨ ਗੁਰ ਦੇ ਨੀਂਦ ਨਾ ਆਵੇ ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ ਹਮ ਬਾਰਿਕ ਦੀਨ ਕਰੋ ਪ੍ਰਤਿਪਾਲਾ ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ ਹਮ ਬਾਰਿਕ ਕਰੋ ਪ੍ਰਤਿਪਾਲਾ ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ ਹਮ ਬਾਰਿਕ ਦੀਨ
से गुरुजन मिल कम दिग से जियो मैं बिन गुरुदेव की नींद ना आवे, बिन गुरुदेव की नींद ना आवे। बिन गुरु देखे नींद न आवे, मेरे मन तन वेद गुर बिन मोर लगाए। बिन गुरु देखे नींद न आवे, मेरे मन तन वेद गुर बिन मोर लगाए। हरि हरि दया करो गुरु मेलो, जन नानक गुर मिले से जियो, जन नानक गुर मिले से जियो, जन नानक गुर मिले से जियो, मैं बिन गुरुदेव के नींद ना आवे, मैं बिन गुरुदेव के नींद ना आवे, नींद ना आवे, नींद ना आवे। ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭਨਾ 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 ਵਿੱਚ ਤੂੰ ਵਰਤਦਾ ਸ਼ਾਹ, ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭਨਾ ਵਿੱਚ ਤੂੰ
तुझे प्यारे दिन रात, सब तुझे प्यारे दिन रात। सबना विच तू बरसदा शाह, सबना विच तू बरसदा शाह। सब तुझे प्यारे दिन रात, सब तुझे प्यारे दिन रात। सब तुझ ही था मंगदे मेरे शाह, सब तुझ ही था मंगदे मेरे शाह। तू सबना करे दीदार, तू सबना करे दीदार, तू सबना करे दीदार। सपना विच तू वरतदा शाह, सपना विच तू वरतदा शाह। सब तुझे प्यारे दिन रात, सब तुझे प्यारे दिन रात। मेरे शाह, मेरे शाह, मेरे शाह, मेरे शाह। मैं हर दर्शन सुख होए, मैं हर दर्शन सुख होए। हमारी बेदर्द तू जानता अच्छा, हमारी बेदर्द तू जानता अच्छा। अमर क्या जाने कोई, खबर क्या जाने कोई, खबर क्या जाने कोई। सपना विच तू वरतदा शाह, सपना विच तू वरतदा शाह। सब तुझे प्यारे दिन रात, सब तुझे प्यारे दिन रात। साचा साबित सच तू मेरे शाह, साचा साबित सच तू मेरे शाह। तेरा किया सच सब होए, तेरा किया सच सब होए। झूठा मुझको आकिए झूठा मुझको आकिए तू नारी होए।
ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝੇ ਪਿਆਰੇ ਦਿਨ ਰਾਤ, ਸਭ ਤੁਝੇ ਪਿਆਰੇ ਦਿਨ ਰਾਤ। ਸਭ ਕੋ ਤੁਝੀ ਵਿੱਚ ਹੈ ਮੇਰੇ ਸ਼ਾਹ, ਸਭ ਕੋ ਸਨ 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 ਸਾਰੀ ਦਾ ਬਦਨ ਸਨ ਸਨ ਰਾਧਾ ਮਾ ਬਦਾ सबको तुझ विच है मेरे शाह, विच है मेरे शाह, सबको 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 तुझे ही विच है मेरे शाह, तुझते बाद कोई ना है, सब जी तेरे तू सबका मेरे शाह, सब जी तेरे तू सबका मेरे शाह, सब तुझी आए समाए, सब तुझी आए समाए, सब तुझी आए समाए, सब तुझी आए सपना विच तू वरतदा शाह, सपना विच तू वरतदा शाह, सब तुझे प्यारे दिन रात, सब तुझे प्यारे दिन रात, सपना विच तू वरतदा शाह, सपना विच वरतदा शाह, सब तुझे प्यारे दिन रात, सब तुझे प्यारे दिन रात।
सबना की सबना की तू आस है मेरे मेरे प्यारे सब तुझे प्यारे मेरे सपना की आस मेरे प्यारे सपना की आस मेरे सब तुझे आवे मेरे सब तुझे आवे मेरे जो पावे जो रख तू मेरे प्यारे जो पावे जो रख तू मेरे प्यारे सच नानक के बादशाह सच नानक के बादशाह सच नानक के बादशाह सच नानक के बादशाह सबना विच तू वरतदा शाह सबना विच तू वरतदा शाह सब तुझे याद दिन रात सब तुझे याद दिन रात सब कुछ ही था मंग दे मेरे शाह सब कुछ ही था मंग दे मेरे शाह तू सबना करे दीदार तू सबना करे दीदार तू सबना करे दीदार तू सबना करे सपना विच तू वरतदा शाह सपना विच तू वरतदा शाह सब तुझे याद दिन रात सब तुझे याद दिन रात सब तुझे याद दिन रात वाहिगुरू जी का खालसा वाहिगुरू जी की फतेह। ਪੰਜਾਬੀ ਰੇਡੀਓ ਯੂਐਸਏ ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ। ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਕਮਲ ਕਮਲ ਗੁਣ ਕਹੇ ਕਹੇ ਗਾਵਾਂ ਤੇਰੇ ਕਮਲ ਕਮਲ ਗੁਣ ਕਹੇ ਕਹੇ ਗਾਵਾਂ ਤੂੰ ਸਾਹਿਬ ਗੁਣੇ ਦਾਣਾ ਤੁਮਰੀ ਮਹਿਮਾ ਵਰਨ ਨ ਸਾਕੋ ਤੂੰ ਠਾਕੁਰ ਭਗਵਾਨਾ ਸੁਣੀ ਅਰਦਾਸ स्वामी मेरे सर्व कला बन आई प्रकट भई सगले जुग अंतर गुरु नानक की वडियाई
ਵਿੱਚ ਪ੍ਰਗਟ ਹੋਆ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ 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 ਬਾਬੇ ਤਾਰੇ ਚਾਰ ਚੱਕ ਨਵਖੰਡ ਟੁੱਟਣੀ ਸੱਚਾ ਹੋਆ। ਨਵਖੰਡ ਟੁੱਟਣੀ ਸੱਚਾ ਹੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਮਿੱਟੀ ਧੁੰਦ ਜਗ ਚਾਨਣ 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 ਹੋਆ। ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। हमरे गणत न गणिया पाई। हमरी गणत न गणिया पाई। अपना बिरद पछान। ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। हाथ तेरा थे कर अपने हाथ दे राखे कर अपने सदा सदा रंगमा सदा सदा रंगमा सदा सदा रंगमाना न जाने मेरा कोई ना
ਦੂਜਾ ਸੂਝੇ ਸਾਚੇ ਅਲਖ ਅਭੇਵਾ ਕਹੋ ਨਾਨਕ ਸਭ ਤੇਰੀ ਵਡਿਆਈ ਕਹੋ ਨਾਨਕ ਸਭ ਤੇਰੀ ਵਡਿਆਈ ਨਾਨਕ ਸਭ ਤੇਰੀ ਵਡਿਆਈ ਨਾਉ ਨ ਜਾਣੇ ਮੇਰਾ ਕੋਈ ਨਾਉ ਨ ਜਾਣੇ ਮੇਰਾ ਕੋਈ ਨਾਉ ਨ ਜਾਣੇ ਮੇਰਾ ਕੋਈ ਨਾਉ ਨ ਜਾਣੇ ਮੇਰਾ ਤੇਰੀ ਵਡਿਆਈ ਸਭ ਤੇਰੀ ਵਡਿਆਈ ਤੇਰੀ ਵਡਿਆਈ ਸਭ ਤੇਰੀ ਵਡਿਆਈ ਵਡਿਆਈ ਸਭ ਤੇਰੀ ਵਡਿਆਈ ਤੇਰੀ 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 ਵਡਿਆਈ ਨਾ ਜਾਣੇ ਮੇਰਾ ਕੋਈ ਨਾ ਜਾਣੇ ਮੇਰਾ ਕੋਈ ਨਾਉ ਨ ਜਾਣੇ ਮੇਰਾ ਕੋਈ ਨਾਉ ਨ ਜਾਣੇ ਮੇਰਾ ਚੀਤ ਆਵੇ ਤਾਂ ਸਦਾ ਦਇਆਲਾ ਲੋਕਨ ਕਿਆ ਵਿਚਾਰੇ ਚੀਤ ਆਵੇ ਤਾਂ ਸਦਾ ਦਇਆਲਾ ਲੋਕਨ ਕਿਆ ਵਿਚਾਰੇ ਅਗਲਾ ਕਹਾਂ ਕਿਸ ਨੂੰ ਕਹੀਏ ਸਗਲੇ ਜੀ ਤੁਮਾਰੇ ਬੁਰਾ ਭਲਾ ਤਾਂ ਕਿਸ ਨੂੰ ਕਹੀਏ ਸਗਲੇ ਜੀ ਤੁਮਾਰੇ ਕਹੋ ਨਾਨਕ ਸਭ ਤੇਰੀ ਵਡਿਆਈ ਕਹੋ ਨਾਨਕ ਸਭ ਤੇਰੀ ਵਡਿਆਈ ਕਹੋ ਨਾਨਕ ਸਭ ਤੇਰੀ ਵਡਿਆਈ ਨਾਉ ਨ ਜਾਣੇ ਮੇਰਾ ਕੋਈ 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 ਨਾਉ ਨ ਜਾਣੇ ਮੇਰਾ ਨਾਉ ਨ ਜਾਣੇ ਮੇਰਾ ਕੋਈ ਨਾਉ ਨ ਜਾਣੇ ਮੇਰਾ ਕੋਈ ਨਾਉ ਨ ਜਾਣੇ ਮੇਰਾ ਕੋਈ ਨਾਉ ਨ ਜਾਣੇ ਮੇਰਾ ਤੇਰੀ ਟੇਕ ਤੇਰਾ ਆਧਾਰਾ ਹਾਥ ਦੇ ਤੂੰ ਰਾਖੇ ਤੇਰੀ ਟੇਕ ਤੇਰਾ ਆਧਾਰਾ ਹਾਥ ਦੇ ਤੂੰ ਰਾਖੇ ਜਿਸ ਦਿਨ ਉੱਪਰ ਤੇਰੀ ਕਿਰਪਾ ਤਿਸ ਕੋ ਬਿਪਨ ਕੋ ਬਾਖੇ ਜਿਸ ਜਨ ਉੱਪਰ ਤੇਰੀ ਕਿਰਪਾ ਤਿਸ ਕੋ ਬਿਪਨ ਕੋ ਬਾਖੇ ਕਹੋ ਨਾਨਕ
ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ। ਅਰਦਾਸ ਹਮਾਰੀ ਜਿਉ ਜਿਉ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਮ ਨ ਜਾਣੇ ਮੇਰਾ ਮੇਰਾ, ਕੋਈ ਨਾਮ
ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ। ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ, ਦਵਿੰਦਰ ਕੌਰ ਚੱਠਾ ਹੇਵਰਡ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। नैन
ਪ੍ਰਭ ਸਿਉ ਮਨ ਲੀਨਾ, ਜੋ ਜਲ ਮੀਨਾ ਪ੍ਰਭ ਸਿਉ ਜੋ ਜਲ ਮੀਨਾ, ਜੋ ਜਲ ਮੀਨਾ ਪ੍ਰਭ ਸਿਉ ਮਨ ਲੀਨਾ, ਜੋ ਜਲ ਮੀਨਾ, ਚਾਤ੍ਰਿਕ ਜਿਵੇਂ ਤੇ ਸੰਤਿਆਂ। ਪ੍ਰਭ ਸਿਉ ਮਨ ਲੀਨਾ, ਜੋ ਜਲ ਮੀਨਾ, ਚਾਤ੍ਰਿਕ ਜਿਵੇਂ ਤੇ ਸੰਤਿਆ। ਜਨ ਨਾਨਕ ਗੁਰਪੂਰਾ ਪਾਇਆ, ਸਗਲੀ ਤ੍ਰਿਖਾ ਬੁਝੰਤੀਆਂ। ਜਨ ਨਾਨਕ ਗੁਰਪੂਰਾ ਪਾਇਆ, ਸਗਲੀ ਤ੍ਰਿਖਾ ਬੁਝੰਤੀਆਂ। ਤਿਸ ਮੋਹਨ ਲਾਲ ਪਿਆਰੇ, ਤਿਸ ਮੋਹਨ ਲਾਲ ਪਿਆਰੇ, ਲਾਲ ਪਿਆਰੇ, ਹੋ ਫਿਰੋ ਹੋ ਜੰਤੀਆਂ, ਹੋ ਫਿਰੋ ਹੋ ਜੰਤੀਆਂ। ਸੋਹਣੇ ਯਾਰ ਹਮਾਰੇ ਸਜਣ, ਸੋਹਣੇ ਯਾਰ ਹਮਾਰੇ ਸਜਣ, ਇੱਕ ਘਰ ਮੋ ਬੇਨੰਤੀਆਂ, ਇੱਕ ਘਰ ਮੋ ਬੇਨੰਤੀਆਂ। ਸੋਹਣੇ ਯਾਰ, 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 ਸੋਹਣੇ ਯਾਰ ਹਮਾਰੇ ਸਜਣ, ਹਮਾਰੇ ਸਜਣ, ਹਮਾਰੇ ਸਜਣ, ਹਮਾਰੇ ਸਜਣ, ਹਮਾਰੇ ਸਜਣ, ਹਮਾਰੇ ਸਜਣ। ਹਮਾਰੇ ਸਜਣ, ਹਮਾਰੇ ਸਜਣ। ਸੋਹਣੇ ਯਾਰ, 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 ਸੋਹਣੇ ਯਾਰ। ਯਾਰ ਸੋਹਣੇ ਯਾਰ, ਸੋਹਣੇ ਯਾਰ, ਸੋਹਣੇ ਯਾਰ, ਹਮਾਰੇ ਸਜਣ, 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 ਹਮਾਰੇ ਸਜਣ। ਸੋਹਣੇ ਯਾਰ ਹਮਾਰੇ ਸਜਣ, ਸੋਹਣੇ ਯਾਰ ਹਮਾਰੇ ਸਜਣ, ਇੱਕ ਘਰ ਮੋ ਬੇਨੰਤੀਆਂ, ਇੱਕ ਘਰ ਮੋ ਬੇਨੰਤੀਆਂ। ਤਿਸ ਮੋਹਨ ਲਾਲ ਪਿਆਰੇ, ਇਸ ਮੋਹਨ ਲਾਲ ਪਿਆਰੇ, ਇਸ ਮੋਹਨ ਲਾਲ ਪਿਆਰੇ, ਹੋ ਫਿਰੋ ਹੋ ਜੰਤੀਆਂ, ਹੋ ਫਿਰੋ ਹੋ ਜੰਤੀਆਂ। ਸੋਹਣੇ ਯਾਰ ਹਮਾਰੇ ਸਜਣ, ਸੋਹਣੇ ਯਾਰ ਹਮਾਰੇ ਸਜਣ, ਇੱਕ ਘਰ ਹੋ ਬੇਨੰਤੀਆਂ, ਇੱਕ ਘਰ ਹੋ ਬੇਨੰਤੀਆਂ, ਇੱਕ ਘਰ ਹੋ ਬੇਨੰਤੀਆਂ, ਇੱਕ ਘਰ ਹੋ ਬੇਨੰਤੀਆਂ। ਤਿਸ ਮੋਹਨ ਲਾਲ ਪਿਆਰੇ, ਇਸ ਮੋਹਨ ਲਾਲ ਪਿਆਰੇ, ਤਿਸ ਮੋਹਨ ਲਾਲ ਪਿਆਰੇ, ਆਓ ਫਿਰੋ
ਹੋ ਜਾਂਦੀਆਂ, ਹੋ ਫਿਰ ਹੋ ਜਾਂਦੀਆਂ। ਸੋਹਣੇ ਯਾਰ ਹਮਾਰੇ ਸਜਣ, ਸੋਹਣੇ ਯਾਰ ਹਮਾਰੇ ਸਜਣ, ਇੱਕ ਕਰਮੋਂ ਬੇਨੰਦੀਆਂ, ਇੱਕ ਕਰਮੋਂ ਬੇਨੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। ਵਾਹਿਗੁਰੂ ਵਾਹਿਗੁਰੂ तुद आगे अरदास हमारी, जियो पिंड सब तेरा, कहो ना ਸਭ ਤੇਰੀ ਵਡਿਆਈ, ਕੋਈ ਨਾ ਜਾਣੇ ਮੇਰਾ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਲਾਡ ਲਡਾਇਆ। ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ। ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ। ਤੇਰੇ ਭਰੋਸੇ ਪਿਆਰੇ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਸੁਹੇਲਾ ਕਹਿਣ ਕਹਾਵਨ, ਤੇਰਾ ਬਿਕਮ ਭਾਵਨ। ਸੁਹੇਲਾ ਕਹਿਣ ਕਹਾਵਨ, ਤੇਰਾ ਬਿਕਮ ਭਾਵਨ। ਹਉ ਮਾਣ ਤਾਣ ਕਰੋ ਤੇਰਾ,
तेरा हाँ जाना आपा सब ही मद सभे ते बाहर बेमहताज बाबा सब ही मद सभे ते बाहर बेमहताज बाबा तेरे भरोसे प्यार लाड लड़ाया तेरे भरोसे प्यारे मैं लाड लड़ाया पिता हो जानो नाही तेरी कवन जुगता पिता हो पिता कवन जुगता तेरी कवन तेरी कवन जुगता तेरी पिता जानो बंधन मुक्त संता मेरी राखे ममता तेरे भरोसे प्यार लाड लड़ाया तेरे भरोसे प्यारे मैं लाड लड़ाया भय कृपाल ठाकुर रहियो मन जाना पे कृपाल ठाकुर हे कृपाल ठाकुर रहयो यावन जाना गुर मिल नानक गुर मिल नानक
ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ, ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ, ਤੇਰੇ ਭਰੋਸੇ ਪਿਆਰੀ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ, ਭੁੱਲੇ ਚੁਕੇ ਵਾਰ ਤੂੰ ਹਰ ਪਿਤਾ ਮਾਇਆ, ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ, ਤੇਰੇ ਭਰੋਸੇ ਪਿਆਰੀ ਲਾਡ ਲਡਾਇਆ, ਤੇਰੇ ਭਰੋਸੇ ਪਿਆਰੀ ਲਾਡ ਲਡਾਇਆ, ਲਾਡ ਲਡਾਇਆ, ਮੈਂ ਲਾਡ ਲਡਾਇਆ, ਲਾਡ ਲਡਾਇਆ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸੋ ਸਤ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਸਭ ਨੂੰ ਇਹ ਅਨਾਉਂਸਮੈਂਟ ਰਾਹੀਂ ਦੱਸਿਆ ਗਿਆ ਹੈ ਕਿ ਕੱਲ ਸਵੇਰੇ ਗੁਰੂ ਮਹਾਰਾਜ ਕਿਰਪਾ ਕਰਨ ਜੋ ਖੰਡੇ ਬਾਟੇ ਦੀ ਪਹੁਲ ਤਿਆਰ ਹੋਏਗੀ, ਆਓ ਆਪਣੇ ਇਸ ਮਨੁੱਖਾ ਜੀਵਨ ਨੂੰ ਸਫਲਾ ਬਣਾਉਣ ਵਾਸਤੇ ਖੰਡੇ ਬਾਟੇ ਦੀ ਪੌਲ ਛਕ ਕਰਕੇ ਪੰਥ ਵਿੱਚ ਸ਼ਾਮਲ ਹੋਈਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਲਗਭਗ ਸਵੇਰੇ 6 ਵਜੇ ਸ਼ਹੀਦਾਂ ਦੇ ਜੰਡ ਸਾਹਿਬ ਦੇ ਜੋ ਬੈਕ ਸਾਈਡ ਤੇ ਹਾਲ ਹੈ, ਉੱਥੇ ਖੰਡੇ ਬਾਟੇ ਦਾ ਜੋ ਹੈ ਉਹ ਸਾਰੇ ਨੂੰ ਅੰਮ੍ਰਿਤ ਛਕਾਇਆ ਜਾਏਗਾ। ਸੋ ਕਿਰਪਾ ਕਰਕੇ ਜਿਨ੍ਹਾਂ ਨੇ ਵੀ ਖੰਡੇ ਬਾਟੇ ਦੀ ਪੌਲ ਛਕਣੀ ਹੈ, ਕਿਰਪਾ ਕਰਕੇ ਸਮੇਂ ਸਿਰ ਕੇਸੀ ਇਸ਼ਨਾਨ ਕਰਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸੋ ਪਿਆਰੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰਾਂਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਤਜਿੰਦਰ ਸਿੰਘ ਜੀ ਤੇ ਇਹਨਾਂ ਦੇ ਰਾਗੀ ਜਥੇ ਨੂੰ ਕੇਵਲ 30 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਸੋ ਬੇਨਤੀ ਹੈ ਸਮੂਹ ਸੰਗਤਾਂ ਦੇ ਚਰਨਾਂ ਵਿਖੇ ਕਿ ਬਹੁਤ ਹੀ ਪਿਆਰ ਸਤਿਕਾਰ ਸਹਿਤ ਇਲਾਹੀ ਕੀਰਤਨ ਦਾ ਲਾਹਾ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ। ਸੋ ਕਿਰਪਾ ਕਰਕੇ ਜਿੰਨੀਆਂ ਵੀ ਸੰਗਤਾਂ ਬਾਹਰ ਆਵਾਜ਼ ਸੁਣ ਰਹੀਆਂ ਹਨ, ਕਿਰਪਾ ਕਰਕੇ ਦੀਵਾਨ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬ ਕਲਾ ਬਣ ਆਈ। ਪ੍ਰਗਟ ਭਾਈ ਸੰਗਲੇ ਜੁਗ ਅੰਤਰ, ਪ੍ਰਗਟ ਭਾਈ ਸੰਗਲੇ ਜੁਗ ਅੰਤਰ, ਗੁਰ ਨਾਨਕ ਕੀ, ਗੁਰ ਨਾਨਕ ਕੀ ਵਡਿਆਈ। ਡੰਡੋਤ ਬੰਦਨ ਅਨੇਕ ਵਾਰ, ਸਰਬ ਕਲਾ ਸਮਰਥ, ਢੋਲਨ ਤੇ ਰਾਖੋ ਪ੍ਰਭੂ, ਰਾਖੋ ਪ੍ਰਭੂ, ਢੋਲਨ ਤੇ ਰਾਖੋ, ਢੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ ਆਨੰਦ ਗੁਣੀ ਦਾ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਤੋ ਨਾਨਕ ਮਨ ਭਾਣਾ, ਤੋ ਨਾਨਕ ਮਨ ਭਾਣਾ, ਤੋ ਨਾਨਕ ਮਨ ਭਾਣਾ, ਤੋ ਨਾਨਕ ਮਨ ਭਾਣਾ। ਤੈਨੀ ਬੰਦਸ਼ ਮੈਂ ਕੋਈ ਨਾ ਦਿਖਾ, ਤੈਨੀ ਬੰਦਸ਼ ਮੈਂ ਕੋਈ ਨਾ ਦਿਖਾ, ਤੂੰ ਨਾਨਕ ਮਨ ਭਾਣਾ, ਤੂੰ ਨਾਨਕ ਮਨ ਭਾਣਾ। ਫੂਲ ਕੁਮਾਈ ਤਿਸ ਮਿੱਤਰ ਵਿਚੋਲੇ, ਫੂਲ ਕੁਮਾਈ ਤਿਸ, ਫੂਲ ਕੁਮਾਈ ਤਿਸ ਮਿੱਤਰ ਵਿਚੋਲੇ, ਜੈਲ ਕੰਤ ਪਛਾਣਾ, ਤੂੰ ਨਾਨਕ ਮਨ ਭਾਣਾ, ਤੂੰ ਨਾਨਕ ਮਨ ਭਾਣਾ, ਤੂੰ ਨਾਨਕ, ਤੂੰ ਨਾਨਕ, ਤੂੰ ਨਾਨਕ ਮਨ ਭਾਣਾ। ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ, ਜਗਤ ਗੁਰ ਬਾਬਾ, ਜਗਤ ਗੁਰ ਬਾਬਾ, ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ, ਜਾਹਰ
ਭਜਨ ਤਾਲ ਮਿਰਦੰਗ ਰਬਾਬਾ ਭਜਨ ਤਾਲ ਮਿਰਦੰਗ ਰਬਾਬਾ ਭਜਨ ਤਾਲ ਮਿਰਦੰਗ ਰਬਾਬਾ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਹਰ ਪੀਰ ਜਾ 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 ਹਰ ਪੀਰ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਜਗਤ ਗੁਰ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਹਰ ਪੀਰ ਜਾ ਹਰ ਪੀਰ ਜਾ ਹਰ ਪੀਰ ਜਾ ਹਰ ਪੀਰ ਭਗਤ ਵਸ਼ਲ ਹੋਏ ਆਇਆ ਭਗਤ ਉਧਾਰਨ ਅਜਬ ਅਜਾਪਾ ਭਗਤ ਵਸ਼ਲ ਹੋਏ ਆਇਆ ਭਗਤ ਉਧਾਰਨ ਅਜਬ ਅਜਾਪਾ ਚਾਰ ਵਰਨ ਇੱਕ ਵਰਨ ਹੋਏ ਸਾਧ ਸੰਗਤ ਮਿਲ ਹੋਏ ਤਰਾਬਾ ਸਾਧ ਸੰਗਤ ਮਿਲ ਹੋਏ ਤਰਾਬਾ ਸਾਧ ਸੰਗਤ ਮਿਲ ਹੋਏ ਤਰਾਬਾ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਹਰ ਪੀਰ ਜਾ ਹਰ ਪੀਰ ਜਾ ਹਰ ਪੀਰ ਜਾ ਹਰ ਪੀਰ ਚੰਦਨ ਵਾਸ ਵਨਾਸ ਪਤ ਅਮਲ ਗੋਮਨ ਸੇਨ ਖਰਾਪਾ ਚੰਦਨ ਵਾਸ ਵਨਾਸ ਪਤ ਅਮਲ ਗੋਮਨ ਸੇਨ ਖਰਾਪਾ ਹੁਕਮੇ ਅੰਦਰ ਸਭ ਕੋ ਕੁਦਰਤ ਕਿਸ ਦੀ करे जवाबा कुदरत किसकी करे जवाबा कुदरत किसकी करे जवाबा हर पीर जा हर पीर जा हर पीर जा हर पीर जगत गुर बाबा जगत गुर बाबा हर पीर जा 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 हर पीर ਸੁਣੀ ਅਰਦਾਸ ਸੁਹਾਮੀ ਮੇਰੇ ਸੁਣੀ ਅਰਦਾਸ ਸੁਹਾਮੀ
ਪ੍ਰਭ ਬਾਣੀ ਸ਼ਬਦ ਸੁਭਾਖਿਆ ਪ੍ਰਭ ਬਾਣੀ ਪ੍ਰਭ ਬਾਣੀ ਸ਼ਬਦ ਸੁਭਾਖਿਆ ਪ੍ਰਭ ਬਾਣੀ ਸ਼ਬਦ ਸੁਭਾਖਿਆ ਆਓ ਸੁਣੋ ਪੜੋ ਨਿਤ ਭਾਈ ਗੁਰਪੁਰ ਹੈ ਤੂੰ ਰਾਖਿਆ ਗੁਰਪੁਰ ਹੈ ਤੂੰ ਰਾਖਿਆ ਸੁਣੀ ਅਰਦਾਸ ਸੁਆਮੀ ਮੇਰੇ ਸੁਣੀ ਅਰਦਾਸ ਸੁਆਮੀ ਸਾਚਾ ਸਾਹਿਬ ਅੰਮ੍ਰਿਤ ਬਨਾਈ ਭਗਤ ਵਸ਼ਰ ਦਇਆਲਾ ਸੰਤਾਂ ਕੀ ਪੈਜ ਰੱਖਦਾ ਆਇਆ ਸੰਤਾਂ ਕੀ ਪੈਜ ਰੱਖਦਾ ਆਇਆ ਆਦਿ ਬਿਰਗ
ਦਾਸ ਸੁਆਮੀ ਮੇਰਾ, ਸਰਬ ਕਲਾ ਬਣਿਆਈ ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸੋ ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤੇਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸਾ ਸਤਿਗੁਰ ਸੁਣੀਦਾ ਤੇ ਸੋਹੀ ਵਿਛੜਿਆ ਮਿਲੇ ਪ੍ਰਭੂ ਹਰ ਦਰਗੇ ਕਾ ਬਸੀਠ, ਹਰ ਦਰਗੇ ਕਾ ਹਰ ਦਰਗੇ ਕਾ ਬਸੀ। ਹੋ ਬੰਨਿਆ ਕੁਰਬਾਨ ਸਾਈਂ ਆਪਣੇ, ਹੋਵੇ ਅਨੰਦ ਘੜਾ ਮਨ ਤਨ ਜਾਪਣੇ। ਹੋ ਬੰਨਿਆ ਕੁਰਬਾਨ ਸਾਈਂ ਆਪਣੇ, ਹੋਵੇ ਅਨੰਦ ਘੜਾ ਮਨ ਤਨ ਜਾਪਣੇ। ਹੋ ਬੰਨਿਆ ਕੁਰਬਾਨ ਸਾਈਂ ਆਪਣੇ, ਹੋਵੇ ਅਨੰਦ ਘੜਾ ਮਨ ਤਨ ਜਾਪਣੇ। ਕੁਰਬਾਨ ਸਾਈਂ ਆਪਣੇ। ਸਾਈਂ ਅਲਖ ਅਪਾਰ ਹੋਰੀ ਮਨ ਵਸੇ, ਸਾਈਂ ਅਲਖ ਅਪਾਰ ਹੋਰੀ ਮਨ ਵਸੇ।
कुर्बान साईं आपने होवे अलग खड़ा मन तन जापने बचा कुर्बान साईं आपने होवे अलग खड़ा मन तन जापने। बिंदत गाल सुनी सच्चे तिस घड़ी बिंदत गाल सुनी सच्चे तिस धनी सुखी हो सुख पाए माए नकीम घड़ी माए नकीम घड़ी माए नकीम घड़ी हाँ बन्या कुर्बान साईं आपने होवे अलग खड़ा मन तन जापने बन्या कुर्बान साईं आपने होवे अलग खड़ा मन तन जापने हाँ बन्या कुर्बान हाँ बन्या कुर्बान हाँ बन्या नैन पसंदो सोए पेख मुस्ताक भई नैन पसंदो सोए नैन नैन पसंदो सोए पसंदो सोए पेख मुश्ताक पेख मुश्ताक भई
मेरी माए मेरी माँ आप लड़ लाए लई लड़ लाए लई नैन पसंदों सोए एक मुस्ताक भरी मैं निर्गुण मेरी माए आप लड़ लाए लई आप लड़ लाए लई आप लड़ लाए लई हाँ बन्या कुर्बान सारी आपने होवे अलग खड़ा वेद कतेब संसार हवा वेद कतेब संसार हवा नानक का बादशाह दिस जाहरा हवन्या साया वेद कतेब संसार हवाओ बहारा नानक का बादशाह दिसे जाहरा दिसे जाहरा दिसे जाहरा
ਸਾਈਆ ਨੇ ਹਾਂ ਬੰਜਾ ਕੁਰਬਾਨ ਸਾਈ ਆਪਣੇ ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। नमस्कार गुरुदेव को सतनाम जिस मंत्र सुनाया सतनाम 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 नमस्कार गुरुदेव सतनाम जिस मंत्र सुनाया नमस्कार गुरुदेव को सतनाम जिस मंत्र सुनाया सतनाम सतनाम ਪਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ ਪਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ ਜਨਮ ਮਰਨ ਕੋ ਕੱਟਿਆ ਸੰਸਾਰੋ नमस्कार गुरुदेव को सतनाम जिस मंत्र सुनाया नमस्कार गुरुदेव को सतनाम जिस मंत्र सुनाया सतनाम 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 संसार दे जन्म मरण विच दुख सवाया जन्म मरण विच दुख सवाया जम दंड सिरों न उतरे साबत दुर्जन जन्म गवाया साकत दुर्जन जन्म गवाया साकत दुर्जन जन्म गवाया नमस्कार गुरुदेव को सतनाम जिस मंत्र सुनाया नमस्कार गुरुदेव को सतनाम जिस मंत्र सुनाया सतनाम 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 सतनाम
ਚਰਨ ਗਏ ਗੁਰਦੇਵ ਦੇ ਸਤ ਸ਼ਬਦ ਤੇ ਮੁਕਤ ਕਰਾਇਆ। ਚਰਨ ਗਏ ਗੁਰਦੇਵ ਕੇ ਚਰਨ ਗਏ ਚਰਨ ਗਏ ਚਰਨ ਚਰਨ ਗਏ ਗੁਰਦੇਵ ਕੇ ਚਰਨ ਗਏ ਗੁਰਦੇਵ ਦੇ ਸਤ ਸ਼ਬਦ ਸਤ ਸ਼ਬਦ ਸਤ ਸ਼ਬਦ ਸਤ ਸ਼ਬਦ ਸਤ ਸ਼ਬਦ ਦੇ ਮੁਕਤ ਕਰਾਇਆ ਮੁਕਤ ਕਰਾਇਆ। ਭਾਉ ਭਗਤ ਗੁਰਪੁਰਬ ਕਰ ਨਾਮ ਗਾਨ ਇਸਨਾਨ ਦ੍ਰਿੜਾਇਆ। ਨਾਮ ਗਾਨ ਇਸਨਾਨ ਦ੍ਰਿੜਾਇਆ। ਭਗਤ ਗੁਰਪੁਰਬ ਕਰ ਭਗਤ ਗੁਰਪੁਰਬ ਕਰ ਨਾਮ ਦਾਨ ਇਸਨਾਨ ਦ੍ਰਿੜਾਇਆ। ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਨਾਇਆ। ਸਤਨਾਮ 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 ਜਿਸ ਮੰਤਰ ਸੁਨਾਇਆ। ਜਿਸ ਮੰਤਰ ਸੁਨਾਇਆ। ਭਾਉ ਭਗਤ ਗੁਰਪੁਰਬ ਕਰ ਨਾਮਦਾਨ ਇਸਨਾਨ ਦ੍ਰਿੜਾਇਆ। ਨਾਮਦਾਨ ਇਸਨਾਨ ਦ੍ਰਿੜਾਇਆ। ਜੇ ਹਬੀਓ ਤੇਹਾ ਬਲ ਪਾਇਆ। ਜੇ ਹਬੀਓ ਤੇਹਾ ਬਲ ਪਾਇਆ। ਨਮਸਕਾਰ ਗੁਰਦੇਵ ਸਤਨਾਮ ਜਿਸ ਮੰਤਰ ਦ੍ਰਿੜਾਇਆ। ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਨਾਇਆ। ਸਤਨਾਮ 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 ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਨਾਇਆ। ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਨਾਇਆ। ਸਤਨਾਮ ਜਿਸ ਮੰਤਰ ਸਤਨਾਮ ਜਿਸ ਮੰਤਰ ਸੁਨਾਇਆ। ਸਤਨਾਮ
मंत्र सुनाया। नमस्कार गुरुदेव को सतनाम जिस मंत्र सुनाया। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਵਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ, ਗੁਰਸ਼ਰਨ ਕੌਰ ਗੋਸਲ, ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। सगल द्वार को छाड़ के, सगल द्वार को छाड़ के, सगल द्वार को छाड़ के, सगल द्वार को छाड़ के गयो तो हारो गयो तो हारो सगल द्वार को छाड़ के, सगल द्वार को छाड़ के बाहें गए की आज आस, बाहें गए की आज आस, गोविंद दास गोविंद दास तोहार, सगल द्वार को छाड़ के, सगल द्वार को छाड़ के, सगल द्वार को, सगल द्वार को, सगल द्वार को छाड़ के। कल तारण गुरु नानक आया, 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 गुरु नानक आया, गुरु नानक आया, गुरु नानक आया,
सुनी पुकार दातार कल तारण गुरु नानक आया गुरु नानक आया गुरु नानक आया गुरु नानक आया गुरु नानक आया। पार ब्रह्म पूरन ब्रह्म पार ब्रह्म पूरन ब्रह्म पार ब्रह्म पूरन ब्रह्म सरज को पार ब्रह्म पूरन ब्रह्म कल जुग अंदर एक दिखाया कल जुग अंदर एक दिखाया गुरु नानक आया गुरु नानक आया गुरु नानक आया गुरु नानक आया कल तारण गुरु नानक आया कल तारण गुरु नानक आया। चारे पैर कर्म दे चारे पैर कर्म दे चारे पैर कर्म दे चार वरण कराया चार वरण कराया गुरु नानक आया गुरु नानक आया गुरु नानक आया गुरु नानक आया कल तारण गुरु नानक आया कल तारण गुरु नानक आया। राणा रंग बराबरी राणा रंग बराबरी राणा रंग बराबरी पहली पवन जग बरताया पहली पाना जग बरताया उल्टा फेर रामदा उल्टा खेल रामदा उल्टा फेर रामदा पैरों पर शीश निभाया पैरों पर शीश निभाया गुरु नानक आया गुरु नानक आया गुरु नानक आया गुरु नानक आया। कल जुग बाबे
ਸਤਨਾਮ ਪੜ੍ਹ ਮਨ ਸੁਣਾਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਸਗਲ ਦੁਆਰ ਕੋ ਛਾੜ ਕੇ, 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 ਗਇਓ ਤੁਹਾਰੋ ਗਇਓ ਤੁਹਾਰੋ ਦੁਆਰ, ਸਗਲ ਦੁਆਰ ਕੋ ਛਾੜ ਕੇ, ਸਗਲ ਦੁਆਰ ਕੋ ਛਾੜ ਕੇ। बाहे गए की लाज आस, बाहे गए की लाज आस, गोविंद दास गोविंद दास तोहार, सगल दुआर को छाड़ के, सगल दुआर को छाड़ के, सगल दुआर को, सगल दुआर को, सगल दुआर को छाड़ के। कल तारण गुरु नानक आया, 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 गुरु नानक आया, गुरु नानक आया, गुरु नानक आया, गुरु नानक आया। कल तारण गुरु नानक आया,
ਸੁਣੀ ਪੁਕਾਰ ਦਾਤਾਰ ਦਾ ਕਲ ਤਾਰਨ ਗੁਰ ਨਾਨਕ ਆਇਆ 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 पार ब्रह्म पूरन ब्रह्म पार ब्रह्म पूरन ब्रह्म पार ब्रह्म पूरन ब्रह्म सर्ग को पार ब्रह्म पूरन ब्रह्म कल जुग अंदर एक दिखाया कल जुग अंदर एक दिखाया गुरु नानक आया गुरु नानक आया गुरु नानक आया गुरु नानक आया कल तारण गुरु नानक आया कल तारण गुरु नानक आया चारे पैर कर्म दे चारे पैर कर्म दे चारे पैर कर्म दे चार वरण कराया चार वरण वरण कराया गुरु नानक आया गुरु नानक आया गुरु नानक आया गुरु नानक आया कल तारण गुरु नानक आया कल तारण गुरु नानक आया राणा रंग बराबरी राणा रंग बराबरी राणा रंग बराबरी पहली पवन जग बरताया पहली पावना जग बरताया उल्टा खेल पिरामदा उल्टा खेल पिरामदा उल्टा खेल पिरामदा पैरों पर शीश निभाया पैरों पर शीश निभाया गुरु नानक आया गुरु नानक आया गुरु नानक आया गुरु नानक आया कल जुग बाबे
ਤਾਰਣ ਗੁਰ ਨਾਨਕ ਆਇਆ ਕਲ ਤਾਰਣ ਗੁਰ ਨਾਨਕ ਆਇਆ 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 ਕਲ ਤਾਰਣ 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 ਗੁਰ ਨਾਨਕ ਆਇਆ ਵਾਹਿਗੁਰੂ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਸਰਬਜੋਤ ਸਿੰਘ ਜੀ ਤਿਨਾਂ ਦੇ ਰਾਗੀ ਜਥੇ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਬੀਬੀ ਚਰਨ ਕੌਰ ਜੀ ਨੂੰ ਕੇਵਲ 10 ਮਿੰਟਾਂ ਵਾਸਤੇ ਇੱਕ ਸ਼ਬਦ ਰਾਹੀਂ ਆਪ ਸੰਗਤਾਂ ਨੂੰ ਨਿਹਾਲ ਕਰਨਗੇ। ਉਹਨਾਂ ਤੋਂ ਉਪਰੰਤ ਬਾਬਾ ਨਿਰਮਲਜੀਤ ਸਿੰਘ ਜੀ 10 ਮਿੰਟਾਂ ਵਾਸਤੇ ਸ਼ਬਦ ਰਾਹੀਂ ਹਾਜ਼ਰੀ ਭਰਨਗੇ। ਸੋ ਨਾਲ ਦੇ ਨਾਲ ਮੈਂ ਬੇਨਤੀ ਕਰਦਾ ਜਾਵਾਂ ਕਿ ਵਿਦੇਸ਼ਾਂ ਤੋਂ ਵੀ ਸਾਡੇ ਕੋਲ ਗੁਰਮੁਖ ਪਿਆਰੇ ਪਹੁੰਚੇ ਹਨ, ਉਹਨਾਂ ਦੀ ਵੀ ਇਹ ਮਨਸ਼ਾ ਕਿ ਉਹ ਵੀ ਆਪ ਸੰਗਤਾਂ ਦੇ ਦਰਸ਼ਨ ਕਰ ਸਕਣ। ਸੋ ਬੇਨਤੀ ਹੈ ਆਪ ਸੰਗਤਾਂ ਦੇ ਚਰਨਾਂ ਵੇਖੀ ਕਿ ਇਸੇ ਤਰ੍ਹਾਂ ਬੜੇ ਪਿਆਰ ਸਤਿਕਾਰ ਸਹਿਤ ਦੀਵਾਨ ਦੇ ਵਿੱਚ ਸੱਚ ਕਰਕੇ ਇਲਾਹੀ ਬਾਣੀ ਦਾ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤਜਿੰਦਰ ਕੌਰ ਜੌਹਲ ਯੂਨੀਵਰਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਨੀਵਰਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਨੀਵਰਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਨੀਵਰਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਨੀਵਰਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਨੀਵਰਸਿਟੀ, ਗੁਰਨਾਮ ਸਿੰਘ, ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ, ਸਰਬਜੀਤ ਕੌਰ ਸੈਕਰਾਮੈਂਟੋ, ਗੁਰਸ਼ਰਨ ਕੌਰ ਗੋਸਲ, ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। करन बंदगी करन बंदगी करन बंदगी करन बंदगी विरले बंदे विरले बंदे विरले बंदे विरले बंदे करन बंदगी करन बंदगी करन बंदगी
बंदगी करन बंदगी करन बंदगी करन बंदगी विरले बंदे विरले बंदे विरले बंदे विरले बंदे मंच कच्छ मर जीवड़े अगम अताह नताहल हन्ने मंच कच्छ मर जीवड़े अगम अताह नताहल हन्ने अगम अताह नताहल हन्ने विरले बंदे विरले बंदे विरले बंदे विरले बंदे करन बंदगी करन बंदगी करन बंदगी करन बंदगी विरले बंदे विरले बंदे विरले बंदे विरले बंदे परवरदिगार अपार है पारावार न लहर तरंदे परवरदिगार अपार है पारावार न लहर तरंदे पारावार न लहर तरंदे विरले बंदे विरले बंदे विरले बंदे बंदे करन बंदगी करन बंदगी करन बंदगी करन बंदगी विरले बंदे विरले बंदे विरले बंदे विरले बंदे अजरावर सतगुर पूरख गुरमत गुर सिख अजर जरंदे अजरावर सतगुर पूरख गुरमत गुर सिख अजर जरंदे गुरमत गुर सिख अजर जरंदे विरले बंदे विरले बंदे विरले बंदे विरले बंदे करन बंदगी करन बंदगी करन बंदगी करन बंदगी विरले बंदे विरले बंदे विरले बंदे विरले बंदे विरले बंदे विरले
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬੀਬੀ ਚਰਨ ਕੌਰ ਜੀ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਨਿਰਮਲਜੀਤ ਸਿੰਘ ਜੀ ਨੂੰ ਕਿ ਆਪਣੇ ਜਥੇ ਸਮੇਤ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। 10 ਮਿੰਟਾਂ ਵਾਸਤੇ ਇੱਕ ਸ਼ਬਦ ਦੁਆਰਾ ਸੰਗਤਾਂ ਨੂੰ ਇਲਾਹੀ ਕੀਰਤਨ ਨਾਲ ਜੋੜਨਗੇ। ਸੋ ਬੇਨਤੀ ਹੈ ਸਮੂਹ ਜਥਿਆਂ ਨੂੰ ਕਿਰਪਾ ਕਰਕੇ ਆਪਣੇ ਸਮੇਂ ਦੇ ਵਿੱਚ ਰਹਿ ਕਰਕੇ ਹਾਜ਼ਰੀ ਭਰੋ, ਤਾਂ ਕਿ ਜਿੰਨੇ ਵੀ ਸਾਡੇ ਕੋਲ ਗੁਰਮੁਖ ਪ੍ਰੇਮੀ ਜਨ ਕੀਰਤਨ ਲਈ ਆਏ ਹਨ ਸਾਰਿਆਂ ਨੂੰ ਸਮਾਂ ਮਿਲ ਸਕੇ। ਸਾਰਿਆਂ ਨੇ ਆਪਾਂ ਸਾਰਿਆਂ ਨੇ ਇਸ ਤਰ੍ਹਾਂ ਰਲ ਮਿਲ ਕੇ ਗੁਰੂ ਪਾਤਸ਼ਾਹ ਦੀ ਖੁਸ਼ੀਆਂ ਲੈਣੀਆਂ ਹਨ। ਸੋ ਬੇਨਤੀ ਹੈ ਕਿ ਜੋ ਸ੍ਰੀ ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਆਏ ਹਨ, ਉਹਨਾਂ ਨੇ ਵੀ ਸੰਗਤਾਂ ਦੇ ਸਨਮੁਖ ਹਾਜ਼ਰੀ ਭਰਨੀ ਹੈ। ਇਲਾਹੀ ਕੀਰਤਨ ਦੁਆਰਾ ਆਪ ਨੂੰ ਨਿਹਾਲ ਕਰਨਗੇ। ਉਸ ਤੋਂ ਇਲਾਵਾ ਭਾਈ ਨਾਨਕ ਰਾਮ ਜੀ, ਕੰਤੇਸ਼ਵੀਰ ਜੀ ਅਤੇ ਭਾਈ ਮੂਲ ਸਿੰਘ, ਭਾਈ ਰਾਮ ਜੀ, ਭਾਈ ਮਨਦੀਪ ਸਿੰਘ, ਇਹ ਸਾਰੇ ਜਥੇ ਜੋ ਹਨ ਇਹ ਤਕਰੀਬਨ 10 ਵਜੇ ਤੋਂ ਬਾਅਦ ਕੀਰਤਨ ਦੁਆਰਾ ਹਾਜ਼ਰੀ ਭਰਨਗੇ। ਵਿਦੇਸ਼ ਤੋਂ ਸਾਡੇ ਵੀਰ ਆਏ ਹਨ, ਭਾਈ ਮੋਹਨ ਸਿੰਘ ਜੀ, ਉਹ ਵੀ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਸੋ ਬੇਨਤੀ ਹੈ ਇਸੇ ਤਰ੍ਹਾਂ ਹੀ ਗੁਰੂ ਚਰਨਾਂ 'ਚ ਵਿਰਾਜੋ ਅਤੇ ਇਲਾਹੀ ਬਾਣੀ ਦੁਆਰਾ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਦਾਨਾ ਬਿਨਾ ਸਾਈ ਮੈਂਡਾ, ਦਾਨਾ ਬਿਨਾ ਸਾਈ ਮੈਂਡਾ, ਦਾਨਾ ਬਿਨਾ ਸਾਈ ਮੈਂਡਾ, ਦਾਨਾ ਬਿਨਾ ਨਾਨਕ ਸਾਰ ਰਾਜਾ ਤੇਰੀ, ਨਾਨਕ ਸਾਰ ਰਾਜਾ ਤੇਰੀ, ਦਾਨਾ ਬਿਨਾ ਸਾਈ ਮੈਂਡਾ, ਦਾਨਾ ਬਿਨਾ ਸਾਈ ਮੈਂਡਾ, ਦਾਨਾ ਬਿਨਾ ਪ੍ਰੇਮ ਪਟੋਲਾ ਤੈਸੇ ਦਿੱਤਾ, ਟਕਣ ਕੋ ਪਤ ਮੇਰੀ, ਪ੍ਰੇਮ ਪਟੋਲਾ ਤੈ ਸਹਿ ਦਿੱਤਾ, ਤਗਣ ਕੋ ਪਤ ਮੇਰੀ। ਬਾਬਾ ਆਕੇ ਰਾਜੀਆਂ, ਬਾਬਾ ਆਕੇ ਰਾਜੀਆਂ, ਸ਼ੁਭ ਅਮਲਾ ਬਾਜੋ ਦੋਨੋਂ ਰੋਏ। ਪ੍ਰੇਮ ਪਟੋਲਾ ਤੈਸੇ ਦਿੱਤਾ, ਟਕਣ ਕੋ ਪਤ ਮੇਰੀ,
ਦਾਨਾ ਬਿਨਾ ਸਾਈ ਮੇਰਾ ਨਾਨਕ ਸਾਰ ਨ ਜਾਣਾ ਤੇਰੀ ਨਾਨਕ ਸਾਰ ਨ ਜਾਣਾ ਤੇਰੀ ਨਾਨਕ ਸਾਰ ਨ ਜਾਣਾ ਤੇਰੀ ਦਾਨਾ ਬਿਨਾ ਸਾਈ ਮੇਰਾ ਦਾਨਾ ਬਿਨਾ ਸਾਈ ਮੇਰਾ ਦਾਨਾ ਬਿਨਾ ਸਾਈ ਮੇਰਾ ਦਾਨਾ ਬਿਨਾ ਦਾਨਾ ਬਿਨਾ ਸਾਈ ਮੇਰਾ ਨਾਨਕ ਸਾਰ ਨ ਜਾਣਾ ਤੇਰੇ ਇੱਕ ਬਾਬਾ ਇੱਕ ਬਾਬਾ ਕਾਲ ਰੂਪ ਦੂਜਾ ਰਬਾਬੀ ਮਰਦਾਨਾ ਮਾਨੁਖ ਕੀਟੇ ਮਾਨੁਖ ਕੀਟੇ ਬਿਰਤੇ ਸਭ ਜਾਨ ਦੇਵਨ ਕੋ ਦੇਵਨ ਕੋ ਦੇਵਨ ਕੋ ਦੇਵਨ ਕੋ ਏਕ ਭਗਵਾਨ ਦਾਨਾ ਬਿਨਾ ਸਾਈ ਮੇਰਾ ਨਾਨਕ ਸਾਰ ਨ ਜਾਣਾ ਤੇਰੇ ਦਾਨਾ ਬਿਨਾ ਸਾਈ ਮੇਰਾ ਨਾਨਕ ਸਾਰ ਨ ਜਾਣਾ ਤੇਰੇ ਨਾਨਕ ਸਾਰ ਨ ਜਾਣਾ ਤੇਰੀ ਨਾਨਕ ਸਾਰ ਨ ਜਾਣਾ ਤੇਰੇ ਦਾਨਾ ਬਿਨਾ ਸਾਈ ਮੇਰਾ ਦਾਨਾ ਬਿਨਾ ਸਾਈ ਮੇਰਾ ਦਾਨਾ ਬਿਨਾ ਸਾਈ ਮੇਰਾ ਦਾਨਾ ਬਿਨਾ ਦਾਨਾ ਬਿਨਾ ਦਾਨਾ ਬਿਨਾ ਵਾਹਿਗੁਰੂ करन बंदगी विरले बंदे विरले बंदे विरले बंदे विरले बंदे करन बंदगी करन बंदगी करन बंदगी
बंदगी करन बंदगी मेरे ले बंदे मेरे ले बंदे मेरे ले बंदे मेरे ले बंदे अजरावर सतगुर मूरत गुरमत गुर सिख अजर झरंदे अजरावर सतगुर मूरत गुरमत गुर सिख अजर झरंदे गुरमत गुर सिख अजर झरंदे मेरे ले बंदे मेरे ले बंदे मेरे ले बंदे मेरे ले बंदे करन बंदगी करन बंदगी करन बंदगी करन बंदगी मेरे ले बंदे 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 वाहिगुरू ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ ਹਰਬੰਸ ਕੌਰ ਸ਼ੇਰਗਿੱਲ ਸੈਲਮਾ ਸਵਰਨ ਕੌਰ ਪੰਨੂ ਸੈਲਮਾ ਕਸ਼ਮੀਰ ਕੌਰ ਪੰਨੂ ਕੇਵਲ ਸਿੰਘ ਤੇਜਿੰਦਰ ਕੌਰ ਜੌਹਲ ਯੂਬਾ ਸਿਟੀ ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ ਮਹਿੰਦਰ ਸਿੰਘ ਹਰਜੀਤ ਕੌਰ ਜੱਜ ਯੂਬਾ ਸਿਟੀ ਨਾਗਰਾ ਪਰਿਵਾਰ ਸੈਕਰਾਮੈਂਟੋ ਗੁਰਚਰਨ ਸਿੰਘ ਬੇਕਰਸਫੀਲਡ ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ ਬਲਵਿੰਦਰ ਕੌਰ ਬੇਕਰਸਫੀਲਡ ਸੁਖਦੇਵ ਸੰਧੂ ਐਲਗਰੋਵ ਸੁਖਜਿੰਦਰ ਸਿੰਘ ਫ੍ਰੈਜ਼ਨੋ ਸਤਨਾਮ ਸਿੰਘ ਯੂਬਾ ਸਿਟੀ ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ ਮਹਿੰਦਰ ਕੌਰ ਸੈਨ ਹੋਜ਼ੇ ਰਸ਼ਪਾਲ ਕੌਰ ਬਾਸੀ ਸੈਂਗਰ ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ ਜਸਵੀਰ ਸਿੰਘ ਸਿੱਧੂ ਕੁਲਵੰਤ ਸਿੰਘ ਮੰਡੇਰਾ ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ ਗੁਰਸ਼ਰਨ ਕੌਰ ਗੋਸਲ ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਬੀਬੀ ਚਰਨ ਕੌਰ ਜੀ ਦਾ ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਨਿਰਮਲਜੀਤ ਸਿੰਘ ਜੀ ਨੂੰ ਕਿ ਆਪਣੇ ਜਥੇ ਸਮੇਤ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ 10 ਮਿੰਟਾਂ ਵਾਸਤੇ ਇੱਕ ਸ਼ਬਦ ਦੁਆਰਾ ਸੰਗਤਾਂ ਨੂੰ ਇਲਾਹੀ ਕੀਰਤਨ ਨਾਲ ਜੋੜਨਗੇ ਸੋ ਬੇਨਤੀ ਹੈ ਸਮੂਹ ਜਥਿਆਂ ਨੂੰ ਕਿਰਪਾ ਕਰਕੇ ਆਪਣੇ ਸਮੇਂ ਦੇ ਵਿੱਚ ਰਹਿ ਕਰਕੇ ਹਾਜ਼ਰੀ ਭਰੋ ਤਾਂ ਕਿ ਜਿੰਨੇ ਵੀ ਸਾਡੇ ਕੋਲ ਗੁਰਮੁਖ ਪ੍ਰੇਮੀ ਜਨ ਕੀਰਤਨ ਲਈ ਆਏ ਹਨ ਸਾਰਿਆਂ ਨੂੰ ਸਮਾਂ ਮਿਲ ਸਕੇ ਸਾਰਿਆਂ ਨੇ ਆਪਾਂ ਸਾਰਿਆਂ ਨੇ ਇਸ ਤਰ੍ਹਾਂ ਰਲ ਮਿਲ ਕੇ ਗੁਰੂ ਪਾਤਸ਼ਾਹ ਦੀ ਖੁਸ਼ੀਆਂ ਲੈਣੀਆਂ ਹਨ ਸੋ ਬੇਨਤੀ ਹੈ ਕਿ ਜੋ ਸ੍ਰੀ ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਆਏ ਉਹਨਾਂ ਨੇ ਵੀ ਸੰਗਤਾਂ ਦੇ ਸਨਮੁਖ ਹਾਜ਼ਰੀ ਭਰਨੀ ਹੈ ਇਲਾਹੀ ਕੀਰਤਨ ਦੁਆਰਾ ਆਪ ਨੂੰ ਨਿਹਾਲ ਕਰਨਗੇ ਉਸ ਤੋਂ ਇਲਾਵਾ ਭਾਈ ਨਾਨਕ ਰਾਮ ਜੀ ਕੰਤੇਸ਼ਵੀਰ ਜੀ ਅਤੇ ਭਾਈ ਮੂਲ ਸਿੰਘ ਭਾਈ ਰਾਮ ਜੀ ਭਾਈ ਮਨਦੀਪ ਸਿੰਘ ਇਹ ਸਾਰੇ ਜਥੇ ਜੋ ਹਨ ਇਹ ਤਕਰੀਬਨ 10 ਵਜੇ ਤੋਂ ਬਾਅਦ ਕੀਰਤਨ ਦੁਆਰਾ ਹਾਜ਼ਰੀ ਭਰਨਗੇ ਵਿਦੇਸ਼ ਤੋਂ ਸਾਡੇ ਵੀਰ ਆਏ ਹਨ ਭਾਈ ਮੋਹਨ ਸਿੰਘ ਜੀ ਉਹ ਵੀ ਆਪ ਸੰਗਤਾਂ ਦੇ ਦਰਸ਼ਨ ਕਰਨਗੇ ਸੋ ਬੇਨਤੀ ਹੈ ਇਸੇ ਤਰ੍ਹਾਂ ਹੀ ਗੁਰੂ ਚਰਨਾਂ 'ਚ ਵਿਰਾਜੋ ਅਤੇ ਇਲਾਹੀ ਬਾਣੀ ਦੁਆਰਾ ਆਪਣਾ ਜੀਵਨ ਸਫਲਾ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਈ ਮੈਂ ਸਾਈ ਮੈਂ
ढकन को पद मेरी बाबा आके गाजियां बाबा आके गाजियां शुभ अमला बाजो दोनों रोए प्रेम पटोला जैसे दिता ढकन को पत मेरे दाना दीना साई मेरा नानक सार न जाना तेरे दाना पीना साई मेरा नानक सार न जाना तेरी नानक सार न जाना तेरी नानक सार न जाना तेरी दाना बिना साई मेरा दाना बिना साई मेरा दाना बिना साई मेरा दाना बिना दाना बिना साई मेरा नानक सार न जाना तेरे एक बाबा एक बाबा काल रूप दूजा रबाबी मर्दाना मानुक कीटे मानुक कीटे बिरते सब जान देवन को देवन को देवन को देवन को एक भगवान दाना बिना साई मेरा नानक सार न
ਸਭਨਾ ਕਾ ਦਾਤਾ ਸਭਨਾ ਕਾ ਦਾਤਾ ਅਰਮ ਵਿਦਾਤਾ ਦੁਖ ਵਿਸਾਰਣਾ ਹਾਰ ਦਿਓ ਦੁਖ ਵਿਸਾਰਣਾ ਹਾਰ ਦਿਓ ਸਭਨਾ ਵਿੱਚ ਤੂੰ ਵਰਤਦਾ ਸਾਹਾ ਸਭ ਤੁਝੇ ਧਿਆਵੇ ਦਿਨ ਰਾਤ ਸਭ ਤੁਝੇ ਧਿਆਵੇ ਦਿਨ ਰਾਤ ਸਭਨਾ ਵਿੱਚ ਤੂੰ ਵਰਤਦਾ ਸਾਹਾ ਸਭ ਤੁਝੇ ਧਿਆਵੇ ਦਿਨ ਰਾਤ
ਪ੍ਰਭ ਪਨੇ ਆਗੇ। ਦਿਆਲੂ ਹੈ ਜਿਸ ਉਪਰ ਕਰਤੇ, ਦਿਆਲੂ ਹੈ ਜਿਸ ਉਪਰ ਕਰਤੇ, ਦਿਆਲੂ ਹੈ ਜਿਸ
ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤੇਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮੋਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ, ਗੁਰਸ਼ਰਨ ਕੌਰ ਗੋਸਲ, ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਨਿੱਕੇ ਭੁਝੰਗੀਆਂ ਦਾ, ਓਂਕਾਰ ਸਿੰਘ, ਹਰਕੀਰਤ ਸਿੰਘ, ਜਿਨ੍ਹਾਂ ਦੇ ਨਾਲ ਹੋਰ ਛੋਟੇ ਬੱਚੇ ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ USA ਤੋਂ ਆਏ ਸਾਡੇ ਵੀਰ ਭਾਈ ਮੋਹਨ ਸਿੰਘ ਜੀ, ਜਿਨ੍ਹਾਂ ਦੇ ਜਥੇ ਨੂੰ ਬੇਨਤੀ ਹੈ ਕਿ ਸੰਗਤਾਂ ਨੂੰ ਅੱਧੇ ਘੰਟੇ ਵਾਸਤੇ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਵਿਸ਼ੇਸ਼ ਤੌਰ ਤੇ ਗੁਰੂ ਪਾਤਸ਼ਾਹ ਜੀ ਦਾ ਪਵਿੱਤਰ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਸਾਡੇ ਵੀਰ ਪਹੁੰਚੇ ਹਨ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਗੁਰਮਤਿ ਸਿੰਘ ਜੀ ਦੁਆਰਾ ਸੰਗਤਾਂ ਨੂੰ ਨਿਹਾਲ ਕਰਦੇ ਰਹਿਣ। ਸੋ ਸਾਧ ਸੰਗਤ ਜੀ, ਬੇਨਤੀ ਹੈ ਕਿ ਕੁਝ ਸਮੇਂ ਨੂੰ ਸ੍ਰੀ ਦਰਬਾਰ ਸਾਹਿਬ ਤੋਂ ਜੋ ਹਜ਼ੂਰੀ ਰਾਗੀ ਪਹੁੰਚੇ ਹਨ ਭਾਈ ਬਲਵਿੰਦਰ ਸਿੰਘ ਜੀ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਸੋ ਬੇਨਤੀ ਹੈ ਸੰਗਤਾਂ ਦੇ ਚਰਨਾਂ ਵਿਖੇ ਕਿ ਵੱਧ ਤੋਂ ਵੱਧ ਸੰਗਤਾਂ ਜਿਸ ਤਰ੍ਹਾਂ ਆਪ ਸਜੇ ਹੋ, ਕਿਰਪਾ ਕਰਕੇ ਮਨ ਬਿਰਤੀਆਂ ਇਕਾਗਰ ਕਰ ਕਿਸੇ ਤਰ੍ਹਾਂ ਹੀ ਗੁਰੂ ਮਹਾਰਾਜ ਦੀ ਪਿੱਤਰ ਬਾਣੀ ਦੁਆਰਾ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ। ਧੰਨ ਗੁਰੂ ਨਾਨਕ
ਪ੍ਰਸਾਦ ਗੁਰ ਪ੍ਰਸਾਦ ਗੁਰ ਪ੍ਰਸਾਦ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਸੱਚ ਹੈ ਵੀ ਸੱਚ ਨਾਨਕ ਹੋਸੀ ਸੱਚ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਸੱਚ ਹੈ ਵੀ ਸੱਚ ਨਾਨਕ ਹੋਸੀ ਸੱਚ ਸਤ ਪੁਰਖ ਜਿਨ ਜਾਣਿਆ ਸਤ ਪੁਰਖ ਜਿਨ ਜਾਣਿਆ ਸਤ ਪੁਰਖ ਜਿਨ ਜਾਣਿਆ ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ ਸਤਿਗੁਰ ਤਿਸ ਕਾ ਨਾਮ ਸਤਿਗੁਰ ਤਿਸ
सा
ਦਾਤਾਰ ਪ੍ਰਭ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ ਗੁਰੂ ਨਾਨਕ ਜਗ ਮਾਹਿ ਪਠਾਇਆ ਚਰਨ ਧੋਏ ਰਾਤ ਕਰ ਚਰਨ ਧੋਏ ਰਾਤ ਕਰ ਚਰਨਾਮ੍ਰਿਤ ਸਿੱਖਾਂ ਪਿਲਾਇਆ ਚਰਨਾਮ੍ਰਿਤ ਸਿੱਖਾਂ ਪਿਲਾਇਆ ਪਾਰ ਬ੍ਰਹਮ ਪੂਰਨ ਬ੍ਰਹਮ ਕਲ ਯੁਗ ਅੰਦਰ ਇੱਕ ਦਿਖਾਇਆ ਚਾਰੇ ਪੈਰ ਧਰਮ ਦੇ ਚਾਰ ਵਰਣ ਇੱਕ ਵਰਣ ਕਰਾਇਆ ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜਗ ਵਰਤਾਇਆ ਉਲਟਾ ਖੇਲ ਫਿਰੰਦਾ ਪੈਰਾਂ ਉੱਪਰ ਸੀਸ ਨਿਵਾਇਆ ਕਲ ਯੁਗ ਬਾਬੇ ਤਾਰਿਆ ਕਲ ਯੁਗ ਬਾਬੇ ਤਾਰਿਆ ਕਲ ਯੁਗ ਬਾਬੇ ਤਾਰਿਆ ਕਲ ਯੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ ਸਤਨਾਮ ਪੜ ਮੰਤਰ ਸੁਣਾਇਆ ਕਲ ਸਤਨਾਮ ਪੜ
ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਵਧਾਈਆਂ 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 ਵਧਾਈਆਂ
ਸਤਿਗੁਰ ਦੇਸ ਕਾ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਸਤਿਪੁਰਖ ਜਿਨ ਜਾਣਿਆ, ਸਤਿਪੁਰਖ ਜਿਨ ਜਾਣਿਆ, ਸਤਿਪੁਰਖ ਜਿਨ ਜਾਣਿਆ, ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਤਿਸ ਕੈ ਸੰਗ ਸਿੱਖ ਉਤਰੈ, ਤਿਸ ਕੈ ਸੰਗ ਸਿੱਖ ਉਤਰੈ, ਤਿਸ ਕੈ ਸੰਗ ਸਿੱਖ ਉਤਰੈ, ਤਿਸ ਕੈ ਸੰਗ ਸਿੱਖ ਉਤਰੈ। ਨਾਨਕ ਹਰ ਗੁਣ ਗਾਵੋ, ਨਾਨਕ ਹਰਿ ਗੁਣ ਗਾਵੋ, ਸਤਿਗੁਰ ਤਿਸ ਕਾ ਸਤਿਗੁਰ ਤਿਸ ਕਾ ਆਦ ਸਤ ਜੁਗਾਦ ਸਤ ਹੈ ਪੀ ਸਤ ਨਾਨਕ ਹੋਸੀ ਪੀ ਸਚ, ਆਦ ਸਚ ਜੁਗਾਦ ਸਚ ਹੈ ਪੀ ਸਚ, ਨਾਨਕ ਹੋਸੀ ਪੀ ਸਚ ਹੈ ਪੀ ਸਚ, ਨਾਨਕ ਹੋਸੀ ਪੀ ਸਚ ਹੈ ਪੀ ਸਚ, ਨਾਨਕ ਹੋਸੀ ਸਚ। ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ, ਸਤਿਗੁਰ ਤਿਸ ਕਾ ਨਾਮ। ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਭਾਈ ਮੋਹਨ ਸਿੰਘ ਜੀ, ਜੋ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਵਿਸ਼ੇਸ਼ ਤੌਰ ਤੇ USA ਤੋਂ ਗੁਰੂ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਨਨਕਾਣਾ ਸਾਹਿਬ ਪਹੁੰਚੇ ਹਨ। ਬਹੁਤ ਹੀ ਰਸਪਿੰਨੀ ਆਵਾਜ਼ ਦੇ ਵਿੱਚ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰ ਰਹੇ ਸਨ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਤੇ ਇਹਨਾਂ ਨੂੰ ਚੜ੍ਹਦੀ ਕਲਾ ਜੀਵਨ ਬਖਸ਼ਿਸ਼ ਕਰਨ। ਸੋ ਹੁਣ ਮੈਂ ਬੇਨਤੀ ਕਰਾਂਗਾ ਗੁਰਦੁਆਰਾ ਭਾਈ ਜੋਗਾ ਸਿੰਘ ਦੇ ਹਜ਼ੂਰੀ ਰਾਗੀ ਭਾਈ ਗੁਰਵਿੰਦਰ ਸਿੰਘ ਜੀ 10 ਮਿੰਟਾਂ ਵਾਸਤੇ ਇੱਕ ਸ਼ਬਦ ਦੁਆਰਾ ਹਾਜ਼ਰੀ ਭਰਨਗੇ। ਬੇਨਤੀ ਹੈ ਸਮੂਹ ਜਥਿਆਂ ਨੂੰ ਕਿ 10 ਮਿੰਟ 15 ਮਿੰਟ ਕਿਸੇ ਰਾਗੀ ਵਾਸਤੇ ਕੋਈ ਜ਼ਿਆਦਾ ਸਮਾਂ ਨਹੀਂ ਹੁੰਦਾ, ਲੇਕਿਨ ਸਾਰਿਆਂ ਦੀ ਸ਼ਰਧਾ ਭਾਵਨਾ ਜਿੰਨੇ ਵੀ ਸਿੰਧ ਤੋਂ, ਪਿਸ਼ਾਵਰ ਤੋਂ, ਪੰਜਾ ਸਾਹਿਬ ਤੋਂ, ਨਨਕਾਣਾ ਸਾਹਿਬ ਤੋਂ, ਹੋਰ ਵੱਖ-ਵੱਖ ਇਲਾਕਿਆਂ ਤੋਂ ਜਿਹੜੇ ਰਾਗੀ ਸਿੰਘ ਸਿੰਘਣੀਆਂ ਵੀਰ ਸਾਡੇ ਆਏ ਹਨ, ਸਾਰਿਆਂ ਦੀ ਮਨ ਦੀ ਭਾਵਨਾ ਕਿ ਕੁਛ ਨਾ ਕੁਛ ਸਮਾਂ ਤੇ ਇਹਨਾਂ ਨੂੰ ਮਿਲੇ ਤਾਂ ਉਹ ਇੱਥੇ ਆ ਕੇ ਹਾਜ਼ਰੀ ਭਰਨ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨੂੰ ਗੁਰੂ ਘਰ ਦੇ ਵਿੱਚ ਸ਼ਬਦ ਕੀਰਤਨ ਦੁਆਰਾ ਸਮਾਂ ਦਿੱਤਾ ਜਾਵੇ। ਸੋ 10 ਮਿੰਟਾਂ ਵਾਸਤੇ ਭਾਈ ਗੁਰਵਿੰਦਰ ਸਿੰਘ ਜੀ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਜਗ ਮਾਹਿ ਪਟਾ ਮਨ ਕਮੀ ਕਮ ਤਰੀ ਤੂੰ ਦਰਿਆ ਖੁਦਾਇਆ ਤੂੰ ਦਰਿਆ ਤੂੰ ਦਰਿਆ ਤੂੰ ਦਰਿਆ अवर जहर चीज न पाया ਗੁਰੂ ਨਾਨਕ ਜਗ ਮਾਹਿ ਪਟਾਇਆ ਗੁਰੂ ਨਾਨਕ ਜਗ ਮਾਹਿ ਪਟਾਇਆ ਸੁਣੀ ਪੁਕਾਰ ਦਾਤਾਰ ਤਬ ਸੁਣੀ ਪੁਕਾਰ ਦਾਤਾਰ ਤਬ ਗੁਰੂ ਨਾਨਕ ਜਗ ਮਾਹਿ ਪਟਾਇਆ ਗੁਰੂ ਨਾਨਕ ਜਗ ਮਾਹਿ ਪਟਾਇਆ ਚਰਨ ਧੋਏ ਰਹਿਰਾਸ ਕਰ ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਸਿਖਾ ਗੁਰੂ ਨਾਨਕ ਜਗ ਮਾਹਿ ਪਟਾਇਆ
पार ब्रह्म पूरन ब्रह्म पार ब्रह्म पूरन ब्रह्म पार ब्रह्म पूरन ब्रह्म कल जुग अंदर एक दिखाया कल जुग अंदर एक दिखाया सुनी पुकार दातार सुनी पुकार दातार गुरु नानक जग माहे पठाया गुरु नानक जग माहे पठाया चार तरम दे चारि पैर तरम दे चार तरम दे चार एक वरन कराया चार एक वरन कराया सुनी पुकार दातार सुनी पुकार दातार गुरु नानक जग माहे पठाया गुरु नानक जग माहे पठाया राणा रंग बराबरी राणा रंग बराबरी राणा रंग बराबरी पैरी पावना जग वरताया पैरी पावना
ਜਗ ਮਾਹੀ ਪਟਾਏ ਸੁਣੀ ਪੁਕਾਰ ਦਾਤਾਰ ਕਰ ਸੁਣੀ ਪੁਕਾਰ ਦਾਤਾਰ ਕਰ ਗੁਰੂ ਨਾਨਕ ਜਗ ਮਾਹੀ ਪਟਾਏ ਗੁਰੂ ਨਾਨਕ ਜਗ ਮਾਹੀ ਪਟਾਏ ਗੁਰੂ ਨਾਨਕ ਜਗ ਮਾਹੀ ਪਟਾਏ ਗੁਰੂ ਨਾਨਕ ਜਗ ਮਾਹੀ ਪਟਾਏ। ਬਹੁਤ ਹੀ ਧੰਨਵਾਦ ਸਾਰੀ ਸੰਗਤ ਦਾ ਤੇ ਪ੍ਰਬੰਧਕ ਜਨਾਂ ਦਾ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ। ਬਹੁਤ ਹੀ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ ਤੇਜਿੰਦਰ ਕੌਰ ਜੌਹਲ ਯੂਨੀਵਰਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਨੀਵਰਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਨੀਵਰਸਿਟੀ, ਮਹਿੰਦਰ ਸਿੰਘ ਹਰਜੀਤ ਕੌਰ ਜੱਜ ਯੂਨੀਵਰਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਨੀਵਰਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਨੀਵਰਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ, ਗੁਰਸ਼ਰਨ ਕੌਰ ਗੋਸਲ, ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਗੁਰਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਬੀਬੀ ਤਰਨਜੀਤ ਕੌਰ ਜੀ ਗੁਰਦੁਆਰਾ ਡੇਰਾ ਸਾਹਿਬ ਤੋਂ 10 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇੱਕ ਸ਼ਬਦ ਦੁਆਰਾ ਨਿਹਾਲ ਕਰਨਗੇ। ਸੋ ਮੈਂ ਧੰਨਵਾਦ ਕਰਦਾ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਪਹੁੰਚੇ ਹਨ, ਉਹ ਵੀ ਸਟੇਜ 'ਤੇ ਸਜੇ ਹਨ। ਉਹ ਵੀ ਕੁਝ ਸਮੇਂ ਤੱਕ ਆਪ ਸੰਗਤਾਂ ਦੇ ਸਨਮੁਖ ਹੋਣਗੇ। ਸੋ ਬੇਨਤੀ ਹੈ ਬੀਬੀ ਤਰਨਜੀਤ ਕੌਰ ਜੀ ਨੂੰ 10 ਮਿੰਟਾਂ ਵਾਸਤੇ ਇੱਕ ਸ਼ਬਦ ਦੁਆਰਾ ਆਪ ਸੰਗਤਾਂ ਨੂੰ ਨਿਹਾਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇ ਵੱਲੋਂ ਅਤੇ ਸਮੂਹ ਪਰਿਵਾਰ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖਾਂ ਤੇ ਕਰੋੜਾਂ ਵਾਰ ਵਧਾਈ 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 ਹੋਵੇ। ਬੋਲੇ ਸੋ ਨਿਹਾਲ। मेरे माधो जी सतसंगत मिले सो तरिया। मेरे माधो जी सतसंगत मिले सो तरिया। गुर प्रसाद परम पद पाया।
जन्म पिता लोक सूत बनता जन्म पिता लोक सूत बनता कोई न किसकी दरिया सिर सिर रिझ समाए ठाकुर सिर सिर रिझ समाए ठाकुर ताका रिझ आगे कर दरिया मेरे माधो जी सतसंगत मिले सो दरिया मेरे माधो जी सतसंगत मिले सो दरिया उड़े उड़े आवे से कोसा उड़े उड़े आवे से कोसा तिस पाछे बजरे चरिया तीन कावड़ लावे कावड़ चुगावे तीन कावड़ लावे कावड़ चुगावे मन में सिमरन करिया मेरे माधो जी सतसंगत मिले सो दरिया मेरे माधो जी सतसंगत मिले सो दरिया सब निदान दस अष्ट सिद्धान सब निदान दस अष्ट सिद्धान ठाकुर कर तर धरिया जन नानक बल बल सत बल जाए जन नानक बल बल सत बल जाए तेरा अंत न पारा वरिया मेरे माधो जी सतसंगत मिले सो दरिया मेरे माधो जी सतसंगत मिले सो दरिया गुर प्रसाद परम पद पाया गुर प्रसाद परम पद पाया सुख काष्ट हरिया मेरे माधो जी सतसंगत मिले सो दरिया मेरे माधो जी सतसंगत मिले सो दरिया मेरे माधो जी सतसंगत मिले सो दरिया सतगुरु होए दयालता सरदा पूरिए सतगुरु होए दयालता सरदा पूरिए सतगुरु होए दयालता कबू चूरिए सतगुरु होए दयालता कबू चूरिए सतगुरु होए दयालता
सतगुर होए दयाल का हर रंग माणिए सतगुर होए दयाल का सरदा पूरिए सतगुर होए दयाल का सरदा पूरिए सतगुर होए दयाल का जम का डर गया सतगुर होए दयाल का जम का डर गया सतगुर होए दयाल का सदी सुख देहा सतगुर होए दयाल का सदी सुख देहा सतगुर होए दयाल का सरदा पूरिए सतगुर होए दयाल का सरदा पूरिए सतगुर होए दयाल का नानक पाइए सतगुर होए दयाल का नानक पाइए सतगुर होए दयाल का सच समाइए सतगुर होए दयाल का सच समाइए सतगुर होए दयाल का सरदा पूरिए सतगुर होए दयाल का सरदा पूरिए सतगुर होए दयाल ना कबो चूरिए सतगुर होए दयाल ना कबो चूरिए सतगुर होए दयाल का सरदा पूरिए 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬੀਬੀ ਤਰਨਜੀਤ ਕੌਰ ਜੀ ਇਹਨਾਂ ਦੇ ਜੱਥੇ ਦਾ। ਗੁਰੂ ਪਾਤਸ਼ਾਹ ਕਿਰਪਾ ਕਰਨ ਇਸੇ ਤਰ੍ਹਾਂ ਹੀ ਗੁਰਮਤਿ ਸਿੰਘ ਜੀ ਦੁਆਰਾ ਸੰਗਤਾਂ ਦੀ ਸੇਵਾ ਕਰਦੇ ਰਹਿਣ। ਸੋ ਬੇਨਤੀ ਕਰਾਂਗਾ ਬੀਬੀ ਗੁਲਿੰਦਰ ਕੌਰ ਜੀ ਨਨਕਾਣਾ ਸਾਹਿਬ ਤੋਂ ਹਜ਼ੂਰੀ ਰਾਗੀ ਜੱਥਾ ਅਤੇ ਬੀਬੀ ਕੁਲਜੀਤ ਕੌਰ ਜੀ ਨੂੰ ਇਸ ਸਟੇਜ ਤੇ ਸ਼ਾਇਦ ਕਿਰਪਾਲਤਾ ਕਰਨ। ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਇਹਨਾਂ ਤੋਂ ਉਪਰੰਤ ਸਤਿਕਾਰਯੋਗ ਭਾਈ ਬਲਵਿੰਦਰ ਸਿੰਘ ਜੀ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਪਹੁੰਚੇ ਹਨ, ਉਹ ਆਪ ਸੰਗਤਾਂ ਦੇ ਸਾਹਮਣੇ ਹਾਜ਼ਰੀ ਭਰਨਗੇ। ਸੰਗਤਾਂ ਨੂੰ ਬੇਨਤੀ ਹੈ ਇਸੇ ਤਰ੍ਹਾਂ ਪਿਆਰ ਸਤਿਕਾਰ ਨਾਲ ਸਜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। तू है बाहू तेरी रजा, तेरी रजा, तेरी रजा। तू है बाहू तेरी रजा, तेरी रजा, तेरी रजा। तू है बाहू तेरी रजा, तेरी रजा, तेरी रजा। जो किच कर है सोई पर होएगा, जो किच कर है सोई पर होएगा। अमर न करना जाए, अमर न करना जाए। तू है बाहू तेरी रजा, तेरी रजा, तेरी रजा। तू है बाहू तेरी रजा, तेरी रजा, तेरी रजा। आवत की नराखिया, जावत क्यों राखिया जाए। आवत की नराखिया, जावत क्यों राखिया जाए। जिससे हो आसुई पर जान, जासी नहीं समाए। जो किच कर है सोई पर होएगा, जो किच कर है सोई पर होएगा। अमर न करना जाए, अमर न करना जाए। तू है बाहू तेरी रजा, तेरी रजा, तेरी रजा। तू है बाहू तेरी रजा, तेरी रजा, तेरी रजा। जैसे हर की माला टिंड लगत है, एक सपने और तेरा फरियाद है। जैसे हर की माला टिंड लगत है, एक सकनी और फिर फरियाद है। ऐसो ही
जिसकी आसात से ही को सौंप के ए हो रहे निर्वाण। जिसकी आसात से ही को सौंप के ए हो रहे निर्वाण। जिससे हो बासोई कर मानिया नानक गिरी ओ दासी परवान। जो किछ कर है सोई पर होगा, जो किछ कर है सोई पर होगा। अवर न करना जाए, अवर न करना जाए। तू है बाहों तेरी रज़ा, तेरी रज़ा, तेरी रज़ा। तू है बाहों तेरी रज़ा, तेरी रज़ा, तेरी रज़ा। जो किछ कर है सोई पर होगा, जो किछ कर है सोई पर होगा। अवर न करना जाए, अवर न करना जाए। तू है बाहों तेरी रज़ा, तेरी रज़ा, तेरी रज़ा। तू है बाहों तेरी रज़ा, तेरी रज़ा, तेरी रज़ा, तेरी रज़ा, तेरी रज़ा, तेरी रज़ा, तेरी रज़ा। तू है वो तेरी रज़ा, तेरी रज़ा, तेरी रज़ा। तू है वो तेरी रज़ा, तेरी रज़ा, तेरी रज़ा, तेरी रज़ा, तेरी रज़ा। वाहिगुरू जी का खालसा, वाहिगुरू जी की फतेह। वाहिगुरू जी का खालसा, वाहिगुरू जी की फतेह। गुरु रूप प्यारी साजनी बाजी साध संगत जीओ, ਇਹ ਸਨ ਬੀਬੀ ਗੁਲਿੰਦਰ ਕੌਰ ਸ੍ਰੀ ਨਨਕਾਣਾ ਸਾਹਿਬ ਤੋਂ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ਾਂ ਕਿ ਆਪਾਂ ਸਾਰੇ ਇੱਕ ਐਸੇ ਪਾਵਨ ਪਵਿੱਤਰ ਅਸਥਾਨ ਤੇ ਸੁਸ਼ੋਭਿਤ ਹਾਂ ਕਿ ਜਿੱਥੇ ਸਿੱਖ ਪੰਥ ਦੇ ਪਹਿਲੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਵਤਾਰ ਧਾਰਿਆ। ਅਤੇ ਅੱਜ ਅਸੀਂ ਦੇਸ਼ਾਂ ਵਿਦੇਸ਼ਾਂ ਤੋਂ ਸਮੁੱਚੀਆਂ ਸੰਗਤਾਂ ਇਸ ਪਾਵਨ ਪਵਿੱਤਰ ਦਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਹਮੇਸ਼ਾ ਸਵਾਲ ਕੀਤਾ ਜਾਂਦਾ ਹੈ ਕਿ ਆਪਾਂ ਜਿੰਨੇ ਵੀ ਸੰਸਾਰ ਹਾਂ ਇਹ ਅਕਾਲ ਪੁਰਖ ਦੇ ਬੱਚੇ ਹਾਂ। ਔਰ ਜਦੋਂ ਅਕਾਲ ਪੁਰਖ ਦੇ ਬੱਚੇ ਹੋਣ ਔਰ ਇਹਨੂੰ ਕੰਪੇਅਰ ਕੀਤਾ ਜਾਵੇ ਆਪਣੇ ਮਾਤਾ ਪਿਤਾ ਨੂੰ, ਤਾਂ ਉਸ ਵੇਲੇ ਮਾਤਾ ਪਿਤਾ ਦਾ ਵੀ ਕੋਈ ਨਾ ਕੋਈ ਬੱਚਾ ਬਹੁਤ ਚਹੀਤਾ ਹੁੰਦਾ ਹੈ ਤੇ ਕਿਸ ਨੂੰ ਘੱਟ ਪਿਆਰ ਵੀ ਹੁੰਦਾ ਹੈ। ਇਸੇ ਤਰ੍ਹਾਂ ਜਦੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਅਸਥਾਨ ਤੇ ਪਹੁੰਚ ਵੀ ਜਾਂਦੇ ਹਾਂ, ਸਾਡੀ ਅਰਦਾਸ ਵੀ ਪ੍ਰਵਾਨ ਹੋ ਜਾਂਦੀ ਹੈ, ਪਰ ਫਿਰ ਵੀ ਆਪਾਂ ਸ਼ਾਇਦ ਗੁਰੂ ਘਰ ਦੇ ਵਿੱਚ ਆ ਕੇ ਵੀ ਆਪਣੀ ਹਾਜ਼ਰੀ ਪ੍ਰਵਾਨ ਨਹੀਂ ਕਰਾ ਸਕਦੇ। ਜਿਸ ਵੇਲੇ ਬਹੁਤ ਸਾਰੀਆਂ ਸੰਗਤਾਂ ਨੂੰ ਤੁਸੀਂ ਦੇਖਿਆ ਹੋਇਆ
ਕਿ ਬਾਹਰ ਫਿਰ ਰਹੇ ਹਨ, ਬਹੁਤ ਸਾਰੀਆਂ ਸੰਗਤਾਂ ਲੰਗਰਾਂ ਦੇ ਵਿੱਚ ਹਨ, ਬਹੁਤ ਸਾਰੀਆਂ ਸੰਗਤਾਂ ਆਪਣੇ ਕਮਰਿਆਂ ਦੇ ਵਿੱਚ ਹਨ। ਪਰ ਮਾਫ ਕਰਨਾ ਪਿਆਰੀ ਸਾਧ ਸੰਗਤ ਜੀ, ਸਮਾਂ ਕੁਝ ਬਹੁਤ ਜ਼ਿਆਦਾ ਨਹੀਂ ਹੈ। ਜਸਟ 26 ਕੁ ਘੰਟੇ ਤੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਹੋਣਾ ਹੈ ਔਰ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਇੱਥੋਂ ਅਰਦਾਸਾਂ ਕਰਕੇ ਆਪਣੇ ਘਰਾਂ ਨੂੰ ਤੁਰ ਜਾਣਾ। ਸੋ ਮੇਰੀ ਬੇਨਤੀ ਹੈ ਕਿ ਜੇ ਸਤਿਗੁਰਾਂ ਦੇ ਚਰਨਾਂ 'ਚ ਆਏ ਆ ਤੇ ਆਓ ਆਪਣੀ ਹਾਜ਼ਰੀ ਸਾਹਿਬਾਂ ਦੇ ਦਰ ਤੇ ਜ਼ਰੂਰ ਪ੍ਰਵਾਨ ਕਰਨ ਦੀ ਕੋਸ਼ਿਸ਼ ਕਰੀਏ। ਇੱਕ ਮਨ ਇੱਕ ਚਿੱਤ ਹੋ ਕੇ ਗੁਰਬਾਣੀ ਨਾਲ ਆਪਣੇ ਮਨਾਂ ਨੂੰ ਇਕਾਗਰ ਕਰੀਏ ਅਤੇ ਉਸ ਗੁਰਬਾਣੀ ਰਾਹੀਂ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਸਤਿਗੁਰਾਂ ਦੇ ਚਰਨਾਂ 'ਚ ਬੈਠੇ ਹੋਇਆ ਬਹੁਤ ਸਾਰੀ ਬੀਬੀਆਂ ਦੇ ਸਿਰ ਹਲੇ ਵੀ ਨਹੀਂ ਕੱਜੇ ਔਰ ਸਾਡੇ ਸਿਰਾਂ ਤੇ ਦੁਪੱਟਾ ਨਹੀਂ ਹੈ। ਕਦੀ ਸੋਚਿਆ ਹੋਇਆ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਕਿੰਨੇ ਕੁ ਖਫਾ ਹੋ ਜਾਣਗੇ ਕਿ ਮੇਰੇ ਦਰ ਤੇ ਮੇਰੀਆਂ ਬੱਚੀਆਂ ਮੇਰੇ ਕੋਲ ਔਰ ਨੰਗੇ ਸਿਰ ਬੈਠੀਆਂ ਹੋਣ, ਨੰਗੇ ਸਿਰ ਟੁਰਦੀਆਂ ਫਿਰਦੀਆਂ ਹੋਣ ਤੇ ਸ਼ਾਇਦ ਮੇਰਾ ਬਾਪੂ ਮੇਰੇ ਤੋਂ ਨਾਰਾਜ਼ ਨਾ ਹੋ ਜਾਏ। ਸੋ ਹੁਣ ਮੈਂ ਬੇਨਤੀ ਕਰਾਂਗਾ ਬੀਬੀ ਕੁਲਜੀਤ ਕੌਰ ਉਹਨਾਂ ਨੂੰ ਕਿ ਕੇਵਲ 10 ਮਿੰਟਾਂ ਰਾਹੀਂ ਸੰਗਤਾਂ ਨੂੰ ਗੁਰਬਾਣੀ ਨਾਲ ਨਿਹਾਲ ਕਰਨ। ਇਸ ਤੋਂ ਉਪਰੰਤ ਬਹੁਤ ਹੀ ਮਾਣਯੋਗ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਅਤੇ ਤਿਨਾਂ ਦਾ ਹਜ਼ੂਰੀ ਰਾਗੀ ਜੱਥਾ ਸ੍ਰੀ ਦਰਬਾਰ ਸਾਹਿਬ ਤੋਂ ਜੋ ਕਿ ਖਾਸ ਤੌਰ ਤੇ ਇੱਥੇ ਪਹੁੰਚੇ ਹਨ, ਉਹਨਾਂ ਨੇ ਵੀ ਕੀਰਤਨ ਕਰਨਾ ਹੈ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ ਕਿ ਬਹੁਤ ਹੀ ਪਿਆਰ ਨਾਲ ਇਸੇ ਤਰ੍ਹਾਂ ਇਕਾਗਰ ਹੋਣ ਔਰ ਜਿੱਥੇ ਕਿਤੇ ਮੇਰੀ ਆਵਾਜ਼ ਪਹੁੰਚਦੀ ਹੈ ਆਪ ਸਾਰਿਆਂ ਨੇ ਦੀਵਾਨ ਦੇ ਵਿੱਚ ਜ਼ਰੂਰ ਹਾਜ਼ਰੀ ਭਰਨੀ ਹੈ। ਬੀਬੀ ਕੁਲਜੀਤ ਕੌਰ ਜੀ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ ਤੇਜਿੰਦਰ ਕੌਰ ਜੌਹਲ ਯੂਨੀਵਰਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਨੀਵਰਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਨੀਵਰਸਿਟੀ, ਮਹਿੰਦਰ ਸਿੰਘ ਹਰਜੀਤ ਕੌਰ ਜੱਜ ਯੂਨੀਵਰਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਨੀਵਰਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਨੀਵਰਸਿਟੀ, ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ, ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ, ਗੁਰਸ਼ਰਨ ਕੌਰ ਗੋਸਲ, ਗੁਰਮੇਜ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਤਿਕਾਰਯੋਗ ਬਾਬਾ ਹਰਜੀਤ ਸਿੰਘ ਤੈਨਾਂ ਦੇ ਰਾਗੀ ਜਥੇ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਪੰਡਾਲ ਦੇ ਵਿੱਚ ਪਹੁੰਚੇ ਹਨ ਸਤਿਕਾਰਯੋਗ ਮੈਂਬਰ ਪੰਜਾਬ ਅਸੈਂਬਲੀ ਸਰਦਾਰ ਮਹਿੰਦਰਪਾਲ ਸਿੰਘ ਜੀ, ਇਹਨਾਂ ਤੋਂ ਇਲਾਵਾ ਸਮੂਹ ਪਾਕਿਸਤਾਨ ਸਿੱਖ ਗੁਰਦੁਆਰਾ ਕਮੇਟੀ ਦੇ ਜੋ ਮੈਂਬਰਾਨ ਪ੍ਰਧਾਨ ਸਾਹਿਬ, ਸਾਰਿਆਂ ਨੂੰ ਸ੍ਰੀ ਨਨਕਾਣਾ ਸਾਹਿਬ ਆਉਣ 'ਤੇ ਜੀ ਆਇਆਂ ਨੂੰ ਆਖਦੇ ਹਾਂ। ਸੋ ਬੇਨਤੀ ਕਰਾਂਗਾ ਹੁਣ ਮੈਂ ਸਰਦਾਰ ਹਰਿੰਦਰ ਸਿੰਘ ਜੀ ਤੇ ਇਹਨਾਂ ਦੇ ਜਥੇ ਨੂੰ ਕੇਵਲ 15 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨ ਜੀ। ਸਰਦਾਰ ਹਰਿੰਦਰ ਸਿੰਘ ਹਜ਼ੂਰੀ ਰਾਗੀ ਜੱਥਾ ਗੁਰਦੁਆਰਾ ਭਾਈ ਜੋਗਾ ਸਿੰਘ ਪੇਸ਼ਾਵਰ ਨੂੰ ਬੇਨਤੀ ਹੈ 15 ਮਿੰਟਾਂ ਵਾਸਤੇ ਇਲਾਹੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇਹਨਾਂ ਤੋਂ ਉਪਰੰਤ ਬੇਨਤੀ ਕਰਾਂਗਾ ਡਾਕਟਰ ਸਾਗਰਜੀਤ ਸਿੰਘ ਜੀ, ਉਹ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
वाहिगुरु जी का खालसा वाहिगुरु जी की फतेह। वाहिगुरु वाहिगुरु गुरु साहिब जी। वाहिगुरु गुरु कलता
ਤਾਰਨ ਗੁਰ ਨਾਨਕ ਆਇਆ ਕਲ ਤਾਰਨ ਗੁਰ ਨਾਨਕ ਆਇਆ ਕਲ ਤਾਰਨ ਗੁਰ ਨਾਨਕ ਆਇਆ ਕਲ ਤਾਰਨ ਗੁਰ ਨਾਨਕ ਆਇਆ ਸੁਣੀ ਪੁਕਾਰ ਦਾਤਾਰ ਪ੍ਰਭ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੀ ਪਟਾਇਆ ਗੁਰੂ ਨਾਨਕ ਜਗ ਮਾਹੀ ਪਟਾਇਆ ਗੁਰੂ ਨਾਨਕ ਜਗ ਮਾਹੀ ਪਟਾਇਆ ਚਰਨ ਤੋਈ ਰਹਿਰਾਸ ਕਰ ਚਰਨ ਤੋਈ ਰਹਿਰਾਸ ਕਰ ਚਰਨਾਮ੍ਰਿਤ ਸਿਕਾ ਪਿਲਾਇਆ ਚਰਨਾਮ੍ਰਿਤ ਸਿਕਾ ਪਿਲਾਇਆ ਕਲ ਤਾਰਨ ਗੁਰ ਨਾਨਕ ਆਇਆ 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 ਪਾਰ ਬ੍ਰਹਮ ਬ੍ਰਹਮ ਕਲ ਜੁਗ ਪਾਰ ਬ੍ਰਹਮ ਪੂਰਨ ਬ੍ਰਹਮ ਕਲ ਜੁਗ ਅੰਦਰ ਇੱਕ ਦਿਖਾਇਆ ਕਲ ਜੁਗ ਅੰਦਰ ਇੱਕ ਦਿਖਾਇਆ ਚਾਰੇ ਪੀਰ ਧਰਮ ਦੀ ਚਾਰੇ ਪੀਰ ਧਰਮ ਦੀ ਚਾਰ ਵਰਨ ਇੱਕ ਵਰਨ ਕਰਾਇਆ ਚਾਰ ਵਰਨ ਇੱਕ ਵਰਨ ਕਰਾਇਆ ਕਲ ਤਾਰਨ ਗੁਰ ਨਾਨਕ ਆਇਆ ਕਲ ਤਾਰਨ ਗੁਰ ਨਾਨਕ ਆਇਆ ਕਲ ਤਾਰਨ
ਰਾਣਾ ਰੰਗ ਬਰਾਬਰੀ ਰਾਣਾ ਰੰਗ ਬਰਾਬਰੀ ਪੈਰੀ ਪਵੜਾ ਜਗ ਵਰਤਾਇਆ ਪੈਰੀ ਪਵੜਾ ਜਗ ਵਰਤਾਇਆ ਪੈਰੀ ਪਵੜਾ ਜਗ ਵਰਤਾਇਆ ਉਲਟਾ ਉਲਟਾ ਪਿਰਾਮ ਦਾ ਪੇਰਾ ਉੱਪਰ ਸੀਸ ਨਿਵਾਇਆ ਪੇਰਾ ਉੱਪਰ ਸੀਸ ਨਿਵਾਇਆ ਪੇਰਾ ਉੱਪਰ ਸੀਸ ਨਿਵਾਇਆ ਕਲ ਤਾਰਣ ਨਾਨਕ ਆਇਆ ਕਲ ਤਾਰਣ ਗੁਰ ਨਾਨਕ ਆਇਆ ਕਲ ਤਾਰਣ ਗੁਰ ਨਾਨਕ ਆਇਆ ਕਲ ਤਾਰਣ ਗੁਰ ਨਾਨਕ ਆਇਆ ਕਲ ਜੁਗ ਬਾਵੇ ਹਾਰਿਆ ਕਲ ਜੁਗ ਬਾਵੇ ਕਲ ਜੁਗ ਬਾਵੇ ਕਲ ਜੁਗ ਬਾਵੇ ਕਲ ਜੁਗ ਬਾਵੇ ਤਾਰਿਆ ਕਲ ਜੁਗ ਬਾਵੇ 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 ਤਾਰਿਆ ਸਚ ਨਾਮ ਪੜ ਮੰਤਰ ਸੁਣਾਇਆ ਕਲ ਨਾਨਕ ਕੀ ਪ੍ਰਭ ਬੇਨਤੀ ਨਾਨਕ ਕੀ ਪ੍ਰਭ ਬੇਨਤੀ ਨਾਨਕ ਕੀ ਪ੍ਰਭ ਬੇਨਤੀ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ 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 ਵਾਹਿਗੁਰੂ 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 ਫਿਰਤ ਫਿਰਤ ਪ੍ਰਭ ਆਇਆ ਪਰਿਆ ਕੋ ਸਰਨਾਈ ਫਿਰਤ ਫਿਰਤ ਪ੍ਰਭ ਆਇਆ ਪਰਿਆ ਕੋ ਸਰਨਾਈ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਈ
ਭਗਤੀ ਲਾਏ ਭਗਤੀ ਲਾਏ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਗੁਰਦੁਆਰਾ ਭਾਈ ਜੋਗਾ ਸਿੰਘ ਜੀ ਪਿਸ਼ਾਵਰ ਦੇ ਹਜ਼ੂਰੀ ਰਾਗੀ ਭਾਈ ਹਰਿੰਦਰ ਸਿੰਘ ਜੀ ਤੇ ਇਹਨਾਂ ਦੇ ਜਥੇ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਜਸਵੀਰ ਸਿੰਘ ਜੀ ਹਜ਼ੂਰ ਰਾਗੀ ਗੁਰਦੁਆਰਾ ਭਾਈ ਜੋਗਾ ਸਿੰਘ ਪਿਸ਼ਾਵਰ ਸਟੇਜ ਤੇ ਸਜਣ ਦੀ ਕਿਰਪਾਲਤਾ ਕਰਨ। 15 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਬਾਰ-ਬਾਰ ਬੇਨਤੀ ਹੋ ਰਹੀ ਹੈ ਕਿ ਸੰਗਤਾਂ ਦੀਵਾਨ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਬਹੁਤ ਥੋੜ੍ਹਾ ਸਮਾਂ ਸਾਡੇ ਕੋਲ, ਲਗਭਗ 12 ਵਜੇ ਸਮਾਪਤੀ ਦੀ ਅਰਦਾਸ ਹੋਣੀ ਹੈ। ਅਖੰਡ ਪਾਠ ਸਾਹਿਬ ਦੀ ਪਰੰਪਰਾ ਦੀ ਅਰਦਾਸ ਹੋਏਗੀ। ਸੋ ਜਿੰਨੀਆਂ ਵੀ ਸੰਗਤਾਂ ਬਾਹਰ ਫਿਰ ਰਹੀਆਂ ਹਨ, ਕਿਉਂਕਿ ਪੰਡਾਲ ਤੋਂ ਮਹਿਸੂਸ ਹੋ ਰਿਹਾ ਕਿ ਸੰਗਤਾਂ ਕਾਫੀ ਬਾਹਰ ਹਨ, ਜਿੱਥੇ ਤੱਕ ਆਵਾਜ਼ ਪਹੁੰਚ ਰਹੀ ਹੈ ਕਿਰਪਾ ਕਰਕੇ ਸੰਗਤਾਂ ਦੀਵਾਨ ਹਾਲ 'ਚ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਬੇਨਤੀ ਹੈ ਭਾਈ ਜਸਬੀਰ ਸਿੰਘ ਜੀ ਨੂੰ 15 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਸ੍ਰੀ ਵਾਹਿਗੁਰੂ ਤੁਧ ਆਗੇ अरदास हमारी जियो पिंड साब तेरा कहो नानक कहो नानक अब तेरी वडियाई कोई ना हो न जाने मेरा। अरदास करी प्रभु अपने आगे अरदास करी प्रभु अपने आगे सुन सुन जीवा तेरी बाणी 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 मेरे साहिब मेरे साहिब मेरे साहिब मेरे साहिब तू मेहमान निमानी
तू में मान निमानी, तू में मान निमानी, तू में मान निमानी। तुद चित आए महानंदा, जिस विसरे सो मर जाए, जिस विसरे सो मर जाए। दयाल होवे जिस ऊपर करते, सो तुझ सदा त्याई, सो तुझ सदा त्याई। अरदास करी तब अपने आगे, अरदास करी तब अपने आगे। सुन सुन जीवा तेरी वाणी, सुन सुन जीवा तेरी वाणी। मेरे साहिब, मेरे साहिब, मेरे साहिब, मेरे साहिब। तू में मान निमानी, तू में मान निमानी, तू में मान निमानी, तू में मान निमानी। चरण तूड़ तेरे जन की होवा, तेरे दर्शन को बन जाई, तेरे दर्शन को बन जाई। अमृत बचन हृदय और तारी, तो कृपा ते संग पाई, तो कृपा ते संग पाई। अंतर की गत तुझ पे सारी, तुझ जे वड अंबर ना कोई, तुझ जे वड अंबर ना कोई। जिसनो लाए लय सो लागे, भगत तुहारा सोई, भगत तुहारा सोई। अरदास करी तब अपने आगे, अरदास करी तब अपने आगे। सुन सुन जीवा तेरी वाणी, सुन सुन जीवा तेरी वाणी। मेरे साहिब, मेरे साहिब, मेरे साहिब, मेरे साहिब। तू में मान
कर जोड़ मागो एक दाना साहिब तूठे पावा। सास सास नानक आराधे आठ पहिरे गुण गावा। अरदास करी प्रभ अपने आगे अरदास करी प्रभ अपने आगे। सुन सुन जीवा तेरी वाणी सुन सुन जीवा तेरी वाणी। मेरे साहिब मेरे साहिब मेरे साहिब मेरे साहिब। तू में मान ने मानी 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 तू में मान ने मानी। ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਵਾਹਿਗੁਰੂ ਸ੍ਰੀ ਵਾਹਿਗੁਰੂ सिंह बुके मृगावली पन्नी जाए न तीर तलोआ। सिंह बुके मृगावली पन्नी जाए न तीर तलोआ। जिथे बाबा पीर तरे पूजा सन था बन सोआ। पूजा सन था बन सोआ पूजा सन था बन सोआ। सतगुरु नानक परगटया मिट्टी तुंद जग चालन होआ। जियो पर सूरज निकलिया तारे छपे अंधेर पलोआ। तारे छपे अंधेर पलोआ तारे छपे अंधेर पलोआ। सतगुरु नानक परगटया सब जगत दे नानक आदमती जी कोआ। नानक आदमती जी कोआ। सिद्धासन सब जगत दे नानक आदमती जी कोआ। सारे मती जी कोआ। कर कर अंदर धर्मसार होवे कीर्तन सदा सोआ। होवे सदा सोआ
दर धर्मसार होवे कीर्तन सदा विसोआ होवे कीर्तन सदा विसोआ सतगुरु नानक परगटया मिटी तुंद जग चारण सार जपो जियो पर सूरज निकलया सतगुरु नानक परगटया मिटी तुंद जग चारण होआ जियो पर सूरज निकलया तारे छपे अंधेर पलोआ तारे छपे अंधेर पलोआ तारे छपे अंधेर पलोआ बापी तारी चार चख नौखन पृथ्वी सचा दोआ नौखन पृथ्वी सचा दोआ बापी बापी तारी बाबे बाबे तारे बाबे तारे चार चक बाबे तारे बाबे तारे बापी तारी चार चक्र नौखड़ पृथ्वी सचा दोआ नौखड़ पृथ्वी सचा दोआ गुरमुख कल विच परगट होआ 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 मिट्टी तुंद जग छानन होआ मिट्टी तुंद जग छानन होआ सतगुरु नानक परगटया मिट्टी तुंद जग चानन होआ जियो पर सूरज निकलया तारे छपे अंधेर पलोआ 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 सतगुरु नानक परगटया मिट्टी तुंद जग छानन होआ जियो कर सूरज निकलया तारे छपे अंधेर पलोआ तारे छपे अंधेर पलोआ वाहिगुरु जी का खालसा वाहिगुरु जी की फतेह।
ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ। ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤੇਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਤਿਕਾਰਯੋਗ ਭਾਈ ਜਸਵੀਰ ਸਿੰਘ ਜੀ, ਹਜ਼ੂਰੀ ਰਾਗੀ ਗੁਰਦੁਆਰਾ ਭਾਈ ਜੋਗਾ ਸਿੰਘ ਪਿਸ਼ਾਵਰ, ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰ ਰਹੇ ਸਨ। ਬੇਨਤੀ ਕਰਾਂਗਾ ਗੁਰਦੁਆਰਾ ਜਨਮ ਅਸਥਾਨ ਨਨਕਾਣਾ ਸਾਹਿਬ ਦੇ ਹਜ਼ੂਰੀ ਰਾਗੀ ਬਾਬਾ ਜਗਜੀਤ ਸਿੰਘ ਜੀ ਨੂੰ ਸਟੇਜ 'ਤੇ ਸਜਣ ਦੀ ਕਿਰਪਾਲਤਾ ਕਰਨ। ਕੇਵਲ 15 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਉਪਰੰਤ ਬੇਨਤੀ ਕਰਾਂਗਾ ਭਾਈ ਰਿਦਕ ਕੁਮਾਰ ਜੀ ਕਰਮਪੁਰ ਤੋਂ ਆਏ ਹਨ, ਉਹ ਆਪ ਸੰਗਤਾਂ ਦੇ ਸਨਮੁਖ ਹੋਣਗੇ, ਹਾਜ਼ਰੀ ਭਰਨਗੇ। ਡੇਰਕੀ ਤੋਂ ਆਏ ਗੁਰਸਿੱਖ ਬੀਬੀ ਜੀਆ ਕੌਰ, ਤੇ ਇਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਸਟੇਜ 'ਤੇ ਬੁਲਾਉਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। तुद आगे अरदास हमारी, जियो पिंड सब तेरा, कहो नानक सब तेरी वड्याई, कोई नाम न जाने सबे काज सोहेलड़े थिए, गुरु नानक सतगुर तुठा, गुरु नानक सतगुर तुठा, सबे काज सोहेलड़े थिए, सबे काज सोहेलड़े थिए, सबे काज सबे काज सबे काज सोहेलड़े थिए, गुरु नानक सतगुर
ਸੁਵੰਨੀ ਫਣ ਰਤਨ ਜੜਾਵੀ, ਰਤਨ ਜੜਾਵੀ, ਤਰਨ ਸੁਵੰਨੀ ਫਣ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵਟਾ, ਹਰ ਪ੍ਰੇਮ ਪੁਰਖ ਮਨ ਵਟਾ, ਸਭੇ ਕਾਜ ਸੁਹੇਲੜੇ ਪ੍ਰਿਯ, ਸਭੇ ਕਾਜ ਸੁਹੇਲੜੇ ਪ੍ਰਿਯ, ਸਭੇ ਕਾਜ ਸੁਹੇਲੜੇ ਪ੍ਰਿਯ, ਗੁਰ ਨਾਨਕ ਸਤਿਗੁਰ ਟੁਟਾ, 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 ਸਭੇ ਕਾਜ ਸੁਹੇਲੜੇ ਪ੍ਰਿਯ, ਸਭੇ ਕਾਜ ਸੁਹੇਲੜੇ ਪ੍ਰਿਯ, ਸਭੇ ਕਾਜ, ਸਭੇ ਕਾਜ, ਸਭੇ ਕਾਜ ਸੁਹੇਲੜੇ ਥੀਏ। ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਅਨੰਦ ਕਰੋ ਮੇਲ ਸੁੰਦਰ ਨਾਰੇ, ਅਨੰਦ ਕਰੋ ਮੇਲ ਸੁੰਦਰ ਨਾਰੇ, ਗੁਰੂ ਨਾਨਕ ਮੇਰੀ ਪੈਜ ਸਵਾਰੇ, ਸਾਰੇ ਜਪੋ, ਗੁਰੂ ਨਾਨਕ ਮੇਰੀ ਪੈਜ ਸਵਾਰੇ, ਗੁਰੂ ਨਾਨਕ ਮੇਰੀ ਪੈਜ ਸਵਾਰੇ, ਗੁਰੂ ਨਾਨਕ ਮੇਰੀ ਪੈਜ ਸਵਾਰੇ, ਅਨੰਦ ਕਰੋ ਮਿਲ ਸੁੰਦਰ ਨਾਰੇ, ਅਨੰਦ ਕਰੋ ਮਿਲ ਸੁੰਦਰ ਨਾਰੇ, ਗੁਰੂ ਨਾਨਕ ਮੇਰੀ ਪੈਜ ਸਵਾਰੇ, ਗੁਰੂ ਨਾਨਕ ਮੇਰੀ ਪੈਜ ਸਵਾਰੇ, ਅਨੰਦ ਕਰੋ ਮਿਲ ਸੁੰਦਰ ਨਾਰੇ, ਅਨੰਦ ਕਰੋ ਮਿਲ ਸੁੰਦਰ ਨਾਰੇ, ਗੁਰੂ ਨਾਨਕ ਮੇਰੀ ਪੈਜ ਸਵਾਰੇ, ਗੁਰੂ ਨਾਨਕ ਮੇਰੀ ਪੈਜ ਸਵਾਰੇ।
ਸੰਤਾਪ ਬਿਨਾਸੇ ਤਾਪ ਪਾਪ ਸੰਤਾਪ ਬਿਨਾਸੇ ਹਰ ਸਿਮਰਤ ਕਿਲ ਵਿਕ ਸਭਨਾ ਸੇ ਤਾਪ ਪਾਪ ਸੰਤਾਪ ਬਿਨਾਸੇ ਤਾਪ ਪਾਪ ਸੰਤਾਪ ਬਿਨਾਸੇ ਹਰ ਸਿਮਰਤ ਦਿਲ ਵਿਚ ਸਭਨਾ ਸੇ ਹਰ ਸਿਮਰਤ ਦਿਲ ਵਿਚ ਸਭਨਾ ਸੇ ਅਨੰਦ ਕਰੋ ਮਿਲ ਸੁੰਦਰ ਨਾਰੀ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੇ ਗੁਰੂ ਨਾਨਕ ਮੇਰੀ ਪੈਜ ਸਵਾਰੇ ਅਨੰਦ ਕਰੋ ਮਿਲ ਸੁੰਦਰ ਨਾਰੀ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਅਨੰਦ ਕਰੋ ਸਾਰੇ ਜਪੋ ਅਨੰਦ ਕਰੋ ਮਿਲ ਸੁੰਦਰ ਨਾਰੀ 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 ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਅਨੰਦ ਕਰੋ ਮਿਲ ਸੁੰਦਰ ਨਾਰੀ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਮੇਰੀ ਪੈਜ ਸਵਾਰੀ ਮੇਰੀ ਪੈਜ ਸਵਾਰੀ ਅਨੰਦ ਕਰੋ ਮਿਲ ਸੁੰਦਰ ਨਾਰੀ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ ਮੇਰੇ ਪੈਜ ਸਵਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਮੈਂ ਬੇਨਤੀ ਕਰਾਂਗਾ ਕਰਮਪੁਰ ਤੋਂ ਆਏ ਸਤਿਕਾਰਯੋਗ ਭਾਈ ਰਿੱਧ ਕੁਮਾਰ ਜੀ ਇੱਕ ਸ਼ਬਦ ਕੀਰਤਨ ਦੁਆਰਾ ਆਪ ਸੰਗਤਾਂ ਦੇ ਸਨਮੁਖ ਹੋਣਗੇ, ਹਾਜ਼ਰੀ ਭਰਨਗੇ। ਸੋ ਬੇਨਤੀ ਹੈ ਇਹਨਾਂ ਨੂੰ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹੋ ਵਾਹੋ ਕਰਤਿਆ ਮਨ ਨਿਰਮਲ ਹੋਵੇ। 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 ਹਉ ਮੇ ਵਿੱਚ ਜਾਏ, ਹਉ ਮੇ ਵਿੱਚ ਜਾਏ। ਹਉ ਮੇ ਵਿੱਚ ਜਾਏ, ਹਉ ਮੇ ਵਿੱਚ ਜਾਏ। ਵਾਹੋ ਵਾਹੋ ਕਰਤਿਆ ਮਨ ਨਿਰਮਲ ਹੋਵੇ। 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 ਵਾਹੋ ਵਾਹੋ ਤੇ ਜਨ ਸਦਾ ਕਰੇ। ਵਾਹੋ ਵਾਹੋ ਸੇ ਜਲ ਸਦਾ ਕਰੇ। ਵਾਹੋ ਵਾਹੋ ਸੇ ਜਨ ਸਦਾ ਕਰੇ। ਵਾਹੋ ਵਾਹੋ ਸੇ ਜਲ ਸਦਾ ਕਰੇ। ਜਿਨ ਕੋ ਆਪੇ
ਹਉ ਮੇ ਵਿੱਚ ਜਾਏ ਹਉ ਮੇ ਵਿੱਚ ਜਾਏ ਹਉ ਮੇ ਵਿੱਚ ਜਾਏ ਹਉ ਮੇ ਵਿੱਚ ਜਾਏ ਵਾਹੋ ਵਾਹੋ ਕਰਤਿਆ ਮਨ ਨਿਰਮਲ ਹੋਵੇ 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 ਵਾਹੋ ਵਾਹੋ ਹਿਰਦੈ ਉਚਰਾ ਵਾਹੋ ਵਾਹੋ ਹਿਰਦੈ ਉਚਰਾ ਵਾਹੋ ਵਾਹੋ ਹਿਰਦੈ ਉਚਰਾ ਵਾਹੋ ਵਾਹੋ ਹਿਰਦੈ ਉਚਰਾ ਮੁਖੋ ਵਿਵਾਹੋ ਵਾਹ ਕਰਿਓ ਮੁਖੋ ਵਿਵਾਹੋ ਵਾਹ ਕਰਿਓ ਮੁਖੋ ਵਿਵਾਹੋ ਵਾਹ ਕਰਿਓ ਮੁਖੋ ਵਿਵਾਹੋ ਵਾਹ ਕਰਿਓ ਨਾਨਕ ਵਾਹੋ ਵਾਹੋ ਜੋ ਕਰੇ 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 ਓ ਤਨ ਮਨ ਤਿਨ ਕਉ ਦੇਉ ਤਨ ਮਨ ਤਿਨ ਕਉ ਦੇਉ ਓ ਤਨ ਮਨ ਤਿਨ ਕਉ ਦੇਉ ਤਨ ਮਨ ਤਿਨ ਕਉ ਦੇਉ ਓ ਤਨ ਮਨ ਤਿਨ ਕਉ ਦੇਉ ਤਨ ਮਨ ਤਿਨ ਕਉ ਦੇਉ ਓ ਤਨ ਮਨ ਤਿਨ ਕਉ ਦੇਉ ਤਨ ਮਨ ਤਿਨ ਕਉ ਦੇਉ ਹਉ ਮੇ ਵਿੱਚ ਜਾਏ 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 ਵਾਹੋ ਵਾਹੋ ਕਰਤਿਆ ਮਨ ਨਿਰਮਲ ਹੋਵੇ
ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਕਰਮਪੁਰ ਤੋਂ ਆਏ ਭਾਈ ਰਤਨ ਕੁਮਾਰ ਜੀ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰ ਰਹੇ ਸਨ। ਸੋ ਬੇਨਤੀ ਕਰਾਂਗਾ ਮੈਂ ਹੁਣ ਡੇਰਕੀ ਤੋਂ ਆਏ ਸਤਿਕਾਰਯੋਗ ਵੀ ਵਿਜया ਕੌਰ ਜੀ ਇੱਕ ਸ਼ਬਦ ਰਾਹੀਂ ਹਾਜ਼ਰੀ ਪੜ੍ਹਨਗੇ। ਬੇਨਤੀ ਹੈ ਸਟੇਜ ਦੀ ਸਾਡੀ ਕਿਰਪਾਲਤਾ ਕਰਨ ਜੀ। ਪਿਆਰੀ ਸਾਧ ਸੰਗਤ ਜੀ, ਸਾਨੂੰ ਬਹੁਤ ਸਾਰੇ ਰਾਗੀ ਵੀਰਾਂ ਨੇ ਭੈਣਾਂ ਨੇ ਨਾਮ ਲਿਖਾਏ। ਸੋ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨੂੰ ਇੱਥੇ ਸਮਾਂ ਦਿੱਤਾ ਜਾ ਸਕੇ। ਜੋ ਅੱਜ ਰਾਗੀ ਜੱਥੇ ਰਹਿ ਜਾਣਗੇ, ਕੱਲ ਰਾਤ ਦੀ ਦੀਵਾਨ ਦੇ ਵਿੱਚ, ਕੱਲ ਦਿਨ ਦੀ ਦੀਵਾਨ ਦੇ ਵਿੱਚ ਸਾਰਿਆਂ ਨੂੰ ਸਮਾਂ ਮਿਲੇਗਾ। ਕੋਸ਼ਿਸ਼ ਕਰਨੀ ਹੈ ਆਪਾਂ ਸਾਰੇ ਗੁਰੂ ਪਾਤਸ਼ਾਹ ਦੀ ਖੁਸ਼ੀ ਲੈਣ ਆਏ ਹਾਂ। ਸਭ ਨੂੰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਆਪਾਂ ਸਮਾਂ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਪਾਂ ਇੱਥੋਂ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਦਰ ਤੋਂ ਝੋਲੀਆਂ ਭਰ ਕੇ ਜਾਈਏ। ਸੰਗਤਾਂ ਦੇ ਚਰਨਾਂ 'ਚ ਬੇਨਤੀ ਆਪ ਸਹਿਯੋਗ ਦਿਓ ਆਪਣੇ ਇਸ ਲੋਕ ਔਰ ਪਰਲੋਕ ਨੂੰ ਸੁਹੇਲਾ ਬਣਾਉਣ ਵਾਸਤੇ, ਜਿਸ ਮਕਸਦ ਨੂੰ ਲੈ ਕੇ ਆਪਾਂ ਆਏ ਹਾਂ। ਆਓ ਗੁਰੂ ਦੀ ਪਵਿੱਤਰ ਗੋਦ 'ਚ ਬੈਠ ਕੇ ਇਲਾਹੀ ਕੀਰਤਨ ਦਾ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
दास न जथा एक बारी सारी संगत प्यार से मन में वो भावना रख के गुरु नानक पातशाह को हम बार बार नमस्कार करें। सारी संगत प्यार से ये पंक्तियां एक बारी खुद पढ़ें ताकि हम सबकी हाजरी गुरु साहिब जी के चरणों में लग जावे। आज भूले मार्ग जिन्हें बताया, भूले मार्ग जिन्हें बताया, भूले मार्ग जिन्हें बताया, ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ। ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मन तन रता सच रंग इको नाम दा बिखेया रंग कुड़ावे बिसर सबेछा हर अमृत बूंद सुहावनी नील साधु पीवरहा नील साधु मन पीवे सुन शब्द विचारा मन पीवे सुन शब्द विचारा झिम से अमृत धारा झिम झिम बरसे अमृत धारा मन पीवे सुन शब्द विचारा मन पीवे सुन शब्द विचारा झिम झिम बरसे अमृत धारा झिम झिम बरसे अमृत धारा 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 मन पीवे सुन शब्द विचारा मन पीवे सुन शब्द विचारा झिम झिम बरसे अमृत धारा झिम झिम बरसे अमृत धारा अमृत धारा सब कुछ घर में बाहर नाई बाहर डोले स्वप्न बुलाए बाहर डोले गुर प्रसादे जिन्हें अंतर पाया गुर प्रसादे जिन्हें अंतर पाया सो अंतर पाया
विचारा मन पीवे आनंद विनोद करे दिन राती आनंद विनोद करे दिन राती सदा सदा के ना जियो मन पीवे सुन शब्द विचारा मन पीवे सुन शब्द विचारा जीवन से अमृत धारा जीवन से अमृत धारा जन्म जन्म का मिछड़िया मिले साथ की बातें सुखारे साथ की बातें सुमत पाए नाम दयाले सुमत पाए नाम दयाले गुरमुख होए बिना जियो मन पीवे सुन शब्द विचारा मन पीवे सुन शब्द विचारा जिम जिम बरसे अमृत धारा जिम जिम बरसे अमृत धारा जल तरंजो जल समाया यूं ज्योति संग ज्योत मिलाया यूं ज्योति संग कहो नानक ब्रह्म कटे के बारा कहो नानक ब्रह्म कटे के बारा बोल न होइए जो ना जियो मन पीवे सुन शब्द विचारा मन पीवे सुन शब्द विचारा जिम जिम बरसे अमृत धारा जिम जिम बरसे अमृत धारा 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 मन पीवे सुन शब्द विचारा मन पीवे सुन शब्द विचारा जिम जिम बरसे अमृत धारा जिम जिम बरसे अमृत धारा जिम जिम बरसे अमृत धारा वाहिगुरु जी का खालसा वाहिगुरु
ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰਾਂਗਾ ਸਿੰਧ ਸੰਗੜ ਤੋਂ ਆਏ ਵੀਰ ਸੁਮਿਤ ਕੁਮਾਰ ਜੀ, ਬੇਨਤੀ ਹੈ ਕੇਵਲ 10 ਮਿੰਟਾਂ ਵਾਸਤੇ ਇੱਕ ਸ਼ਬਦ ਰਾਹੀਂ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ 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 ਧੰਨਵਾਦ ਹੈ ਗੁਰੂ। ਵਾਹਿਗੁਰੂ ਗੁਰੂ ਵਾਹਿਗੁਰੂ। ਸਿੱਧ ਬੋਲਨ ਸ਼ੁਭ ਬਚਨ, ਸਿੱਧ ਬੋਲਨ ਸ਼ੁਭ ਬਚਨ, ਧਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ। ਧਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ। ਸਿੱਧ ਬੋਲਨ ਸ਼ੁਭ ਬਚਨ, ਸਿੱਧ ਬੋਲਨ ਸ਼ੁਭ ਬਚਨ, ਧਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ। ਧਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ। ਬਾਬੇ ਕੀਤੀ ਸਿੱਧ ਗੋਸ਼ਟ, ਬਾਬੇ ਕੀਤੀ ਸਿੱਧ ਗੋਸ਼ਟ, ਬਾਬੇ ਕੀਤੀ ਸਿੱਧ ਗੋਸ਼ਟ। ਸਬਦ ਸਾਤ ਸਿੱਧਾ ਵਿੱਚ ਆਈ, ਸ਼ਬਦ ਸਿੱਧਾ ਵਿੱਚ ਆਏ। ਜਿਣ ਮੇਲਾ ਸਿਵਰਾਤ ਦਾ, ਜਿਣ ਮੇਲਾ ਸਿਵਰਾਤ ਦਾ। ਖਟ ਦਰਸ਼ਨ ਆਦੇਸ ਕਰਾਈ, ਖਟ ਦਰਸ਼ਨ ਆਦੇਸ ਕਰਾਈ। ਵੱਡੀ ਕਮਾਈ ਤੇਰੀ ਵੱਡੀ ਕਮਾਈ,
घटिया ਵੱਡਾ ਦੁੱਖ ਪਦ ਘਟਿਆ कल जुग अंतर जोत जगाई कल जुग अंतर ਜੋਤ ਜਗਾਈ मेलियो बाबा उठिया ਮੇਲਿਓ ਬਾਬਾ ਉਠਿਆ मुल्ताने दी जारत जाई मुल्ताने दी ਜਾਰਤ जाई बड़ी कमाई तेरी बड़ी कमाई ਵੱਡੀ ਕਮਾਈ तेरी बड़ी कमाई धन नानक तेरी बड़ी कमाई बड़ी कमाई बोलो धन नानक ਤੇਰੀ ਵੱਡੀ ਕਮਾਈ ਵੱਡੀ ਕਮਾਈ अगों पीर मुल्तान दे ਅੱਗੋਂ ਪੀਰ ਮੁਲਤਾਨ ਦੇ ਅੱਗੋਂ ਪੀਰ ਮੁਲਤਾਨ ਦੇ ਦੁੱਧ ਕਟੋਰਾ ਭਰਨੇ ਆਈ ਬਾਬੇ ਬਾਬੇ ਕੱਢ ਕਰ ਬਖਤ ਤੇ ਚੰਬੇਲੀ ਚੰਬੇਲੀ ਦੁੱਧ ਵਿੱਚ ਮਿਲਾਈ ਚੰਬੇਲੀ ਦੁੱਧ ਵਿੱਚ ਮਿਲਾਈ ਦੁੱਧ ਵਿੱਚ ਮਿਲਾਈ अगों पीर मुल्तान दे ਅੱਗੋਂ ਪੀਰ ਮੁਲਤਾਨ ਦੇ दूध कटोरा पर ले आई दूध कटोरा पर ले आई बाबे कट कर बगलते ਬਾਬੇ ਕੱਢ ਕਰ ਬਗਲਤੇ बाबे कट कर बगलते चंबेली दूध विच मिलाई चंबेली दूध विच मिलाई ज्यों सागर विच गंग समाई ज्यों सागर विच गंग समाई तन नानक तेरी बड़ी कमाई बड़ी कमाई सारे पढ़ो तन नानक तेरी ਵੱਡੀ ਕਮਾਈ ਵੱਡੀ ਕਮਾਈ वड्डी कमाई तेरी वड्डी कमाई वड्डी कमाई तेरी वड्डी कमाई धन नानक
ਵੱਡੀ ਕਮਾਈ, ਵੱਡੀ ਕਮਾਈ, ਵੱਡੀ ਕਮਾਈ। ਇੱਕ ਵਾਰ ਜਿੰਨੀ ਸੰਗਤ ਬੈਠੀ ਹੈ ਸਾਰੇ ਪਿਆਰ ਦੇ ਨਾਲ ਪੜੋ। ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਤੋਂ ਆ ਰਹੀ ਇਹ ਕਵਰੇਜ ਨੂੰ ਤੁਸੀਂ ਸਿੱਧਿਆਂ ਪੰਜਾਬੀ ਰੇਡੀਓ USA ਤੇ ਸੁਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਤਿਕਾਰਯੋਗ ਵੀਰ ਜੀ ਸੁਮੀਤ ਕੁਮਾਰ ਜੀ ਜੋ ਸਿੰਘ ਸਾਂਗੜ ਤੋਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਪਹੁੰਚੇ, ਕੀਰਤਨ ਦੁਆਰਾ ਹਾਜ਼ਰੀ ਭਰੀ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸੰਗਤਾਂ ਦੀ ਗੁਰਮਤਿ ਸਿੰਘੀ ਦੁਆਰਾ ਸੇਵਾ ਕਰਦੇ ਰਹਿਣ। ਸੋ ਹੁਣ ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਡਾਕਟਰ ਸਾਗਰਜੀਤ ਸਿੰਘ ਜੀ ਤਨਾਂ ਦੇ ਜੱਥੇ ਨੂੰ 15 ਮਿੰਟਾਂ ਵਾਸਤੇ ਆਪ ਸੰਗਤਾਂ ਦੇ ਕੀਰਤਨ ਦੁਆਰਾ ਦਰਸ਼ਨ ਕਰਨਗੇ, ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵੇਲੇ ਪੂਰਾ ਹਾਲ ਜੋ ਹੈ ਸੰਗਤਾਂ ਦੇ ਨਾਲ ਖਚਾਖਚ ਭਰਿਆ ਹੋਇਆ ਹੈ। ਹੋਰ ਵੀ ਜਿਹੜੀਆਂ ਸੰਗਤਾਂ ਬਾਹਰ ਫਿਰੀਆਂ ਹਨ, ਆਓ ਇਸ ਮੌਕੇ ਨੂੰ ਆਪਾਂ ਜਾਈ ਨਾ ਗਵਾਈਏ। ਵੱਧ ਤੋਂ ਵੱਧ ਸੰਗਤਾਂ ਗੁਰੂ ਚਰਨਾਂ 'ਚ ਪਹੁੰਚ ਕੇ ਇਲਾਹੀ ਬਾਣੀ ਦਾ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਵਾਹਿਗੁਰੂ, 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 ਸ੍ਰੀ ਵਾਹਿਗੁਰੂ। ਗਿਆਨ ਧਿਆਨ ਕਿਛ ਕਰਮ ਨ ਜਾਣ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੁਣੀ ਅਰਦਾਸ, ਸੁਆਮੀ ਮੇਰੇ ਸਰਬ ਕਲਾ ਸਰਬ ਕਲਾ ਬਣਾਈ, ਪ੍ਰਗਟ ਭਈ ਸਗਲੇ ਜੁਗੰਤਰ, ਗੁਰ ਨਾਨਕ ਕੀ, ਗੁਰੂ ਨਾਨਕ ਕੀ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ
कड्या लोटा जहां लुकाई, कड्या लोटा जहां लुकाई, बाबा जानी जान पुरख, बाबा जानी जान पुरख, बाबा जानी जान पुरख, बाबा जानी जान पुरख। दिया लोटा जहां लुकाई, कड्या लोटा जहां लुकाई, कड्या लोटा जहां लुकाई, बाबा जानी जान पुरख, बाबा जानी जान पुरख, बाबा जानी जान पुरख, बाबा जानी जान पुरख। सुन मेला शिवरात दा, सुन मेला शिवरात दा, बाबा चल बटाले बाबा चल बटाले आई, दर्शन देखण कारने, दर्शन देखण कारने, सबदी उलट पई लोकाई, सबदी उलट पई लोकाई, कड्या लोटा जहां लुकाई, कड्या लोटा जहां लुकाई, बाबा जानी जान पुरख, बाबा जानी जान पुरख, बाबा जानी जान पुरख, बाबा जानी जान पुरख। लगी बरसन लक्ष्मी, लगी बरसन लक्ष्मी, रित सिद्ध नौनित नौनित सवाई, रित सिद्ध नौनित समाई, रित सिद्ध नौनित समाई, जोगी वेख चंद्र नुमान, जोगी
घनेरी पाई विच जिग घनेरी पाई कढ़िया लोटा जहाँ लुकाई कढ़िया लोटा जहाँ लुकाई बाबा जानी जान पुरख बाबा जानी जान पुरख बाबा जानी जान पुरख बाबा जानी जान पुरख भगतियां पाई भगत बाबा जानी जानी बाबा जानी जानी बाबा जानी बाबा जानी जानी भगतियां पाई भगत आन भगतियां पाई भगत आन लोटा जोगी लया छपाई लोटा जोगी लया छपाई भगतियां गाई भगत फूल भगतियां गाई भगत बोल लोटे अंदर सुरत चुकाई लोटे अंदर सुरत बुलाई कढ़िया लोटा जहाँ लुकाई कढ़िया लोटा जहाँ लुकाई बाबा जानी जान पुरख बाबा जानी जान पुरख बाबा जानी जान पुरख बाबा जानी जान पुरख कढ़िया लोटा जहाँ लुकाई कढ़िया लोटा जहाँ लुकाई वेख चलत जोगी गुण साई वेख चलत
ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ ਕੱਢਿਆ ਲੋਟਾ ਜਹਾਂ ਲੁਕਾਈ ਕੱਢਿਆ ਲੋਟਾ ਜਹਾਂ ਲੁਕਾਈ ਬਾਬਾ ਜਾਣੀ ਜਾਣ ਪੁਰਖ ਬਾਬਾ ਜਾਣੀ ਜਾਣ ਪੁਰਖ ਬੁਲਾ ਵਫਤ ਦੇ ਹੋ ਅਸੀਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤਜਿੰਦਰ ਕੌਰ ਜੌਹਲ ਯੂਨੀਵਰਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਨੀਵਰਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਨੀਵਰਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਨੀਵਰਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਨੀਵਰਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ, ਜਗਤਾਰ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ
ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। तेरे कवन कवन गुण कह गावा तू साहिब गुणी निदाना तुमरी महिमा बरन ना सकूं उठा
तुझे वरना मन अर्ग हो मैं तुझो हित पंथ जुलाया निज सेवा साहिब अपना साहिब अपना नित सेवा साहिब अपना सत्संग मिलाया मैं तारे कुंडा पालिया तुझे वरना सया तुझे वरना मैं तारे कुंडा पालिया तुझे वरना सया तुझे वरना सया सबे आसा पूरिया पुरमैल बुलाया सबे आसा पूरिया सबे आसा निजारे निजा बदनी रे नी मा बदा निजा निजा नी पानी पावा गरे रे मा रे गा मा पदा प मगर सा सबे आसा पूरिया पुरमैल बुलाया तुझे गढ़ बोल न सूझी मेरे मित्र घुसाया मैं तारे कुंडा आलिया तुझे वरना सया तुझे वरना सया मैं तारे कुंडा आलिया तुझे वरना सया तुझे वरना सया तुझे वरना सया
ऐसे गुरु को बल बल जाए, ऐसे गुरु को बल बल जाए, ऐसे गुरु को बल बल जाए, ऐसे गुरु को बल बल जाए। आप मुखत मोए, आप मुखत मोए तारे, ऐसे गुरु को बल बल जाए, ऐसे गुरु को बल बल जाए। नरपत नमस्कारे, नरपत नमस्कारे, नारायण नरपत नमस्कारे, नारायण नरपत नमस्कारे, ऐसे गुरु को बल बल जाए, ऐसे गुरु को बल बल जाए। आप मुखत मोहे, आप मुखत मोहे तारे, ऐसे गुरु को बल बल जाए, ऐसे गुरु को बल बल जाए। कवन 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 गुण करिए, कवन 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 गुण करिए, अंत नहीं कछ पारे, अंत नहीं कछ पारे। लाख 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 कई मोरे, लाख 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 कई मोरे, कोए सो विचारे, कोए सो विचारे, ऐसे गुरु को बल बल जाए, ऐसे गुरु को बल बल जाए। आप मुखत मोए, आप मुखत मोए तारे, ऐसे गुरु को बल बल जाए, ऐसे गुरु को बल बल जाए।
बिसम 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 ही पई है बिसम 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 ही पई है लाल गुलाल रंगा दे कौन नानक संतन रस आई संतन रस आई कौन नानक संतन रस आई कौन नानक संतन रस आई ज्यों चाँद गुला मुस्कारे ज्यों चाँद गुला मुस्कारे ऐसे गुर को बल बल जाए ऐसे गुर को बल बल जाए आप मुकत मोहे तारे ऐसे गुर को बल बल जाए ऐसे गुर को बल बल जाए ऐसे गुर को बल बल जाए बल बल जाए वाहिगुरू जी का खालसा वाहिगुरू जी की फतेह। ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। ਸ਼੍ਰੀ मैं बिन गुर देखे नींद ना आवे मैं बिन गुर देखे नींद ना आवे मैं बिन गुर देखे
सूदन मेरे मन तन प्यारा हो हर बिन दूजा अब न जाना कोई सजन मिले वडता मेरा प्यारा रखवाला हम बारिक करो प्रतिपाला मेरा प्यारा प्रीतम सतगुर रखवाला हम बारिक
ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। ਸਭਨਾ ਵਿੱਚ ਤੂੰ ਵਰਤਦਾ ਸ਼ਾਹ ਸਭਨਾ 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 ਵਿੱਚ ਤੂੰ ਵਰਤਦਾ ਸ਼ਾਹ ਸਭਨਾ ਵਰਤਦਾ ਸਪਨਾ ਵਿੱਚ ਤੂੰ ਵਰਤਦਾ ਸਪਨਾ ਵਿੱਚ ਤੂੰ ਵਰਤਦਾ ਸਭ ਤੁਝੇ ਪਿਆਰ ਦਿਨ ਰਾਤ ਸਭ ਤੁਝੇ ਪਿਆਰ ਦਿਨ ਸਭਨਾ ਵਿੱਚ ਤੂੰ ਵਰਤਦਾ
दाशा सपना विच तू वर्त दाशा सब तुझे जागे दिन रात सब तुझे जागे दिन रात सब तुझ ही मंग दे मेरे सब कुछ ही था मंग दे मेरे तू सपना करे खुदा करे खुदा तू सपना करे खुदा तू सपना करे खुदा सपना विच तू वर्त दाशा सपना विच तू वर्त दाशा सब तुझे जावे दिन रात सब तुझे जावे दिन रात मेरे शाह मेरे शाह मेरे शाह मेरे शाह मैं हर दर्शन सुख होए मैं हर दर्शन सुख होए हमरी बेदन तू जानता अच्छा हमरी बेदन तू जानता अच्छा अमर क्या रानी होए अमर क्या जाने कोई अमर क्या जाने कोई सपना विच तू वर्त दाशा सपना विच तू वर्त दाशा सब तुझे जागे दिन रात सब तुझे जागे दिन रात साचा साहिब सच तू मेरे शाह साचा साहिब सच तू मेरे शाह तेरा किया सच सब होए तेरा किया सच सब होए झूठा किसको आतिए झूठा
ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝੇ ਪਿਆਰੇ ਦਿਨ ਰਾਤ, ਸਭ ਤੁਝੇ ਪਿਆਰੇ ਦਿਨ ਰਾਤ। सबको तुझे ही विच है मेरे शाह, सबको सनि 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 दा दा नि सनि सनि दा दा मा मा दा मा दा मा दा मा रे मा दा दा गा रे गा सा रे गा रे सा रे गा रे गा सनि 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 दा नि दा मा दा मा गा रे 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 सा रे सनि दा मा दा नि दा मा पा दा मा पा दा मा रे गा आ आ सबको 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 तुझे विच है मेरे शाह, विच है मेरे शाह, सबको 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 तुझ ही विच है मेरे शाह, सबको तुझ ही विच है मेरे शाह, तुझ ते पार कोई नाहे, सब जी तेरे तू सबका मेरे शाह, सब जी तेरे तू सबका मेरे शाह, सब तुझी आए समाए, सब तुझी आए समाए, सब तुझी आए समाए, सब तुझी आए समाए, सबना विच तू वरतदा शाह, सबना विच तू वरतदा शाह, सब तुझे प्यारे दिन रात, सब तुझे प्यारे दिन रात, सबना विच तू वरतदा शाह, सबना विच तू वरतदा शाह, सब तुझे प्यारे दिन रात, सब तुझे प्यारे दिन रात।
सबना की तू आस है मेरे प्यारे, आस है मेरे प्यारे। सबना की सबना की तू आस है मेरे प्यारे, मेरे प्यारे। सब तुझे प्यारे मेरे सपना की तू आस है मेरे प्यारे, सपना की तू आस है मेरे प्यारे। सब तुझे आवे मेरे सब तुझे आवे मेरे जो पाले जो रख तू मेरे प्यारे। जो पाले जो रख तू मेरे प्यारे। सच नानक के बादशाह, सच नानक के बादशाह, सच नानक के बादशाह, सच नानक के बादशाह। सबना विच तू वरतदा शाह, सबना विच तू वरतदा शाह। सब तुझे प्यार दिन रात, सब तुझे प्यार दिन रात। सब कुछ ही खाओ मंग दे मेरे शाह। सब कुछ ही खाओ मंग दे मेरे शाह। तू सबना करे दीदार, तू सबना करे दीदार, तू सबना करे दीदार, तू सबना करे दीदार। सपना विच तू वरतदा शाह, सपना विच तू वरतदा शाह। सब तुझे प्यार दिन रात, सब तुझे प्यार दिन रात, सब तुझे प्यार दिन रात। वाहिगुरू जी का खालसा, वाहिगुरू जी की फतेह। ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ। ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਵਲਾ ਇੰਡੀਅਨ ਕੁਜ਼ੀਨ ਸਿਆਟਲ,
ਕੁਲਦੀਪ ਕੌਰ, ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। तेरे कमन कमन गुन कहे कहे गावा तेरे कमन कमन गुन कहे कहे गावा तू साहिब गुणे दाना तुम्हारी महिमा वर्ण न साको तू ठाकुर स्वामी मेरे सर्व कला बन आई प्रकट भई सगले युग अंतर गुरु नानक की वडियाई सदा
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। हमरे गणत न गणिया काई हमरी गणत न गणिया काई अपना बिरद पछा ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। सदा सदा रंगमा सदा सदा रंगमा सदा सदा रंगमा न जाने मेरा कोई ना न जाने मेरा कोई ना न जाने मेरा कोई ना न जाने मेरा ना न जाने मेरा कोई ना न जाने मेरा सूझे साचे अलग अभेवा
दे तू राखे। जिस जन ऊपर तेरी कृपा तिसको विपन को बाखे। जिस जन ऊपर तेरी कृपा तिसको विपन को बाखे। अरदास हमारी जियो जियो सब तेरा। कहो नानक सब तेरी वड्याई। कोई नाम न जाने मेरा मेरा, कोई
ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ। ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ, ਹਰਬੰਸ ਕੌਰ ਸ਼ੇਰਗਿੱਲ ਸੈਲਮਾ, ਸਵਰਨ ਕੌਰ ਪੰਨੂ ਸੈਲਮਾ, ਕਸ਼ਮੀਰ ਕੌਰ ਪੰਨੂ, ਕੇਵਲ ਸਿੰਘ, ਤੇਜਿੰਦਰ ਕੌਰ ਜੌਹਲ ਯੂਬਾ ਸਿਟੀ, ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ, ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ, ਮਹਿੰਦਰ ਸਿੰਘ, ਹਰਜੀਤ ਕੌਰ ਜੱਜ ਯੂਬਾ ਸਿਟੀ, ਨਾਗਰਾ ਪਰਿਵਾਰ ਸੈਕਰਾਮੈਂਟੋ, ਗੁਰਚਰਨ ਸਿੰਘ ਬੇਕਰਸਫੀਲਡ, ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ, ਬਲਵਿੰਦਰ ਕੌਰ ਬੇਕਰਸਫੀਲਡ, ਸੁਖਦੇਵ ਸੰਧੂ ਐਲਗਰੋਵ, ਸੁਖਜਿੰਦਰ ਸਿੰਘ ਫ੍ਰੈਜ਼ਨੋ, ਸਤਨਾਮ ਸਿੰਘ ਯੂਬਾ ਸਿਟੀ, ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ, ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ, ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ, ਮਹਿੰਦਰ ਕੌਰ ਸੈਨ ਹੋਜ਼ੇ, ਰਸ਼ਪਾਲ ਕੌਰ ਬਾਸੀ ਸੈਂਗਰ, ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ, ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ, ਜਸਵੀਰ ਸਿੰਘ ਸਿੱਧੂ, ਕੁਲਵੰਤ ਸਿੰਘ ਮੰਡੇਰਾ, ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ, ਗੁਰਨਾਮ ਸਿੰਘ, ਦਵਿੰਦਰ ਕੌਰ ਚੱਠਾ ਹੇਵਰਡ ਤੇ ਗੁਪਤਦਾਨੀ ਪਰਿਵਾਰ, ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ, ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। नैन
ਜਲ ਮੀਨਾ ਪ੍ਰਭ ਸਿਉ ਜੋ ਜਲ ਮੀਨਾ ਜੋ ਜਲ ਮੀਨਾ ਪ੍ਰਭ ਸਿਉ ਮਨ ਲੀਨਾ ਜੋ ਜਲ ਮੀਨਾ ਚਾਤ੍ਰਿਕ ਜਿਵੇਂ ਤੇ ਸੰਗੀਆਂ ਪ੍ਰਭ ਸਿਉ ਮਨ ਲੀਨਾ ਜੋ ਜਲ ਮੀਨਾ ਚਾਤ੍ਰਿਕ ਜਿਵੇਂ ਤੇ ਸੰਗ ਲਿਆ ਜਨ ਨਾਨਕ ਗੁਰਪੂਰਾ ਪਾਇਆ ਸਗਲੀ ਤ੍ਰਿਖਾ ਜੰਤੀਆਂ ਜਨ ਨਾਨਕ ਗੁਰਪੂਰਾ ਪਾਇਆ ਸਗਲੀ ਤ੍ਰਿਖਾ ਜੰਤੀਆਂ ਤਿਸ ਮੋਹਨ ਲਾਲ ਪਿਆਰੇ ਤਿਸ ਮੋਹਨ ਲਾਲ ਪਿਆਰੇ ਲਾਲ ਪਿਆਰੇ ਹੋ ਫਿਰੋ ਹੋ ਜੰਤੀਆਂ ਹੋ ਫਿਰੋ ਹੋ ਜੰਤੀਆਂ ਸੋਹਣੇ ਯਾਰ ਹਮਾਰੇ ਸਜਣ ਸੋਹਣੇ ਯਾਰ ਹਮਾਰੇ ਸਜਣ ਇੱਕ ਕਰਮੋਂ ਬੇਨੰਤੀਆਂ ਇੱਕ ਕਰਮੋਂ ਬੇਨੰਤੀਆਂ ਸੋਹਣੇ ਯਾਰ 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 ਹਮਾਰੇ ਸਜਣ ਹਮਾਰੇ ਸਜਣ ਹਮਾਰੇ ਸਜਣ ਹਮਾਰੇ ਸਜਣ ਹਮਾਰੇ ਸਜਣ ਹਮਾਰੇ ਸਜਣ ਸੋਹਣੇ ਯਾਰ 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 ਹਮਾਰੇ ਸਜਣ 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 ਸੋਹਣੇ ਯਾਰ ਹਮਾਰੇ ਸਜਣ ਸੋਹਣੇ ਯਾਰ ਹਮਾਰੇ ਸਜਣ ਇੱਕ ਕਰਮੋਂ ਬੇਨੰਤੀਆਂ ਇੱਕ ਕਰਮੋਂ ਬੇਨੰਤੀਆਂ ਤਿਸ ਮੋਹਨ ਲਾਲ ਪਿਆਰੇ ਇਸ ਮੋਹਨ ਲਾਲ ਪਿਆਰੇ ਇਸ ਮੋਹਨ ਲਾਲ ਪਿਆਰੇ ਹੋ ਫਿਰੋ ਹੋ ਜੰਤੀਆਂ ਹੋ ਫਿਰੋ ਹੋ ਜੰਤੀਆਂ ਸੋਹਣੇ ਯਾਰ ਹਮਾਰੇ ਸਜਣ ਸੋਹਣੇ ਯਾਰ ਹਮਾਰੇ ਸਜਣ ਇੱਕ ਕਰਮੋਂ ਬੇਨੰਤੀਆਂ ਇੱਕ ਕਰਮੋਂ ਬੇਨੰਤੀਆਂ ਇੱਕ ਕਰਮੋਂ ਬੇਨੰਤੀਆਂ ਇੱਕ ਕਰਮੋਂ ਬੇਨੰਤੀਆਂ ਤਿਸ ਮੋਹਨ ਲਾਲ ਪਿਆਰੇ ਇਸ ਮੋਹਨ ਲਾਲ ਪਿਆਰੇ ਇਸ ਮੋਹਨ ਲਾਲ ਪਿਆਰੇ ਆਓ ਫਿਰੋ ਹੋ ਜੰਤੀਆਂ ਆਓ ਫਿਰੋ ਹੋ ਜੰਤੀਆਂ ਸੋਹਣੇ ਯਾਰ ਹਮਾਰੇ
सजन सुनिया हमारे सजन एक करो बेनंतियाँ एक करो बेनंतियाँ। वाहिगुरू जी का खालसा वाहिगुरू जी की फतेह। ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਪ੍ਰੋਗਰਾਮ ਦੀ ਕਵਰੇਜ ਨੂੰ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣ ਰਹੇ ਹੋ। ਵਾਹਿਗੁਰੂ ਵਾਹਿਗੁਰੂ तुद आगे अरदास हमारी जियो पिंड सब तेरा कहो ना सब तेरी वड्याई कोई ना जाने मेरा तेरे भरोसे प्यारे मैं लाड लड़ाया तेरे भरोसे प्यारे लाड लड़ाया भूले चूके बारिक तू हर पिता माया भूले चूके बारिक तू हर पिता माया तेरे भरोसे लाड लड़ाया तेरे भरोसे प्यारे मैं लाड लड़ाया। सुहेला कहन कहावन तेरा बिकम भावन सुहेला कहन कहावन तेरा बिकम भावन मान तान करो तेरा हाँ जानो आपा मान तान करो तेरा
सब ही मद समेटे बाहर बेमोहताज बाबा तेरे भरोसे प्यारी मैं लाड लड़ाया तेरे भरोसे प्यारे मैं लाड लड़ाया। पिता हो जानो नाही तेरी अवन जुगता पिता हो पिता कब जुगता तेरी तेरी कबर तेरी कब जुगता तेरी पिता पार
ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ ਤੇਰੇ ਭਰੋਸੇ ਪਿਆਰੀ ਮੈਂ ਲਾਡ ਲਡਾਇਆ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ ਤੇਰੇ ਭਰੋਸੇ ਪਿਆਰੀ ਲਾਡ ਲਡਾਇਆ ਤੇਰੇ ਭਰੋਸੇ ਪਿਆਰੀ ਲਾਡ ਲਡਾਇਆ ਲਾਡ ਲਡਾਇਆ ਮੈਂ ਲਾਡ ਲਡਾਇਆ ਲਾਡ ਲਡਾਇਆ ਪੰਜਾਬੀ ਰੇਡੀਓ USA ਉੱਤੇ ਚੱਲ ਰਹੀ ਗੁਰਦੁਆਰਾ ਸਾਹਿਬ ਜਨਮ ਅਸਥਾਨ ਨਨਕਾਣਾ ਸਾਹਿਬ ਤੋਂ ਇਸ ਕਵਰੇਜ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਹੈ ਸਿਆਟਲ ਦੀਆਂ ਸੰਗਤਾਂ ਸਤਨਾਮ ਸਿੰਘ ਹਰਬੰਸ ਕੌਰ ਸ਼ੇਰਗਿੱਲ ਸੈਲਮਾ ਸਵਰਨ ਕੌਰ ਪੰਨੂ ਸੈਲਮਾ ਕਸ਼ਮੀਰ ਕੌਰ ਪੰਨੂ ਕੇਵਲ ਸਿੰਘ ਤਜਿੰਦਰ ਕੌਰ ਜੌਹਲ ਯੂਬਾ ਸਿਟੀ ਮਨਜੀਤ ਸਿੰਘ ਕਸ਼ਮੀਰ ਕੌਰ ਯੂਬਾ ਸਿਟੀ ਦਲਬੀਰ ਸਿੰਘ ਜਸਵੰਤ ਕੌਰ ਅਟਵਾਲ ਯੂਬਾ ਸਿਟੀ ਮਹਿੰਦਰ ਸਿੰਘ ਹਰਜੀਤ ਕੌਰ ਜੱਜ ਯੂਬਾ ਸਿਟੀ ਨਾਗਰਾ ਪਰਿਵਾਰ ਸੈਕਰਾਮੈਂਟੋ ਗੁਰਚਰਨ ਸਿੰਘ ਬੇਕਰਸਫੀਲਡ ਨਰਿੰਦਰਜੀਤ ਸਿੰਘ ਗਿੱਲ ਯੂਨੀਅਨ ਸਿਟੀ ਬਲਵਿੰਦਰ ਕੌਰ ਬੇਕਰਸਫੀਲਡ ਸੁਖਦੇਵ ਸੰਧੂ ਐਲਗਰੋਵ ਸੁਖਜਿੰਦਰ ਸਿੰਘ ਫ੍ਰੈਜ਼ਨੋ ਸਤਨਾਮ ਸਿੰਘ ਯੂਬਾ ਸਿਟੀ ਗੁਰਿੰਦਰ ਸਿੰਘ ਘੁੰਮਣ ਰੋਜ਼ਵੈਲ ਗੁਰਪ੍ਰੀਤ ਸਿੰਘ ਢਿੱਲੋਂ ਬਰਕਲੇ ਸ਼ਮਸ਼ੇਰ ਸਿੰਘ ਪ੍ਰਧਾਨ ਸ਼ਹੀਦ ਭਾਈ ਮਨੀ ਸਿੰਘ ਕਲਚਰਲ ਸੁਸਾਇਟੀ ਨਿਊਯਾਰਕ ਮਹਿੰਦਰ ਕੌਰ ਸੈਨ ਹੋਜ਼ੇ ਰਸ਼ਪਾਲ ਕੌਰ ਬਾਸੀ ਸੈਂਗਰ ਹਰਨੇਕ ਸਿੰਘ ਪਾਬਲਾ ਇੰਡੀਅਨ ਕੁਜ਼ੀਨ ਸਿਆਟਲ ਕੁਲਦੀਪ ਕੌਰ ਜਗਤਾਰ ਕੌਰ ਸੈਕਰਾਮੈਂਟੋ ਜਸਵੀਰ ਸਿੰਘ ਸਿੱਧੂ ਕੁਲਵੰਤ ਸਿੰਘ ਮੰਡੇਰਾ ਗੁਰਚਰਨ ਸਿੰਘ ਨਵਜੀਤ ਢਿੱਲੋਂ ਯੂਬਾ ਸਿਟੀ ਗੁਰਨਾਮ ਸਿੰਘ ਦਵਿੰਦਰ ਕੌਰ ਚੱਠਾ ਹੇਵਰਡ ਗੁਰਤੇਜ ਸਿੰਘ ਸਰਬਜੀਤ ਕੌਰ ਸੈਕਰਾਮੈਂਟੋ ਤੇ ਗੁਪਤਦਾਨੀ ਪਰਿਵਾਰ ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੇ ਤੁਸੀਂ ਵੀ ਇਸ ਕਵਰੇਜ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਕਾਲ 408 272 5200 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਸੋ ਸਤ ਸੰਗਤ ਜੀ ਜਿਸ ਤਰ੍ਹਾਂ ਕਿ ਆਪ ਸਭ ਨੂੰ ਇਹ ਅਨਾਉਂਸਮੈਂਟ ਰਾਹੀਂ ਦੱਸਿਆ ਗਿਆ ਹੈ ਕਿ ਕੱਲ ਸਵੇਰੇ ਗੁਰੂ ਮਹਾਰਾਜ ਕਿਰਪਾ ਕਰਨ ਜੋ ਖੰਡੇ ਬਾਟੇ ਦੀ ਪਹੁਲ ਤਿਆਰ ਹੋਏਗੀ ਆਓ ਆਪਣੇ ਇਸ ਮਨੁੱਖਾ ਜੀਵਨ ਨੂੰ ਸਫਲਾ ਬਣਾਉਣ ਵਾਸਤੇ ਖੰਡੇ ਬਾਟੇ ਦੀ ਪੌਲ ਛਕ ਕਰਕੇ ਪੰਥ ਵਿੱਚ ਸ਼ਾਮਲ ਹੋਈਏ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਲਗਭਗ ਸਵੇਰੇ 6 ਵਜੇ ਸ਼ਹੀਦਾਂ ਦੇ ਜੰਡ ਸਾਹਿਬ ਦੇ ਜੋ ਬੈਕ ਸਾਈਡ ਤੇ ਹਾਲ ਹੈ ਉੱਥੇ ਖੰਡੇ ਬਾਟੇ ਦਾ ਜੋ ਹੈ ਉਹ ਸਾਰੇ ਨੂੰ ਅੰਮ੍ਰਿਤ ਛਕਾਇਆ ਜਾਏਗਾ ਸੋ ਕਿਰਪਾ ਕਰਕੇ ਜਿਨ੍ਹਾਂ ਨੇ ਵੀ ਖੰਡੇ ਬਾਟੇ ਦੀ ਪੌਲ ਛਕਣੀ ਹੈ ਕਿਰਪਾ ਕਰਕੇ ਸਮੇਂ ਸਿਰ ਕੇਸੀ ਇਸ਼ਨਾਨ ਕਰਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ ਸੋ ਪਿਆਰੀ ਸਾਧ ਸੰਗਤ ਜੀ ਹੁਣ ਮੈਂ ਬੇਨਤੀ ਕਰਾਂਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਤਜਿੰਦਰ ਸਿੰਘ ਜੀ ਤੇ ਇਹਨਾਂ ਦੇ ਰਾਗੀ ਜਥੇ ਨੂੰ ਕੇਵਲ 30 ਮਿੰਟਾਂ ਵਾਸਤੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ ਸੋ ਬੇਨਤੀ ਹੈ ਸਮੂਹ ਸੰਗਤਾਂ ਦੇ ਚਰਨਾਂ ਵਿਖੇ ਕਿ ਬਹੁਤ ਹੀ ਪਿਆਰ ਸਤਿਕਾਰ ਸਹਿਤ ਇਲਾਹੀ ਕੀਰਤਨ ਦਾ ਲਾਹਾ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ ਸੋ ਕਿਰਪਾ ਕਰਕੇ ਜਿੰਨੀਆਂ ਵੀ ਸੰਗਤਾਂ ਬਾਹਰ ਆਵਾਜ਼ ਸੁਣ ਰਹੀਆਂ ਹਨ ਕਿਰਪਾ ਕਰਕੇ ਦੀਵਾਨ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ, ਗੁਰ ਨਾਨਕ ਕੀ ਵਡਿਆਈ। ਗੰਡੋਤ ਬੰਦਨ ਅਨੇਕ ਵਾਰ, ਸਰਬ ਕਲਾ ਸਮਰਥ, ਢੋਲਨ ਤੇ ਰਾਖੋ ਪ੍ਰਭੂ, ਰਾਖੋ ਪ੍ਰਭੂ, ਢੋਲਨ ਤੇ ਰਾਖੋ, ਢੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ ਆਨੰਦ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਤੋ ਨਾਨਕ ਮਨ ਭਾਣਾ, ਤੋ ਨਾਨਕ ਮਨ ਭਾਣਾ, ਤੋ ਨਾਨਕ ਮਨ ਭਾਣਾ, ਤੋ ਨਾਨਕ ਮਨ ਭਾਣਾ। ਤੈਨੀ ਬੰਦਸ਼ ਮੈਂ ਕੋਈ ਨਾ ਦਿਖਾ, ਤੈਨੀ ਬੰਦਸ਼ ਮੈਂ ਕੋਈ ਨਾ ਦਿਖਾ, ਤੂੰ ਨਾਨਕ ਮਨ ਭਾਣਾ, ਤੂੰ ਨਾਨਕ ਮਨ ਭਾਣਾ। ਫੂਲ ਕੁਮਾਈ ਤਿਸ ਮਿੱਤਰ ਵਿਚੋਲੇ, ਫੂਲ ਕੁਮਾਈ ਤਿਸ, ਫੂਲ ਕੁਮਾਈ ਤਿਸ ਮਿੱਤਰ ਵਿਚੋਲੇ, ਜੈਲ ਕੰਤ ਪਛਾਣਾ, ਤੂੰ ਨਾਨਕ ਮਨ ਭਾਣਾ, ਤੂੰ ਨਾਨਕ ਮਨ ਭਾਣਾ, ਤੂੰ ਨਾਨਕ, ਤੂੰ ਨਾਨਕ, ਤੂੰ ਨਾਨਕ ਮਨ ਭਾਣਾ। ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ, ਜਗਤ ਗੁਰ ਬਾਬਾ, ਜਗਤ ਗੁਰ ਬਾਬਾ, ਜਾਹਰ ਪੀਰ, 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 ਜਗਤ ਗੁਰ ਬਾਬਾ, ਜਗਤ ਗੁਰ ਬਾਬਾ, ਜਗਤ ਗੁਰ ਬਾਬਾ, ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ, ਜਾਹਰ ਪੀਰ।
ਵਚਨ ਤਾਲ ਮਿਰਦੰਗ ਰਬਾਬਾ ਵਚਨ ਤਾਲ ਮਿਰਦੰਗ ਰਬਾਬਾ ਵਚਨ ਤਾਲ ਮਿਰਦੰਗ ਰਬਾਬਾ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਹਰ ਪੀਰ ਜਾ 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 ਹਰ ਪੀਰ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਜਗਤ ਗੁਰ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਹਰ ਪੀਰ ਜਾ ਹਰ ਪੀਰ ਜਾ ਹਰ ਪੀਰ ਜਾ ਹਰ ਭਗਤ ਵਸ਼ਲ ਹੋਏ ਆਇਆ ਭਗਤ ਉਦਾਰਨ ਅਜਬੇ ਅਜਾਪਾ ਭਗਤ ਵਸ਼ਲ ਹੋਏ ਆਇਆ ਭਗਤ ਉਦਾਰਨ ਅਜਬੇ ਅਜਾਪਾ ਚਾਰ ਵਰਨ ਇੱਕ ਵਰਨ ਹੋਏ ਸਾਧ ਸੰਗਤ ਮਿਲ ਹੋਏ ਤਰਾਬਾ ਸਾਧ ਸੰਗਤ ਮਿਲ ਹੋਏ ਤਰਾਬਾ ਸਾਧ ਸੰਗਤ ਮਿਲ ਹੋਏ ਤਰਾਬਾ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਜਗਤ ਗੁਰ ਬਾਬਾ ਹਰ ਪੀਰ ਜਾ ਹਰ ਪੀਰ ਜਾ ਹਰ ਪੀਰ ਜਾ ਹਰ ਪੀਰ ਚੰਦਨ ਵਾਸ ਵਨਾਸ ਪਤ ਅਮਲ ਗੋਮਨ ਸੇਨ ਖਰਾਪਾ ਚੰਦਨ ਵਾਸ ਵਨਾਸ ਪਤ ਅਮਲ ਗੋਮਨ ਸੇਨ ਖਰਾਪਾ ਹੁਕਮ ਅੰਦਰ ਸਾਧ ਕੋ ਕੁਦਰਤ ਕਿਸ ਦੀ करे जवाबा कुदरत किसकी करे जवाबा कुदरत किसकी करे जवाबा हर पीर जा हर पीर जा हर पीर जा हर पीर जगत गुर बाबा जगत गुर बाबा हर पीर जा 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 हर पीर राज ਸੁਣੀ ਅਰਦਾਸ ਸੁਹਾਮੀ ਮੇਰੇ ਸੁਣੀ ਅਰਦਾਸ ਸੁਹਾਮੀ
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ ਕੋਟ ਬਿਗਨ ਲਾਥੇ ਪ੍ਰਭ ਸਰਨਾ ਪ੍ਰਗਟੇ ਭਲੇ ਸੰਜੋਗਾ ਪ੍ਰਗਟੇ ਭਲੇ ਸੰਜੋਗਾ ਸੁਣੀ ਅਰਦਾਸ ਸੁਆਮੀ ਮੇਰੇ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਪ੍ਰਭ ਬਾਣੀ ਸ਼ਬਦ ਸੁਭਾਖਿਆ ਪ੍ਰਭ ਬਾਣੀ ਪ੍ਰਭ ਬਾਣੀ ਸ਼ਬਦ ਸੁਭਾਖਿਆ ਪ੍ਰਭ ਬਾਣੀ ਸ਼ਬਦ ਸੁਭਾਖਿਆ ਆਓ ਸੁਣੋ ਪੜੋ ਨਿਤ ਭਾਈ ਗੁਰਪੁਰ ਹੈ ਤੂੰ ਰਾਖਿਆ ਗੁਰਪੁਰ ਹੈ ਤੂੰ ਰਾਖਿਆ ਸੁਣੀ ਅਰਦਾਸ ਸੁਆਮੀ ਮੇਰੇ
ਹਰਿ ਅੰਮ੍ਰਿਤ ਨਾਮ ਭੋਜਨ ਨਿਤ ਪੁੰਜ ਹਰਿ ਅੰਮ੍ਰਿਤ ਨਾਮ ਭੋਜਨ ਨਿਤ ਪੁੰਜ ਸਰਬ ਵੇਲਾ ਮੁਖ ਪਾਵੋ ਸਰਬ ਵੇਲਾ ਮੁਖ ਪਾਵੋ ਜਰਾ